ਸਭ ਤੋਂ ਪਹਿਲਾਂ ਇੱਕ ਵਾਰੀ ਫਿਰ ਰਸਨਾ ਕੀਰਤਨ ਕਰੋ, ਫਤਿਹ ਪਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਹਿਲਾਂ ਕੀਰਤਨ ਹੋ ਰਿਹਾ ਸੀ, ਜੋ ਸ਼ਬਦ ਸ਼ਿਮਲੇ ਵਾਲੇ ਨੇ ਪੜ੍ਹਿਆ, ਸਭ ਮਨੋਰਥ ਰਾਜ ਸੁਖ ਰਸ, ਸਾਧ ਖੁਸ਼ੀਆਂ ਕੀਰਤਨ ਜਪ ਨਾਮ। ਵਾਕਿਆ ਇਹ ਬਹੁਤ ਇੱਕ ਵੱਡੀ ਸੱਚਾਈ ਆ ਗੁਰਬਾਣੀ ਦੀ। ਸਿੱਖੀ ਇੱਕ ਨਾਮ ਦਾ ਧਰਮ ਆ। ਜੇ ਤੁਸੀਂ ਨਾਮ ਦੀਆਂ ਰੈਫਰੈਂਸਾਂ ਦਿਓਗੇ ਗੁਰੂ ਗ੍ਰੰਥ ਸਾਹਿਬ 'ਚ, ਤਾਂ ਮੇਰਾ ਖਿਆਲ ਕਈ ਹਜ਼ਾਰਾਂ ਦੇ ਵਿੱਚ ਨਾਮ ਦਾ ਲਫ਼ਜ਼ ਆਉਂਦਾ। ਜੇ ਤੁਸੀਂ ਭਗਤਾਂ ਦੀ ਸੋਚ ਨੂੰ ਲੈ ਕੇ ਗੁਰੂਆਂ ਦੀ ਸੋਚ ਤੱਕ ਲੈ ਜਾਓ, ਤਾਂ ਨਾਮ ਦੀ ਇੱਕ ਜੋ ਇੱਕ ਜਿੱਦਾਂ ਕੋਈ ਮਣਕੇ ਹੁੰਦੇ ਨਾ, ਤਾਂ ਧਾਗਾ ਹੁੰਦਾ। ਸਮੇਂ ਦੇ ਨਾਲ ਜਿੰਨੇ ਵੀ ਗੁਰੂ ਸੀ, ਜਿੰਨੇ ਵੀ ਭਗਤ ਸੀਗੇ, ਉਹ ਵੱਖਰੇ ਵੱਖਰੇ ਮਣਕੇ ਤਾਂ ਸੀ, ਪਰ ਜਿਹੜਾ ਧਾਗਾ ਸੀ ਉਹਨਾਂ ਦੇ ਵਿੱਚ ਜਾਂਦਾ, ਉਹ ਨਾਮ ਦਾ ਧਾਗਾ ਸੀਗਾ। ਔਰ ਇਸ ਸ਼ਬਦ ਨੂੰ ਸੁਣ ਕੇ ਮੈਨੂੰ ਵੀ ਇੱਕ ਇਹਦੇ ਨਾਲ ਹੀ ਇੱਕ ਟੁੱਟੀ ਯਾਦ ਆ ਗਈ। ਮਹਾਰਾਜ ਕਹਿੰਦੇ ਹਨ, ਸੁੱਖ ਨਾਹੀਂ ਬਹੁਤਾ ਤਨ ਖਾਟੇ। ਸੁੱਖ ਨਾਹੀਂ ਵੀ ਬਹੁਤਾ ਪੈਸਾ ਇਕੱਠਾ ਕਰਕੇ ਨਹੀਂ ਸੁੱਖ ਮਿਲਦਾ। ਸੁੱਖ ਨਾਹੀਂ ਭੇਖੇ ਨਿਤ ਨਾਟੇ। ਵੀ ਆਹ ਜਿਹੜਾ ਆਪਾਂ ਦੇਖਦੇ ਨਾ ਡਰਾਮੇ ਵਗੈਰਾ ਪ੍ਰੋਗਰਾਮ, ਵੀ ਨਾਟਕ ਵੀ ਦੇਖ ਕੇ, ਫਿਲਮਾਂ ਦੇਖ ਕੇ, ਠੀਕ ਹੈ ਬੰਦੇ ਨੂੰ ਖੁਸ਼ੀ ਹੁੰਦੀ, ਪਰ ਉਹ ਇੱਕ ਫੋਖੀ ਖੁਸ਼ੀ ਹੁੰਦੀ ਆ, ਉਹ ਸੁੱਖ ਨਹੀਂ ਹੁੰਦਾ। ਕਈ ਵਾਰੀ ਆਪਾਂ ਆਨੰਦ ਨੂੰ ਵੀ ਇੱਕ ਖੁਸ਼ੀ ਦਾ ਅੰਤਰ ਬਣਾਉਂਦੇ, ਵੀ ਇਹ ਕੋਈ ਚੀਜ਼ ਆ, ਖੁਸ਼ੀ ਕੁਛ ਹੋਰ ਆ। ਸੁੱਖ ਨਾਹੀਂ ਬਹੁਤ ਦੇਸ਼ ਕਮਾਵੇ। ਦੇਸ਼ ਦਾ ਮਤਲਬ ਹੁਣ ਕਮਾਉਣਾ ਵੀ ਕੋਈ ਬਹੁਤ ਵੱਡੀ ਸ਼ਕਤੀ ਲੈਣੀ, ਕੋਈ ਪ੍ਰਧਾਨ ਮੰਤਰੀ ਬਣਨਾ, ਕੋਈ ਪੋਲੀਟੀਕਲ ਲੀਡਰ ਬਣ ਜਾਣਾ। ਫਿਰ ਸੁੱਖ ਇੱਦਾਂ ਮਿਲਣਾ, ਮਾਲਕ ਨੇ ਸਭ ਸੁੱਖਾਂ ਹਰ ਹਰ ਗੁਣ ਗਾਵੇ, ਉਹੀ ਇੱਕ ਮੈਸੇਜ ਹੈਗਾ। ਸੋ ਜੀ, ਆਪਾਂ ਅੱਜ ਦਾ ਜੋ ਲੈਕਚਰ ਹੈਗਾ ਉਹ ਸਿੱਖੀ ਤਾਂ ਰੈਸ਼ਨੈਲਿਟੀ 'ਤੇ ਗੱਲ ਕਰਨੀ ਹੈ। ਅਤੇ ਆਪਾਂ, ਕਿਉਂਕਿ ਕੋਈ ਵੀ ਵਿਚਾਰ ਕਰਨਾ ਹੋਵੇ, ਕੋਈ ਵੀ ਤੁਸੀਂ ਕਿਸੇ ਚੀਜ਼ ਨੂੰ ਖੋਲ੍ਹਣਾ ਹੋਵੇ, ਤਾਂ ਤੁਹਾਨੂੰ ਫਾਰਮੂਲਾ ਚਾਹੀਦਾ। ਇੱਥੇ ਮੇਰਾ ਖਿਆਲ ਸ਼ਾਇਦ ਮਿਸਤਰੀ ਵੀ ਹੋਣਗੇ ਜਿਹੜੇ ਕੰਮ ਕਰਦੇ, ਤਾਂ ਆਪਣੇ ਟੂਲ ਬਾਕਸ ਤੋਂ ਬਗੈਰ ਕੋਈ ਕੰਮ ਨਹੀਂ ਕਰ ਸਕਦੇ। ਪਰ ਮੈਂ ਬਿਲਡਿੰਗ ਬਣਾਉਣੀ ਹੋਵੇ, ਕੰਧ ਬਣਾਉਣੀ ਹੋਵੇ, ਟੂਲ ਬਾਕਸ ਚਾਹੀਦਾ ਨਾ। ਅਤੇ ਗੁਰੂ ਸਾਹਿਬ ਨੇ ਸਾਨੂੰ ਵੀ ਇੱਕ ਟੂਲ ਬਾਕਸ ਦਿੱਤਾ ਹੈਗਾ, ਉਹ ਮੂਲ ਮੰਤਰ ਹੈਗਾ ਟੂਲ ਬਾਕਸ। ਇੱਕ ਕੁੰਜੀ, ਇੱਕ ਸਪਾਨਰ, ਕਿਉਂਕਿ ਗੁਰਬਾਣੀ ਜੇ ਤੁਸੀਂ ਪੜ੍ਹੋ ਤਾਂ ਗੁਰਬਾਣੀ ਦੇ ਵਿੱਚ ਇਤਿਹਾਸ ਵੀ ਆਉਂਦਾ, ਗੁਰਬਾਣੀ ਦੇ ਵਿੱਚ ਮਿਥਿਹਾਸ ਵੀ ਆਉਂਦਾ, ਮਿਥੋਲੋਜੀ ਵੀ ਆਉਂਦੀ ਉਹਦੇ ਵਿੱਚ। ਕਿਉਂਕਿ ਗੁਰੂ ਸਾਹਿਬਾਨ ਜਦੋਂ ਉਚਾਰਨ ਕਰਦੇ ਸੀਗੇ, ਉਸ ਜ਼ਮਾਨੇ ਦੇ ਵਿੱਚ ਜਿਹੜੇ ਲੋਕ ਸੀਗੇ, ਉਹਨਾਂ ਦੀ ਬੋਲੀ, ਉਹਨਾਂ ਦੀ ਸੋਚ ਨੂੰ ਪਕੜ ਕੇ ਕਿਤੇ ਹੋਰ ਪਾਸੇ ਲੈ ਜਾਂਦੇ ਸੀਗੇ। ਜੇ ਆਪਾਂ ਗੋਰਿਆਂ ਦੇ ਨਾਲ ਗੱਲ ਕਰਨੀ ਰੱਬ ਦੀ, ਤਾਂ ਆਪਾਂ ਨੂੰ ਗੋਡ ਲਵ ਵਰਤਣਾ ਪਊਗਾ। ਵੈਸੇ ਗੋਡ ਲਵ ਸਾਡੇ ਧਰਮ ਵਿੱਚ ਹੈ ਨਹੀਂ, ਵਰਡ ਗੋਡ ਡਜ਼ਨਟ ਐਗਜ਼ਿਸਟ ਇਨ ਆਵਰ ਰਿਲੀਜਨ। ਪਰ ਆਪਾਂ ਗੋਰੇ ਦੇ ਨਾਲ ਰੱਬ ਦੀ ਗੱਲ ਕਰਨੀ, ਤਾਂ ਆਪਾਂ ਨੂੰ ਗੋਡ, ਹੁਣ ਆਪਾਂ ਰੱਬ ਲਫ਼ਜ਼ ਯੂਜ਼ ਕਰਦੇ ਹਾਂ, ਰੱਬ ਲਫ਼ਜ਼ ਕੁਰਾਨ ਸ਼ਰੀਫ 'ਚ ਆਉਂਦਾ ਆ, ਰੱਬ ਮੁਸਲਮਾਨ ਉਹ ਅੱਲਾਹ ਨੂੰ ਰੱਬ ਵੀ ਕਹਿੰਦੇ ਹਨ। ਸੋ ਇਹ ਜਿਹੜੇ ਲਫ਼ਜ਼ ਹੈਗੇ ਆ, ਕਈ ਵਾਰੀ ਆਪਾਂ ਯੂਜ਼ ਕਰ ਲੈਂਦੇ ਹਾਂ, ਅਤੇ ਆਪਾਂ ਜੇ ਉਹ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਵੀ ਇੱਕ ਟੂਲ, ਜੇ ਤੁਸੀਂ ਕੁੰਜੀ ਨਾ ਲਾਓ ਤਾਂ ਉਹ ਜਿੰਦਾ ਨਹੀਂ ਖੁੱਲ੍ਹਦਾ। ਆਪਾਂ ਜਿੰਦੇ ਵੱਲ ਹੀ ਦੇਖੀ ਜਾਂਦੇ, ਡੋਰ ਨਹੀਂ ਖੁੱਲ੍ਹਦੀ। ਅਤੇ ਬਹੁਤੇ ਜਿਹੜੇ ਪਖੰਡੀ ਲੋਕ ਆ, ਜਾਂ ਜਿਹੜੇ ਗੁਰਬਾਣੀ ਨੂੰ ਆਪਣੇ ਮਨੋਰਥਾਂ ਵਾਸਤੇ ਵਰਤਣਾ ਚਾਹੁੰਦੇ ਆ, ਉਹ ਤੁਹਾਨੂੰ ਖੋਲ੍ਹ ਕੇ ਨਹੀਂ ਦਿੰਦੇ, ਉਹ ਇਤਿਹਾਸ ਨੂੰ ਮਥਿਆਸ ਬਣਾ ਦਿੰਦੇ ਆ, ਔਰ ਉਹ ਸੱਚ ਨੂੰ ਕੂੜ ਬਣਾ ਦਿੰਦੇ ਆ। ਸੱਚ ਇੱਥੇ ਅਰਥ ਹੈਗਾ ਵੀ ਜਿਹੜੀ ਕਿਸੇ ਸੀਮਤ ਨਹੀਂ ਹੈਗੀ ਚੀਜ਼, ਜੇ ਤਾਂ ਅੰਤ ਨਹੀਂ ਖੋਏ ਹੈਗਾ ਉਹ ਸੱਚ ਹੁੰਦਾ, ਜਿਹੜੀ ਚੀਜ਼ ਦਾ ਅੰਤ ਨਹੀਂ ਖੋਏ ਉਹਦਾ ਅੰਤ ਬਣਾ ਦਿੰਦੇ ਆ, ਉਹ ਆਪਣੇ ਤੱਕ ਸੀਮਤ ਕਰ ਦਿੰਦੇ ਆ। ਸੋ ਅੱਜ ਆਪਾਂ ਜੋ ਵਿਚਾਰ ਕਰਨੇ ਆ ਵੀ, ਕਿਉਂਕਿ ਅੱਜ ਕੱਲ੍ਹ ਦਾ ਯੁੱਗ ਜਿਹੜਾ ਹੈਗਾ, ਔਰ ਮੈਂ ਮਿਕਸ ਬੋਲੂੰਗਾ, ਪੰਜਾਬੀ ਦੇ ਵਿੱਚ ਵੀ ਤਾਂ ਇੰਗਲਿਸ਼ ਦੇ ਵਿੱਚ ਵੀ। ਕਾਰਨ ਇਹ, ਕਈ ਵਾਰੀ ਕਹਿੰਦੇ ਨੇ ਜੀ ਬੱਚਿਆਂ ਲਈ ਲੈਕਚਰ ਕਰੋ, ਬੱਚਿਆਂ ਲਈ ਪ੍ਰੋਗਰਾਮ ਕਰੋ। ਬੱਚੇ ਵਿਚਾਰੇ ਕੀ ਕਰਨਗੇ, ਉਹਨਾਂ ਦੇ ਮਾਤਾ ਅਤੇ ਕਾਨੂੰਨੀ ਗੁਰਮਤ ਦੇ ਬਾਰੇ ਕੁਛ ਪਤਾ? ਜਿੰਨੀ ਮਰਜ਼ੀ ਲੈਕਚਰ ਕਰ ਲਏ, ਜੇ ਘਰ ਜਾ ਕੇ ਉਹਨਾਂ ਨੂੰ ਪਖਾਨਗੀ ਦੱਸਣਾ ਮਾਤਾ ਪਿਤਾ ਨੇ, ਤਾਂ ਫਿਰ ਬੱਚੇ ਕਿੱਧਰ ਨੂੰ ਜਾਓਗੇ? ਅੱਜ ਦੇ ਜ਼ਮਾਨੇ 'ਚ ਬੱਚੇ ਬਹੁਤ ਕੰਫਿਊਜ਼ਡ ਆ, ਕਿਉਂਕਿ ਉਹ ਸਕੂਲ ਜਾਂਦੇ ਆ, ਯੂਨੀਵਰਸਿਟੀਆਂ ਜਾਂਦੇ, ਤਾਂ ਉੱਥੇ ਸਾਇੰਸ ਸਿੱਖਦੇ ਆ, ਲੌਜਿਕ ਸਿੱਖਦੇ ਆ, ਰੈਸ਼ਨੈਲਿਟੀ ਸਿੱਖਦੇ ਆ। ਫਿਰ ਕਈ ਵਾਰੀ ਆਪਾਂ ਗੁਰਦੁਆਰੇ ਦੇ ਵਿੱਚ ਕਈ ਕਥਾਵਾਚਕ ਉਹਨਾਂ ਨੂੰ ਦੂਜੇ ਪਾਸੇ ਲਾ ਦਿੰਦੇ ਹਾਂ, ਆਪ ਅਸੀਂ ਆਪ ਖੁਦ। ਹੁਣ ਜੇ ਅਸੀਂ ਬਹੁਤ ਜ਼ੋਰ ਲਾਉਂਦੇ ਪਾਠ 'ਤੇ ਤਾਂ ਅਰਦਾਸ 'ਤੇ, ਕਦੇ ਕਦੇ ਬੱਚੇ ਨੂੰ ਸਮਝਾਇਆ ਵੀ ਪਾਠ ਕਿਉਂ ਕਰੀਦਾ? ਔਰ ਤੁਸੀਂ ਯਕੀਨ ਕਰੋ, ਗੁਰਬਾਣੀ ਦੇ ਵਿੱਚ ਪਾਠ ਨੂੰ ਵੀ ਕੰਡਮ ਕੀਤਾ ਗਿਆ।
ਆਪਾਂ ਬਾਣੀ ਤੋਂ ਕੱਢੂ ਗਿਆ ਜੀ। ਗੁਰੂ ਸਾਹਿਬਾਂ ਨੇ ਆਪ ਪਾਠ ਨੂੰ ਕੰਡੈਮ ਕੀਤਾ ਗਿਆ ਕਿਉਂਕਿ ਅਸੀਂ ਸਮਝਿਆ ਨਹੀਂ ਪਾਠ ਕੀ ਆ ਜਾਂ ਗੁਰਬਾਣੀ ਪੜ੍ਹਨ ਦਾ ਮਤਲਬ ਕੀ ਹੈਗਾ। ਅੱਜ ਆਪਾਂ ਥੋੜ੍ਹੀ ਜਿਹੀ ਭੇਦ ਖੋਲ੍ਹਣੇ, ਪਰ ਮੈਂ ਸ਼ੁਰੂ ਤੋਂ ਖੇਮਾ ਦਾ ਜਾ ਚੁੱਕਿਆ ਕਿਉਂਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਖੋਲ੍ਹਣਾ ਹੋਵੇ ਤਾਂ ਕਿਉਂਕਿ ਅਸੀਂ ਭੁੱਲਣ ਹਾਰ ਸਭ ਤੋਂ ਭੁੱਲ ਗੁਰੂ ਕਰਤਾ, ਅਸੀਂ ਦੁਨਿਆਵੀ ਲੋਕ ਹਾਂ, ਸਾਡੀ ਸੋਚ ਜਿਸ ਤਰ੍ਹਾਂ ਇੱਕ ਕੀੜਾ ਹਮ ਸਾਧ ਬਣਾ ਦਾ ਕੀੜਾ, ਅਸੀਂ ਇੱਕ ਕੀੜੇ ਦੀ ਸੋਚ ਆ। ਕਿਉਂਕਿ ਵਾਹਿਗੁਰੂ ਦਾ ਭੇਦ ਖੋਲ੍ਹਣਾ ਹੋਵੇ, ਗੁਰਬਾਣੀ ਦਾ ਉਹ ਥਾਂ ਸਮੁੰਦਰ ਆ, ਉਹ ਤਾਂ ਜਿੱਦਾਂ ਇੱਕ ਯੂਨੀਵਰਸ ਆ, ਔਰ ਯੂਨੀਵਰਸ ਦੇ ਵਿੱਚ ਕੀੜਾ ਜਿੰਨੀ ਕੁ ਸਮਝ ਹੈਗੀ ਆ ਕੀੜੇ ਦੀ, ਉੰਨੀ ਕੁ ਉਹ ਸੋਚ ਹੋਊਗਾ। ਸੋ ਮੇਰੀ ਸੋਚ ਕੀੜੇ ਜਿੰਨੀ ਹੈਗੀ ਆ, ਬਾਅਦ 'ਚ ਮੇਰੇ 'ਤੇ ਡਾਂਗਾ ਨਾ ਕੱਢ ਲਿਓ ਵੀ ਤੂੰ ਯਾਰ ਇਹ ਕਹਿ ਗਿਆ ਉਹ ਕਹਿ ਗਿਆ, ਬਹੁਤ ਸਮਾਂ ਇੱਦਾਂ ਵਾਪਰਦਾ ਹੁੰਦਾ। ਸੋ ਮੈਂ ਕਿਉਂਕਿ ਇਹ ਮੇਰਾ ਪਰਿਵਾਰ ਆ ਇੱਥੇ, ਜੋ ਮੈਂ ਸਮਝਦਾ ਵੀ ਆਪਣੇ ਮੈਂ ਪਰਿਵਾਰ 'ਚ ਆਇਆ 'ਚ, ਅਤੇ ਆਪਣੀ ਜਿੰਨੀ ਕੁ ਮਹਾਰਾਜ ਨੇ ਸਮਤ ਬਖਸ਼ੀ ਮੈਂ ਤੁਹਾਡੇ ਕੋਲ ਭੇਟ ਕਰਨੀ ਹੈਗੀ ਆ। ਜੇ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਤੁਸੀਂ ਸ਼ਾਬਾਸ਼ ਦਿਓ ਇੱਕ ਬੱਚੇ ਨੂੰ, ਕਿਉਂਕਿ ਹੋਰ ਸਾਨੂੰ ਫਿਰ ਬਲਬਲੇ ਮਿਲਦੇ ਆ, ਨਹੀਂ ਤਾਂ ਪਖੰਡੀ ਵਜਰੇ ਸਾਨੂੰ ਤਾਰ ਨਾਲ ਲਾਉਂਦੇ ਆ ਵੀ ਤੁਸੀਂ ਇਹ ਕਹਿਤਾ ਉਹ ਕਹਿਤਾ। ਤਾਂ ਜੇ ਤੁਹਾਨੂੰ ਨਾ ਚੰਗੀ ਲੱਗੇ ਤਾਂ ਤੁਸੀਂ ਸੋਧ ਦਿਓ ਸਾਨੂੰ ਅਤੇ ਸਾਨੂੰ ਦੱਸਿਓ। ਸੋ ਇਹ ਇੱਕ ਅੱਜ ਇੱਕ ਵਿਚਾਰ ਆਪਾਂ ਕਰਨ ਵਾਸਤੇ ਆਏ ਹਾਂ। ਸੋ ਮੈਂ 45 ਮਿੰਟਾਂ ਦੀ ਬਦਲੂੰਗਾ, ਉਹ ਤੋਂ ਬਾਅਦ ਆਪਾਂ 15-15 ਮਿੰਟਸ ਵਿੱਚ ਕੋਈ ਸਵਾਲ ਹੋਵੇ ਕੋਈ, ਅਤੇ ਇਹਦੇ ਵਿੱਚ ਮੈਂ ਇੱਕ ਹੋਰ ਵੀ ਗੱਲ ਬੇਨਤੀ ਕਰਨੀ ਆ, ਹੁਣ ਜਦੋਂ ਆਪਾਂ ਯੂਨੀਵਰਸਿਟੀ ਜਾਂਦੇ ਹਾਂ ਸਟੂਡੈਂਟਸ, ਤਾਂ ਆਪਾਂ ਪੈੱਨ ਪੇਪਰ ਲੈ ਕੇ ਜਾਂਦੇ ਹਾਂ ਨਾ, ਤਾਂ ਆਪਾਂ ਕੁਛ ਲਿਖਦੇ ਹਾਂ, ਨੋਟਸ ਬਣਾਉਂਦੇ ਹਾਂ, ਅਤੇ ਆਪਾਂ ਪੜ੍ਹਦੇ ਵੀ ਹਾਂ, ਪਹਿਲਾਂ ਪੜ੍ਹਦੇ ਵੀ ਹਾਂ, ਅਤੇ ਉਦੋਂ ਫਿਰ ਜਦੋਂ ਲੈਕਚਰ ਹੁੰਦਾ ਤਾਂ ਉਹ ਸਟੂਡੈਂਟ ਨੂੰ ਬੜਾ ਫਿਰ ਸਮਝ ਆਉਂਦਾ, ਕੁਝ ਉਹ ਫਿਰ ਲੈ ਕੇ ਜਾਂਦੇ ਤਾਂ ਵਿਚਾਰਦੇ ਆ। ਪਰ ਸਾਡੀ ਕੌਮ ਦੀ ਬਹੁਤ ਵੱਧ ਕਿਸਮਤ ਆ, ਅਸੀਂ ਸੁਣ ਤੱਕ ਹੀ ਹਾਂ, ਕੰਧ ਰਸ ਤੱਕ ਹੀ ਹਾਂ। ਆਪਾਂ ਗੁਰਦੁਆਰੇ ਆਉਂਦੇ ਜੀ ਕੋਈ ਵਧੀਆ ਕਥਾਵਾਚਕ ਹੁੰਦਾ, ਕਦੇ ਅਸੀਂ ਨੋਟਬੁੱਕ ਲਿਆਂਦੀ ਨਾਲ, ਕਦੇ ਅਸੀਂ ਨੋਟ ਬਣਾਏ ਆ ਵੀ ਇਹਨੇ ਆਹ ਗੱਲ ਕਹੀ ਆ, ਇਹਨੇ ਆਹ ਗੱਲ ਕਹੀ, ਤਾਂ ਜਦੋਂ ਵੀ ਆਪਾਂ ਉਹਨਾਂ ਨੂੰ ਬਾਅਦ 'ਚ ਫੜਨਾ, ਸਾਨੂੰ ਅੱਧੀ ਉਹਨਾਂ ਦੀ ਗੱਲ ਹੁੰਦੀ, ਅੱਧੀ ਆਪਣੀ ਗੱਲ ਹੁੰਦੀ, ਤਾਂ ਉਹਨਾਂ ਨੂੰ ਹੋਰ ਹੀ ਕੁਛ ਅੰਤਰ ਨਿਕਲਣ। ਸੋ ਇਹ ਮੇਰੀ ਬੇਨਤੀ ਹੈ ਕਿ ਸਪੈਸ਼ਲੀ ਟੂ ਦੀ ਯੂਥ, ਤੁਸੀਂ ਗੁਰਦੁਆਰੇ ਆਉਂਦੇ ਤੁਸੀਂ ਨੋਟਬੁੱਕ ਲਿਆ ਕਰੋ, ਜਿਹੜਾ ਕਥਾਵਾਚਕ ਹੁੰਦਾ ਤੁਸੀਂ ਨੋਟ ਰੱਖੋ ਕੀ ਕਹਿ ਰਿਹਾ, ਅਤੇ ਬਾਅਦ 'ਚ ਤੁਸੀਂ ਉਹਨੂੰ ਪੁੱਛੋ ਵੀ ਭਾਈ ਸਾਹਿਬ ਤੂੰ ਤਾਂ ਕਹਿ ਰਿਹਾ ਇਹ ਗੱਲ ਤਾਂ ਗੁਰਬਾਣੀ ਕਹਿ ਰਹੀ ਇਹ ਗੱਲ। ਇੱਕ ਅਸੀਂ ਕੌਮ ਜਿਹੜੀ ਸਾਡੀ ਕੌਮ, ਅਸੀਂ ਪੜ੍ਹਨੋਂ ਹਟ ਗਏ ਹਾਂ, ਵੀ ਸਟੌਪ ਰੀਡਿੰਗ, ਅਸੀਂ ਪੜ੍ਹਦੇ ਨਹੀਂ ਹੈਗੇ, ਪੜ੍ਹਨਾ ਬਹੁਤ ਜ਼ਰੂਰੀ ਆ ਕਿਉਂਕਿ ਸਾਡੇ ਗੁਰੂ ਸਾਹਿਬ ਯਾ। ਸੋ ਮੈਨੂੰ ਬੇਨਤੀ ਹੋਵੇ ਇੰਗਲਿਸ਼ ਵਿੱਚ ਜ਼ਿਆਦਾ ਗੱਲ ਕੀਤੀ ਜਾਵੇ, ਔਰ ਮੈਂ ਪਸੰਦ ਕਰਦਾ ਇੰਗਲਿਸ਼, ਯਕੀਨ ਕਰੋ, ਪਰ ਮੈਂ ਇਸ ਕਰਕੇ ਪੰਜਾਬੀ ਬੋਲਦਾ ਹਾਂ, ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਮੈਂ ਵੀ ਇੱਥੇ ਦਾ ਜੰਮ ਪੜਿਆ, ਔਰ ਤਾਰਾ ਸਿੰਘ ਨੂੰ ਪਤਾ ਵੀ ਸਾਡੀ ਵੀ ਇੰਗਲਿਸ਼ ਪੰਜਾਬੀ ਇਹਨਾਂ ਹੀ ਸਿਖਾਈ ਮੈਨੂੰ ਪੰਜਾਬੀ, ਅਤੇ ਇਹ ਪੰਜਾਬੀ ਬਹੁਤ ਸੌਖੀ ਬੋਲੀ ਆ, ਇਸੇ ਕਰਕੇ ਸਾਨੂੰ ਗੁਰੂਆਂ ਨੇ ਦਿੱਤੀ ਸੀਗੀ। ਅਸਲ ਵਿੱਚ ਪੰਜਾਬੀ ਜਿਹੜੀ ਪੰਜਾਬੀ ਲੈਂਗੁਏਜ ਯੂਨੀਵਰਸਲ ਲੈਂਗੁਏਜ ਹੋ ਸਕਦੀ ਆ, ਯਕੀਨ ਕਰੋ ਯੂਨੀਵਰਸਲ ਲੈਂਗੁਏਜ ਹੋ ਸਕਦੀ ਆ, ਆਪਾਂ ਇਹ 'ਚ ਫਕਰ ਕਰੀਏ। ਪਰ ਇਹ ਨਹੀਂ ਆਪਾਂ ਸੋਚਣਾ ਵੀ ਖਰਿਆ ਪੰਜਾਬੀ 'ਚ ਹੀ ਸਿੱਖੀ ਆ, ਕਿਉਂਕਿ ਲੈਂਗੁਏਜ ਐਟ ਦੀ ਐਂਡ ਇਜ਼ ਅ ਫੋਰਮ ਆਫ ਕਮਿਊਨੀਕੇਸ਼ਨ। ਜੇ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਖੋਲ੍ਹੀਏ ਤਾਂ ਉਹਦੇ ਵਿੱਚ ਕਈ ਬੋਲੀਆਂ, ਫਾਰਸੀ ਆ, ਸੰਸਕ੍ਰਿਤ ਆ, ਪੰਜਾਬੀ ਵੀ ਕਈ ਡਾਇਲੈਕਟਸ ਹੈਗੀਆਂ। ਸੋ ਆਪਾਂ ਇਸ ਭਲੇਖ 'ਚ ਨਹੀਂ ਪਾਉਣਾ ਵੀ ਖਰਿਆ ਪੰਜਾਬੀ ਜੇ ਨਾ ਸਿੱਖੀ ਤਾਂ ਸਿੱਖੀ ਨਹੀਂ ਮੰਨਣੀ। ਜਿੱਥੇ ਵੀ ਗੁਰੂ ਸਾਹਿਬਾਂ ਗਏ, ਗੁਰੂ ਨਾਨਕ ਪਾਤਸ਼ਾਹ ਜੇ ਮੱਕਾ ਗਏ ਤਾਂ ਉੱਥੇ ਉਹਨਾਂ ਦੀ ਅਰਬੀ ਬੋਲੀ 'ਚ ਉਹਨਾਂ ਨੇ ਗੋਸ਼ਟੀ ਕੀਤੀ। ਜਿੱਥੇ ਵੀ ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਹੀ ਉਹਨਾਂ ਦੀਆਂ ਜਿਹੜੀਆਂ ਲਿਖਤਾਂ ਫਾਰਸੀ ਵਿੱਚ, ਪਰਸ਼ੀਅਨ ਦੇ ਵਿੱਚ। ਸੋ ਆਪਾਂ ਨੂੰ ਇਸ ਪਾਸੇ ਗੁਰਮੁਖੀ ਜਿਹੜੀ ਲਿਪੀ ਆ ਉਹਨੂੰ ਸਿੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਪੜ੍ਹ ਸਕਦੇ ਹਾਂ। ਪਰ ਡੋਂਟ ਗੈਟ ਸਟਕ ਇਨ ਟੂ ਦਿਸ ਵੀ ਯਾਰ ਪੰਜਾਬੀ ਸਿੱਖਣ ਤੋਂ ਬਗੈਰ ਸਿੱਖੀ ਨਹੀਂ ਮਰਨੀ। ਜੇ ਗੱਲ ਹੁੰਦੀ ਤਾਂ ਪੰਜਾਬ ਸਿੱਖ ਗੁਰਮਤ ਦੇ ਵਿੱਚ ਹੁੰਦਾ, ਸਾਰਾ ਪੰਜਾਬ ਤਾਂ ਸਿੱਖੀ ਨੂੰ ਛੱਡੀ ਜਾਂਦਾ। ਜੇ ਪੰਜਾਬੀ ਬੋਲੀ ਦੇ ਨਾਲ ਸਿੱਖੀ ਮੰਨਣੀ ਸੀ ਤਾਂ ਉਹ ਤਾਂ ਸਾਰੇ ਪੰਜਾਬੀ ਬੋਲਦੇ ਹੀ ਆ। ਸੋ ਮੈਂ ਨਹੀਂ ਕਹਿੰਦਾ ਵੀ ਆਪਾਂ ਨੂੰ ਪੰਜਾਬੀ ਦੇ ਨਾਲ ਗਦਾਰੀ ਕਰਨੀ ਚਾਹੀਦੀ ਆ, ਪਰ ਆਪਾਂ ਗੁਰਮੁਖੀ ਦੇ ਨਾਲ ਗਦਾਰੀ ਨਾ ਕਰੀਏ, ਗੁਰਬਾਣੀ ਦੇ ਨਾਲ ਗਦਾਰੀ ਨਾ ਕਰੀਏ। ਜਿਹੜੀ ਮੈਂ ਇੱਥੇ ਆਪਾਂ ਜਿੰਨੇ ਚਿਰ ਇੱਥੇ ਰਹਿੰਦੇ ਸੀਗੇ ਤਾਂ ਪੰਜਾਬੀ ਸਕੂਲਾਂ ਵਿੱਚ ਕੋਈ ਗੁਰਬਾਣੀ ਸਿਖਾਈ ਨਹੀਂ ਜਾਂਦੀ ਸੀਗੀ, ਉੜਾ ਜਿਹੜੇ ਸਾਨੂੰ ਵੀ ਉੜਾ ਤੱਕ ਉੱਥੇ ਘੁਮਾਈ ਜਾਂਦੀ ਸੀ ਟੀਚਰਾਂ। ਅਤੇ ਜੇ ਕਹਿਣਾ ਵੀ ਇੱਥੇ ਤੁਸੀਂ ਕਿਉਂ ਸਿਖਾਉਂਦੇ ਪੰਜਾਬੀ, ਕਹਿੰਦੇ ਜੀ ਇਹ ਬਾਬੇ ਨੂੰ ਚਿੱਠੀ ਲੈ ਲਉਂਗੇ ਬੱਚੇ, ਬਾਬੇ ਤਾਂ ਮਰ ਗਏ ਸਾਰੇ, ਚਿੱਠੀਆਂ ਲੈ ਵੀ ਲਓਗੇ ਤਾਂ ਕਿਵੇਂ ਪੜ੍ਹਨੀਆਂ। ਇਹ ਗੁਰਮੁਖੀ ਜਾਂ ਸਿੱਖਣੀ ਤਾਂ ਇਸੇ ਕਰਕੇ ਸੀ ਵੀ ਆਪਾਂ ਗੁਰਬਾਣੀ ਪੜ੍ਹੀਏ, ਗੁਰਮਤ ਤੋਂ ਸੇਧ ਲਈਏ, ਤਾਂ 25 ਸਾਲ ਆਪਾਂ ਕਿਸੇ ਬੱਚੇ ਨੂੰ ਦੱਸਿਆ ਨਹੀਂ ਇਸ ਗੱਲ ਦਾ। ਚਲੋ ਫਿਰ ਵੀ ਬਹੁਤ ਕਿਰਪਾ ਇਸ ਗੁਰੂ ਘਰ 'ਤੇ ਵੀ ਤੁਸੀਂ ਇਸ
ਬਜ਼ੁਰਗਾਂ ਦੀ ਘਾਟ ਸਮਝ ਲਓ ਜਾਂ ਬਜ਼ੁਰਗਾਂ ਕੋਲ ਟਾਈਮ ਹੈ ਨਹੀਂ ਸੀਗਾ, ਉਹ ਗੁਰਦੁਆਰੇ ਬਣਾਉਣ 'ਤੇ ਬਹੁਤ ਜ਼ੋਰ ਲੱਗਾ ਜਾਂ ਆਪਣੇ ਕੰਮਾਂ ਘਰਾਂ 'ਚ, ਤੁਸੀਂ ਵੀ ਉਹ ਘਾਟ ਸਮਝ ਕੇ ਉਹਨੂੰ ਸੋਧਿਆ। ਔਰ ਬੜੀ ਖੁਸ਼ੀ ਹੁੰਦੀ ਹੈ ਜਿਸ ਇਸ ਗੁਰੂ ਘਰ ਦੇ ਵਿੱਚ ਜਿੱਦਾਂ ਤੁਸੀਂ ਪ੍ਰਬੰਧ ਚਲਾ ਰਹੇ ਹਾਂ, ਇੱਕ ਕੌਮ ਨੂੰ ਤੁਸੀਂ ਇੱਕ ਸੇਧ ਦੇ ਰਹੇ ਹਾਂ, ਇੱਕ ਤੁਸੀਂ ਰਾਹ ਦਿਖਾ ਰਹੇ ਹਾਂ, ਸੋ ਬੜੀ ਖੁਸ਼ੀ ਦੀ ਗੱਲ ਹੈ। ਦੂਜੀ ਗੱਲ ਮੈਂ ਕਹੂੰਗਾ ਵੀ ਤੁਸੀਂ, ਕਿਉਂਕਿ ਸਿੰਘ ਸਭਾ ਗੁਰਦੁਆਰਾ ਹੈ, ਤੁਸੀਂ ਸਿੰਘ ਸਭਾ ਦੀ ਲੈਬ, ਸਿੰਘ ਸਭਾ ਦੀ ਦੇਣ ਨਾ ਤੁਸੀਂ ਕਦੇ ਭੁਲਾਓ। ਅਸਲ ਵਿੱਚ ਸਿੰਘ ਸਭਾ ਦੀ ਵੀ ਇੱਕ ਗੁਰਨਾਮ ਸਿੰਘ ਨਾਭੇ ਵਰਗੇ ਜਿਹੜੇ ਸਕਾਲਰ ਸੀ ਨਾ, ਉਹਨਾਂ ਦੇ ਵੀ ਇੱਕ ਸਾਇੰਟੀਫਿਕ ਬੇਸਿਸ 'ਤੇ ਸਿੱਖੀ ਨੂੰ ਪੇਸ਼ ਕਰਨ ਦੀ ਇੱਕ ਦੇਣ ਸੀਗੀ। ਔਰ ਉਹਨਾਂ ਨੇ ਬੁੱਧ ਪੂਜਾ ਨੂੰ ਖਤਮ ਕੀਤਾ, ਉਹਨਾਂ ਨੇ ਪਖੰਡ ਪਾਜ ਨੂੰ ਗੁਰਦੁਆਰਿਆਂ ਦੇ ਵਿੱਚ ਜਦੋਂ ਮਸੰਦ ਸੀਗੇ ਉਹਨਾਂ ਨੇ ਕਬਜ਼ੇ ਕੀਤੇ ਸੀਗੇ। ਸਿੰਘ ਸਭਾ ਲਹਿਰ ਨੇ ਇੱਕ ਸਕਾਲਰਸ਼ਿਪ ਤਿਆਰ ਕੀਤੀ, ਔਰ ਪਹਿਲੀ ਜਿਹੜੀ ਸਿੰਘ ਸਭਾ ਸੀਗੀ, ਦ ਫਸਟ ਸਿੰਘ ਸਭਾ ਵਾਜ਼ ਇਨ ਲਾਹੌਰ, ਔਰ ਲਾਹੌਰ ਦੇ ਵਿੱਚ ਜਿਹੜੀ ਸਿੰਘ ਸਭਾ ਉਹ ਬਹੁਤ ਪਾਵਰਫੁਲ ਸੀਗੀ, ਇੱਕ ਸਕਾਲਰ ਸੀਗੇ, ਸਾਡੀ ਲਾਹੌਰ ਯੂਨੀਵਰਸਿਟੀ ਦੇ ਵਿੱਚ ਬਹੁਤੇ ਸੀਗੇ, ਔਰ ਉਹ ਸਿੰਘ ਸਭਾ ਸਾਰੇ ਇੰਟਲੈਕਚੁਅਲ ਸੀਗੇ। ਔਰ ਲਾਹੌਰ, ਮੈਂ ਥੋੜ੍ਹੀ ਜਿਹੀ ਸਟੋਰੀ ਦੱਸਣੀ ਕਿਉਂਕਿ ਮੈਂ ਪੜ੍ਹਾਈ ਦੀ ਗੱਲ ਵਾਈਸ ਇਨ ਕੌਂਟਰੀ, ਅਤੇ ਉਹ ਸਿੰਘ ਸਭਾ ਨੇ ਲਾਹੌਰ ਯੂਨੀਵਰਸਿਟੀ ਦੇ ਵਾਈਸ ਉਹ ਸੀਗੀ, ਉਸ ਦਾ ਕਲੋਨੀਅਲ ਯੂਨੀਵਰਸਿਟੀ ਸੀਗੀ, ਕਿਉਂਕਿ ਬ੍ਰਿਟਿਸ਼ ਦਾ ਰਾਜ ਸੀਗਾ। ਐਂਡ ਦੇ ਸੈਡ ਟੂ ਦੈਮ, ਵੀ ਵਾਂਟ ਯੂ ਟੂ ਟੀਚ ਗੁਰਮੁਖੀ ਇਨ ਦਿਸ ਯੂਨੀਵਰਸਿਟੀ। ਕੋਈ ਗੁਰਮੁਖੀ ਨਹੀਂ ਪੜ੍ਹਾਈ ਜਾਂਦੀ ਸੀ, ਉਰਦੂ ਲਿਪੀ, ਉਰਦੂ ਦੇ ਵਿੱਚ ਸਭ ਕੁਛ ਹੁੰਦਾ ਸੀਗਾ। ਅਤੇ ਉਹਨਾਂ ਨੇ ਮੀਟਿੰਗ ਕਰ ਲਈ ਜਿਹੜਾ ਲਾਹੌਰ, ਉੱਥੇ ਪੰਜਾਬ ਯੂਨੀਵਰਸਿਟੀ ਲਾਹੌਰ ਦਾ ਜਿਹੜਾ ਕਲੋਨੀਅਲ ਯੂਨੀਵਰਸਿਟੀ ਸੀਗੀ, ਵੀ ਚਲੋ ਤੁਸੀਂ ਦੱਸੋ ਵੀ ਕੀ ਤੁਸੀਂ ਚਾਹੁੰਦੇ ਹਾਂ। ਉਹ ਕਹਿੰਦੇ ਸਾਨੂੰ ਇੱਥੇ ਗੁਰਮੁਖੀ ਦੇ ਵਿੱਚ ਕਲਾਸਿਸ ਚਾਹੀਦੀਆਂ। ਅਤੇ ਉਹਨੇ ਉਹ ਕਹਿੰਦੇ ਵੀ ਸਾਡੇ ਕੋਲ ਲਿਟਰੇਚਰ ਹੈ ਨਹੀਂ ਗੁਰਮੁਖੀ ਦਾ, ਕੋਈ ਕਿਤਾਬਾਂ ਹੀ ਨਹੀਂ ਗੁਰਮੁਖੀ ਦੀਆਂ, ਵੀ ਅਸੀਂ ਪੜ੍ਹਾਈਏ ਕਿਹੜੀ ਚੀਜ਼ ਤੋਂ। ਸੋ ਉਦੋਂ ਵੀ ਗੁਰਨਾਮ ਸਿੰਘ ਨਾਭੇ ਵਾਲੇ ਹੋਰ ਵੀ ਜਿੰਨੇ ਵੀ ਸੀ, ਉਹਨਾਂ ਨੇ ਜਾ ਕੇ ਹੈ ਨਾ, ਫਿਰ ਵੱਡੇ ਵੱਡੇ ਜਿਹੜੇ ਬਾਦਸ਼ਾਹ ਜਾਂ ਜਿਹੜੇ ਪ੍ਰਿੰਸੈਸ ਸੀ ਜਾਂ ਮਹਾਰਾਜ ਸੀ, ਜਿਹਨਾਂ ਕੋਲ ਆਪਣੀ ਪਰਸਨਲ ਕਲੈਕਸ਼ਨ, ਹੂ ਆਰ ਦਾ ਪਰਸਨਲ ਕਲੈਕਸ਼ਨਸ ਬੁੱਕਸ, ਉਹਨਾਂ ਕਿਹਾ ਵੀ ਤੁਸੀਂ ਸਾਨੂੰ ਦੱਸੋ ਸਾਹਿਤ ਸਾਡਾ, ਸਾਡੀ ਹਿਸਟਰੀ ਗੁਰਮੁਖੀ ਦੇ ਵਿੱਚ। ਔਰ ਉਹਨਾਂ ਨੇ 500-600 ਬੁੱਕਾਂ ਤੋਂ ਇਕੱਠੀਆਂ ਕਰਕੇ ਤਾਂ ਉਹਨਾਂ ਕੋਲ ਪੇਸ਼ ਕੀਤੀਆਂ ਵੀ ਆਹ ਲੋ 500-600 ਬੁੱਕਾਂ ਅਸੀਂ ਤੁਹਾਨੂੰ ਦਿੰਦੇ ਹਾਂ ਅਤੇ ਤੁਸੀਂ ਹੁਣ ਸਿਖਾਓ। ਤਾਂ ਉਹ ਫਿਰ ਮੰਨ ਗਏ ਸੀ। ਸੋ ਦੇ ਸਟਾਰਟਡ ਟੂ ਟੀਚ ਗੁਰਮੁਖੀ। ਇੱਥੇ ਤੱਕ ਆਈ ਡੋਂਟ ਨੋ ਇਫ ਯੂ ਨੋ ਦਿਸ, ਪਰ ਉਹਨਾਂ ਨੇ ਮੈਡੀਕਲ ਟੈਕਸਟ ਬੁੱਕਸ ਜਿਹੜੀਆਂ, ਯੂ ਨੋ ਦ ਮੈਡੀਕਲ ਟੈਕਸਟ ਬੁੱਕਸ ਦੇ ਵਰ ਟੀਚਿੰਗ, ਦੇ ਟ੍ਰਾਂਸਲੇਟ ਦੈਮ ਇਨਟੂ ਗੁਰਮੁਖੀ। ਤੁਸੀਂ ਲਾਹੌਰ ਯੂਨੀਵਰਸਿਟੀ ਜਾਓ ਤਾਂ ਉੱਥੇ ਮੈਡੀਕਲ ਟੈਕਸਟ ਬੁੱਕ, ਸਾਇੰਸ ਬੁੱਕਾਂ ਵੀ ਗੁਰਮੁਖੀ ਦੇ ਵਿੱਚ ਮਿਲਦੀਆਂ। ਪਰ ਬਦਕਿਸਮਤ ਇਹ ਆ ਵੀ ਸਾਨੂੰ ਆਪਣਾ ਵਿਰਸਾ ਨਹੀਂ ਪਤਾ। ਸੋ ਇਹ ਮੈਂ ਬੇਨਤੀ ਕਰਦਾ ਵੀ ਤੁਸੀਂ ਸਿੰਘ ਸਭਾ ਗੁਰਦੁਆਰਾ, ਤੁਸੀਂ ਆਪਣੇ ਬੱਚਿਆਂ ਨੂੰ ਦੱਸਿਆ ਕਰੋ ਵੀ ਸਿੰਘ ਸਭਾ ਕੀ ਸੀ। ਔਰ ਅੱਜ ਵੀ ਸਿੰਘ ਸਭਾ ਦੀ ਲੋੜ ਆ, ਕਿਉਂਕਿ ਅੱਜ ਵੀ ਬਹੁਤ ਜ਼ਿਆਦਾ ਪਖੰਡ ਸਾਡੇ ਉੱਪਰ ਇੱਕ ਛਾਂ ਵਾਂਗੂ ਮੁੜ ਕੇ ਉੱਥੇ ਗੱਲ ਆ ਗਈ ਆ। 84 'ਚ ਸਾਨੂੰ ਸਰੀਰਕ ਤੌਰ 'ਤੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਔਰ ਯਕੀਨ ਕਰੋ 84 ਤੋਂ ਹੁਣ ਤੱਕ ਸਾਨੂੰ ਆਤਮਕ ਤੌਰ 'ਤੇ, ਮਾਨਸਿਕ ਤੌਰ 'ਤੇ ਖਤਮ ਕਰਨਾ ਚਾਹੁੰਦੇ ਆ। ਇੱਕ ਡੋਡੇ ਜੋ ਫੀਮ ਲਾ ਰਹੇ ਆ, ਤਾਂ ਇੱਕ ਸਾਡੀ ਜਿਹੜੀ ਗੁਰਮਤ ਨੂੰ ਵੀ ਵਿਗਾੜ ਰਿਹਾ ਹੈ। ਸੋ ਆਪਾਂ ਕਈ ਵਾਰੀ ਇੱਕ ਮੈਂ ਸਾਨੂੰ ਸਿੱਖ, ਆਪਾਂ ਕਹਿੰਦੇ ਰਾਜ ਕਰੇਗਾ ਖਾਲਸਾ, ਆਪਾਂ ਖਾਲਸੇ ਕਹਾਉਂਦੇ ਆਪਣੇ ਆਪ ਨੂੰ। ਖਾਲਸਾ ਦਾ ਮਤਲਬ ਹੈ ਸੋਵਰਨ, ਆਜ਼ਾਦ ਸੋਚ ਵਾਲਾ ਬੰਦਾ। ਪਰ ਆਪਾਂ ਕੀ ਕਰਦੇ, ਜੇ ਕੋਈ ਲੀਡਰ ਰਾਜ ਹੋਏ, ਅਸੀਂ ਕਹਿੰਦੇ ਜੋ ਲੀਡਰ ਕਹਿੰਦਾ ਤਾਂ ਸੱਚ ਆ, ਭਾਵੇਂ ਗਲਤ ਹੀ ਕਹਿੰਦਾ ਹੋਵੇ। ਆਪਾਂ ਆਜ਼ਾਦ ਸੋਚ ਰੱਖੀਏ, ਆਪਾਂ ਲੀਡਰ, ਦੇਖੋ ਲੀਡਰ ਚੰਗੇ ਵੀ ਹੁੰਦੇ ਤਾਂ ਮਾੜੇ ਵੀ ਹੁੰਦੇ, ਕਿ ਵੀ ਚੰਗੇ ਲੀਡਰ ਮਾੜੇ ਬਣ ਜਾਂਦੇ ਆ, ਤਾਂ ਕਿ ਵੀ ਮਾੜੇ ਚੰਗੇ ਵੀ ਬਣ ਸਕਦੇ ਆ, ਐਸੀ ਗੱਲ ਨਹੀਂ। ਤੁਸੀਂ ਲੀਡਰਾਂ ਨੂੰ ਸਾਡੀ ਜਿਹੜੀ, ਅਸੀਂ ਪਿਛਲੇ ਵੀਕ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਕੀਤਾ ਸੀ, ਇੱਕ ਇੱਥੋਂ ਬ੍ਰੈਡਫੋਰਡ ਤੋਂ ਮੁੰਡੇ ਆਏ ਸੀ ਨੌਜਵਾਨ ਸਰਬੱਤ ਖਾਲਸੇ ਦੇ ਉੱਪਰ। ਔਰ ਉਹਦੇ ਵਿੱਚੋਂ ਇਹ ਪਤਾ ਲੱਗਾ ਵੀ ਜਦੋਂ ਵੀ ਸਰਬੱਤ ਖਾਲਸਾ, ਜਦੋਂ ਸਿੰਘ ਪੁਰਾਤਨ ਸਮੇਂ ਦੇ ਵਿੱਚ ਜਥੇਦਾਰ ਆਪਣਾ ਕੋਈ ਬਣਾਉਂਦੇ ਸੀ, ਕੋਈ ਲੀਡਰ ਬੰਦੇ ਹੋਏ ਪਹੁੰਚਿੰਗ ਲੀਡਰ, ਉਹਨੂੰ ਇਸ ਬੇਸ 'ਤੇ ਬਣਾਉਂਦੇ ਸੀ ਵੀ ਅਸੀਂ ਤੈਨੂੰ ਜਦੋਂ ਮਰਜ਼ੀ ਲਾ ਸਕਦੇ ਹਾਂ। ਹੀ ਵਾਜ਼ ਦ ਫਸਟ ਅਮੰਗਸ ਈਕੁਅਲਸ। ਸਿੱਖਿਜ਼ਮ ਦੇ ਵਿੱਚ ਜਿਹੜੀ ਕੰਸੈਪਟ ਲੀਡਰਸ਼ਿਪ ਦੀ ਹੈ ਨਾ, ਇਹ ਨਹੀਂ ਵੀ ਮੈਂ ਲੀਡਰ ਤਾਂ ਤੁਸੀਂ ਫੋਲੋ ਰਹੇ, ਹੈ ਹੀ ਨਹੀਂ ਕੰਸੈਪਟ। ਜੇ ਤੁਸੀਂ ਖਾਲਸਾ, ਤੁਸੀਂ ਆਹ ਹੀ ਲੀਡਰ। ਸਰਦਾਰੀ ਦਾ ਮਤਲਬ ਕੀ ਹੈ? ਵਾਟ ਇਜ਼ ਸਰਦਾਰ ਮੀਨ? ਜਿਹੜਾ ਲੀਡਰ ਹੋਵੇ। ਔਰ ਉਸ ਵੇਲੇ ਉਹ ਕਹਿੰਦੇ ਸੀ ਜਥੇਦਾਰ, ਅਸੀਂ ਤੈਨੂੰ ਜਥੇਦਾਰ ਸਥਾਪਦੇ ਹਾਂ, ਪਰ ਜੇ ਤੂੰ ਅੱਗੇ ਪਿੱਛੇ ਮਿਸ਼ਨ ਤੋਂ ਹੋ ਗਿਆ ਨਾ ਜਾਂ ਗਲਤੀ ਕਰ ਗਿਆ, ਅਸੀਂ ਤੈਨੂੰ ਇੱਕਦਮ ਲਾ ਦੇਣਾ। ਪਰ ਅੱਜ ਆਪਾਂ ਲੀਡਰਾਂ 'ਤੇ ਜਾ ਕੇ ਪੈਰਾਂ ਹੱਥ ਲਾਉਂਦੇ ਹਾਂ। ਸੋ ਇਹ ਕੰਸੈਪਟ ਤੁਸੀਂ ਕੱਢੋ, ਜੇ ਤੁਸੀਂ ਲੀਡਰ ਨੂੰ ਬਣਾਉਣਾ, ਤੁਸੀਂ ਦੱਸ ਦਿਓ ਵੀ ਅਸੀਂ ਲਾਉਣਾ ਵੀ ਤੁਹਾਨੂੰ ਹੀ ਆ, ਕਿਉਂਕਿ ਆਜ਼ਾਦ ਸੋਚ ਬਹੁਤ ਜ਼ਰੂਰੀ ਹੈ ਤੁਹਾਡੀ। ਸੋ ਆਓ ਆਪਾਂ ਵਿਚਾਰ ਵੱਲ ਚੱਲੀਏ, ਕਿਉਂਕਿ ਮਟੀਰੀਅਲ ਤਾਂ ਬਹੁਤ ਜ਼ਿਆਦਾ। ਸੋ ਰੈਸ਼ਨੈਲਿਟੀ ਐਂਡ ਸਿੱਖੀ, ਆਈ ਥਿੰਕ ਲੈਟਸ ਬਿਗਿਨ ਬਾਈ ਡਿਫਾਈਨਿੰਗ ਦ ਕੰਸੈਪਟਸ। ਸੋ ਵਾਟ ਇਜ਼ ਰੈਸ਼ਨੈਲਿਟੀ? Rationality is the application of reason, of human reason,
of your buddh, your mind. It's based on evidence. Je tusi koi kam karna ho, je tusi koi doctor, if you're going to go to a doctor, I don't know how many people know, but when they prescribe medicine, you thonu goliyan rakhde ya dawai. I go home and I look on the internet. Be either side effects ki hai ya, either side ki hai. Do you do that? If you do that? You don't do that. You trust your doctors too much. No, you, one person does that. But we're looking for evidence, aren't we? Do you have kisi ne koi ilaaj labhya hove, kisi di koi skin di problem ya, if anybody's ill or something, you know, they'd say, oh, yeah, I've tried this medicine, but I'm in the fair that. So we use some kind of evidence to make judgments, yeah? Life de vich apa evidence labde haan kise cheez layi. Asi doctor kol tade janne ki sanu pata inna ne course kita ya, inna di study ya. So generally we want to base our life on evidence, not on hearsay, on solid evidence. Another way to think about rationality is the opposite of madness. He's an irrational person. He's lost all sense of reality. So in that way, rationality is the opposite of madness. But the problem is, then what is reality itself? These are deep philosophical questions. If I say, what is 2 plus 2? What would you say? Hands up if you think it equals 3. You think it's 3? Who thinks it's 5? Hands up if you think it's 4. Some of you don't know. Okay. 2 plus 2 equals 4. Je main shake karna dikhna kamla ki karda itte pagal banda lenda tusi na. And 2 plus 2 equals 4. Yeah? That's logic, isn't it? Logic, yeah. And you could go 10,000 years into the history of this world, and still 2 plus 2 would equal 4. It would never go to 5 or 6, yeah? It's logic. You could go to the other end of the universe, in some far distant planet, and 2 plus 2 will still equal 4, mathematically. Can you hear mathematics? It's the language of universality. You know, maths is a universal language, yeah? And Kamal di kalya bhi Guru Sahib bhi kende bhi apna universal jehdi concept, universal thought na jodna, universal language na jodna. Okay, so we all know what rationality is. It's using evidence, using logic, using reason, using a scientific basis for making judgments. So the opposite, it was the opposite of rationality, superstition, vehm, parm, or galana, ehi ha? ਬਾਬੇ ਨੇ ਕਹਿਤਾ ਜੀ ਇਹ ਕਰੋ ਤਾਂ ਉਹ ਹੋ ਜਾਊਗਾ ਤੇ ਸਾਰੇ ਬਾਬੇ ਮਗਰ ਲੱਗ ਜਾਂਦੇ ਆ ਭਾਵੇਂ ਉਹ ਚੋਰ ਹੋਵੇ ਭਾਵੇਂ ਡਾਕੂ ਹੋਵੇ ਓਕੇ ਸੋ ਵਾਟ ਇਜ਼ ਸਿੱਖੀ ਦੈਨ ਸਿੱਖੀ ਕੀ ਆ ਇੱਕ ਮੈਂ ਇਹ ਤੋਂ ਪਹਿਲਾਂ ਇੱਕ ਬਾਣੀ ਦੀ ਤੌਰ ਜੋ ਸ਼ਿਮਲੇ ਵਾਲੇ ਕੀਤਾ ਮੈਨੂੰ ਇੱਕ ਹੋਰ ਆ ਗਈ ਹੋਮੇ ਨਾਵੇ ਵਿਰੋਧ ਹੈ ਦੋਏ ਨਾ ਬਸੇ ਇੱਕ ਥਾਂ ਹੀ ਆਪਾਂ ਨਾਮ ਦਾ ਧਰਮ ਨਾ ਸਾਡਾ ਨਾਮ ਦਾ ਧਰਮ ਹੋਮੇ ਨਾਵੇ ਵਿਰੋਧ ਇਹਦਾ ਮਤਲਬ ਨਾਮ ਜਿਹੜਾ ਉਹ ਹੋਮੇ ਦਾ ਵਿਰੋਧੀ ਆ ਦੀ ਓਪੋਜ਼ਿਟ ਆਫ ਹੋਮੇ ਓਪੋਜ਼ਿਟ ਆਫ ਹੋਮੇ ਕੀ ਆ ਹੋਮੇ ਵਾਲਾ ਬੰਦਾ ਕਿਉਂਕਿ ਹੋਮੇ ਦੇ ਵਿੱਚੋਂ ਜਿਹੜੇ ਪੰਜ ਚੋਰ ਜੰਮਦੇ ਆ ਹੋਮੇ ਦੇ ਵਿੱਚੋਂ ਈਗੋ ਤੋਂ ਈਗੋ ਸੈਂਟ੍ਰਿਕ ਚੋਰ ਠੱਗ ਅਟੈਚਮੈਂਟ ਦੇ ਨਾਲ ਕਾਮ ਵਾਸ਼ਨਾ ਦੇ ਨਾਲ ਉਹ ਹੋਮੇ 'ਚੋਂ ਬਣਦੀਆਂ ਸੋ ਨਾਮ ਉਹਨਾਂ ਨੂੰ ਭੰਨਦਾ ਹੈਗਾ ਸੋ ਜਿਹੜਾ ਨਾਮ ਵਾਲਾ ਸਿੰਘ ਆ ਜਾਂ ਨਾਮ ਜਪਦਾ ਜਿਹੜਾ ਨਾਮ ਦਾ ਰਸੀਆ ਉਹ ਨਾ ਤਾਂ ਉਹਦੇ ਵਿੱਚ ਕੋਈ ਗੁੱਸਾ ਆਉਂਦਾ ਵੀਰਸ ਹੈਗਾ ਗੁੱਸਾ ਨਹੀਂ ਉਹ ਆਪਣੇ ਕਾਮ ਵਾਸ਼ਨਾ 'ਤੇ ਕੰਟਰੋਲ ਰੱਖਦਾ ਉਹ ਇੱਕ ਚੰਗਾ ਮਨੁੱਖ ਬਣ ਜਾਂਦਾ ਕਿਉਂਕਿ ਜਿਹੜਾ ਈਗੋ ਦੇ ਵਿੱਚ ਉਹ ਭੈੜਾ ਮਨੁੱਖ ਆ ਸੋ ਨਾਮ ਜਪਣ ਦਾ ਮਤਲਬ ਕੀ ਆ ਇੱਕ ਚੰਗਾ ਬੰਦਾ ਬਣਨਾ ਇੱਕ ਚੰਗਾ ਮਨੁੱਖ ਬਣਨਾ ਇਹ ਨਾਮ ਦੀ ਨਿਸ਼ਾਨੀ ਆ ਇਹ ਨਹੀਂ ਵੀ ਨਾਮ ਜਪ ਕੇ ਸਾਡਾ ਸਿਰ ਘੁੰਮਣ ਲੱਗ ਪਿਆ ਤੇ ਸਾਨੂੰ ਲੋਕ ਪੁਰੀ ਦੱਸ ਵੀ ਤਾਂ ਇਹ ਦੱਸ ਪਿਆ ਖੇਮਾ ਕਰਨੀ ਜੇ ਤੁਸੀਂ ਇਹੀ ਸਮਝ ਵੀ ਨਾਮ ਇਹੀ ਆ ਇਸ ਸਾਈਡ ਮੇਰੇ ਵਿੱਚ ਮੇਰੇ ਘਮੇਟਣੇ ਆ ਗਏ ਤਾਂ ਤੁਸੀਂ ਜ਼ਰੂਰ 12-12 ਘੰਟੇ ਇੱਥੇ ਸਟੇਜਾਂ 'ਤੇ ਨਾਮ ਜਪਣਾ ਤੁਸੀਂ ਇੱਕ ਫੀਰ ਦੀ ਡਲੀ ਖਾ ਲਓ ਅਤੇ ਤੁਹਾਨੂੰ 5 ਮਿੰਟਾਂ ਦੇ ਵਿੱਚ ਉਹ ਚੀਜ਼ਾਂ ਦਿਸਣਗੀਆਂ ਮੇਰੇ ਕਹਿਣ ਦਾ ਮਤਲਬ ਇਹ ਆ ਜੇ ਤੁਸੀਂ ਨਾਮ ਨੂੰ ਸਿੱਖੀ ਨੂੰ ਕਿਉਂਕਿ ਪਖੰਡੀ ਇਹੀ ਕਰਦੇ ਆ ਉਹਨਾਂ ਉਹ ਜਿਹੜਾ ਹੈਗਾ ਨੋਰਮਲ ਆ ਉਹ ਤੁਹਾਡੀ ਅੱਖਾਂ ਦੇ ਵਿੱਚ ਗੁੱਠੇ ਘੁੰਮਾ ਇਹ ਤਾਂ ਧੱਕ ਗਏ ਤਾਂ
ਤੁਹਾਨੂੰ ਤਾਂ ਉਦਾਂ ਹੀ ਸਤਾਰੇ ਦਿਸਣ ਲੱਗ ਪੈਂਦੇ ਆ, ਥੱਪੜ ਜੋ ਬੀਬੀ ਮਾਰਦੀ ਨਹੀਂ ਸਾਨੂੰ ਕਿੱਥੇ ਸਤਾਰੇ ਦਿਸਦੇ ਸੀਗੇ। ਅਤੇ ਜੇ ਨਾਮ ਇਹੀ ਚੀਜ਼ ਆ ਤਾਂ ਤੁਸੀਂ ਜ਼ਰੂਰ ਐਵੇਂ ਇੱਥੇ ਬਾਰਾਂ ਬਾਰਾਂ ਘੰਟੇ ਚੌਵੀ ਚੌਵੀ ਘੰਟੇ ਖੰਡ ਪਾਠ ਰੱਖਣੇ ਆ ਤਾਂ ਤੁਸੀਂ ਫੀਮ ਖਾ ਲਓ। ਤਾਂ ਜੇ ਤੁਸੀਂ ਕਰਮਾਤਾ ਦੇਖਣੀ ਆ ਨਾ ਫਿਰ ਤੁਸੀਂ ਸਿਨੇਮੇ ਪੰਜ ਪੰਜ ਦਾ ਟਿਕਟ ਲੈ ਕੇ ਤੁਸੀਂ ਜਿਹੜੀ ਮਰਜ਼ੀ ਉੱਥੇ ਫਿਲਮਾਂ ਅੱਜ ਕੱਲ੍ਹ ਬਹੁਤ ਇਫੈਕਟਸ ਯੂ ਕੈਨ ਸੀ ਲੋਟਸ ਆਫ ਡਿਫਰੈਂਟ ਇਫੈਕਟਸ ਜੇ ਇਫ ਦੈਟਸ ਵਾਟ ਯੂ ਵਾਂਟ ਟੂ ਐਕਸਪੀਰੀਅੰਸ। ਜੇ ਸਿੱਖੀ ਇਹੀ ਚੀਜ਼ ਆ ਤਾਂ ਯੋਗੀ ਠੀਕ ਸੀਗੇ, ਯੋਗੀ ਇਹ ਕੰਮ ਕਰਦੇ ਸੀਗੇ। ਜੇ ਸਿੱਖੀ ਇਹੀ ਸੀਗੀ ਵੀ ਇੱਕ ਮਨ ਦੇ ਵਿੱਚ ਹੋਰ ਹੀ ਕੋਈ ਖੋਨੇ 'ਚ ਨਹੀਂ, ਸਿੱਖੀ ਇੱਕ ਜੀਵਨ ਬਦਲਣ ਵਾਲੀ ਚੀਜ਼ ਆ ਔਰ ਜੀਵਨ ਬਦਲਣਾ ਸਿੱਖੀ ਆ, ਇੱਕ ਹਉਮੈ ਦੇ ਵਿੱਚ ਭਰੇ ਤੋਂ ਲੈ ਕੇ ਉਹਦੇ ਓਪੋਜ਼ਿਟ। ਸਿੱਖੀ ਇਸ ਟੂ ਅੰਡਰਸਟੈਂਡ ਆਸਲਸ ਆਪਣੇ ਆਪ ਨੂੰ ਸਮਝਣਾ। ਗੁਰੂ ਰਾਮੀ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਇਹੀ ਸਿੱਖੀ ਆ। ਅੰਡਰਸਟੈਂਡ ਯੋਰਸੈਲਫ, ਹਾਊ ਡੂ ਆਈ ਵਰਕ, ਹਾਊ ਡੂ ਆਈ ਆਪਰੇਟ। ਇਸ ਦੀ ਓਪੋਜ਼ਿਟ ਆਫ ਮਿਥੋਲੋਜੀ ਬਟ ਮੈਥੋਡੋਲੋਜੀ ਕੀ ਸਿੱਖੀ ਦੀ ਇਹ ਗੱਲ ਹੈਗੀ ਆ। ਮਹਾਰਾਜ ਕਹਿੰਦੇ ਸਿੱਖੀ ਸਿੱਖਿਆ ਗੁਰ ਵਿਚਾਰ, ਸਿੱਖੀ ਸਿੱਖਿਆ ਇੱਕ ਗੁਰ ਵਿਚਾਰ, ਵਿਚਾਰ ਕਰਨਾ ਪਰ ਆਪਣੇ ਨਾਲ ਨਹੀਂ ਵਿਚਾਰ ਕਰਨਾ ਗੁਰ ਦੇ ਰਾਹੀਂ, ਕਿਉਂਕਿ ਗੁਰੂ ਇਸ ਦੀ ਲਾਈਟਨਰ। ਜਿੱਦਾਂ ਹੁਣ ਆ ਸਾਡੀਆਂ ਲਾਈਟਾਂ ਬੰਦ ਹੋਣਾ ਇਸ ਕਮਰੇ ਦੇ ਵਿੱਚ, ਫੋਰ ਦਾ ਲਾਈਟ ਫੋਰ ਆਫ, ਰਾਤ ਨੂੰ ਮੈਂ ਇੱਥੇ ਜਿੰਨਾ ਮਰਜ਼ੀ ਘੁੰਮੀ ਫਿਰੀ ਜਾਵਾਂ ਵਿਚਾਰ ਕਰਦਾ, ਪਰ ਜਦੋਂ ਲਾਈਟ ਸਵਿੱਚ ਲੱਗ ਗਈ ਹੈ ਨਾ, ਗੁਰੂ ਦੀ ਰੋਸ਼ਨੀ ਆ ਗਈ, ਫਿਰ ਮੈਨੂੰ ਇੱਕਦਮ ਪਤਾ ਲੱਗ ਜਾਊਗਾ ਵੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਿਕਲਣਾ। ਜੇ ਸੌ ਚੰਦਾ ਉਗੋਏ ਸੂਰ ਚੜੇ ਹਜ਼ਾਰ, ਇਹਤੇ ਚਾਨਣ ਹੁੰਦਿਆਂ ਗੁਰਬਿੰਨ ਘੋਰੇ ਅੰਦਾਰ, ਇਹ ਬਾਣੀ ਕਹਿੰਦੀ ਆ। ਸੋ ਗੁਰੂ ਇੱਕ ਰਾਹ ਆ, ਪਰ ਆਪਾਂ ਤੁਰਨਾ ਅਸੀਂ ਹਾਂ, ਇਹ ਨਹੀਂ ਵੀ ਆਪਾਂ ਉਹ ਲਾਈਟ ਨੂੰ ਪੁੱਜੀ ਜਾਣਾ। ਕਈ ਲਾਈਟਾਂ ਨੂੰ ਪੁੱਜੀ ਜਾਂਦੇ ਆ, ਯਕੀਨ ਕਰੋ ਲਾਈਟ ਦਾ ਇੱਕ ਰਾਹ ਦਿਖਾਉਣ ਲਈ ਕਿ ਤੁਸੀਂ ਰਾਹ 'ਤੇ ਆਪ ਜਾਣਾ, ਇਹ ਗੁਰਮੁਖ ਗਾਢੀ ਰਾਹ 'ਤੇ ਆਪ ਜਾਣਾ। ਇੱਕ ਹੋਰ ਗੁਰਬਾਣੀ ਦੇ ਵਿੱਚ ਇੱਕ ਮਨੁੱਖ ਨੂੰ ਬਹੁਤ ਵੱਡੀ ਪਦਵੀ ਦਿੱਤੀ ਗੁਰਬਾਣੀ 'ਚ, ਮਨੁੱਖੀ ਜਨਮ ਨੂੰ ਬਹੁਤ ਵੱਡਾ ਸਮਝਿਆ ਗਿਆ। ਇਨਫੈਕਟ ਭਾਈ ਪ੍ਰਾਪਤ ਮਨੁੱਖ ਦੇ ਹੋਰਿਆ ਗੋਬਿੰਦ ਕੇ ਦਰਿਆ, ਇਹ ਜਿਹੜਾ ਮਨੁੱਖੀ ਜਨਮ ਸਸਤਾ ਨਹੀਂ ਮਿਲਦਾ, ਬਹੁਤ ਜਾਣੀ ਕਿ ਜਨਮਾਂ ਜਨਮਾਂ ਦੀ ਮੈਲ ਦੇ ਵਿੱਚੋਂ ਨਿਕਲ ਕੇ ਬਣਦਾ। ਸੋ ਸਵਾਲ ਇਹ ਵੀ ਮਨੁੱਖ ਦੇ ਤਾਂ ਦੂਜੇ ਜਾਨਵਰਾਂ ਦੇ ਵਿੱਚ ਕੀ ਅੰਤਰ ਆ? ਜੇ ਮਨੁੱਖੀ ਇਫ ਅ ਹਿਊਮਨ ਫਾਰਮ ਇਜ਼ ਸੋ ਪ੍ਰਿਵਿਲੇਜਡ, ਵਾਟਸ ਦ ਡਿਫਰੈਂਸ ਬਿਟਵੀਨ ਅ ਹਿਊਮਨ ਫਾਰਮ ਐਂਡ ਅ ਨੋਨ ਹਿਊਮਨ ਫਾਰਮ? ਵਾਟਸ ਦ ਡਿਫਰੈਂਸ ਬਿਟਵੀਨ ਅ ਲੈਟਿਸ ਐਂਡ ਅ ਹਿਊਮਨ ਬੀਇੰਗ? ਵੈਲ ਦ ਫਸਟ ਥਿੰਗ, ਲੈਟਿਸ ਡਸਨਟ ਟਾਕ, ਆਈ ਥਿੰਕ, ਅਨਲੈਸ ਯੂ ਇਫ ਯੂ ਡੂ ਟਾਕ ਟੂ ਲੈਟਿਸ ਦੈਨ ਮੇਬੀ ਯੂ ਹੈਵ ਲੋਸਟ ਯੋਰ ਰੈਸ਼ਨੈਲਿਟੀ। ਬਟ ਹਿਊਮਨ ਫਾਰਮ ਦੇ ਵਿੱਚ ਤੁਸੀਂ ਮਨ ਤੋਂ ਜੋਤ ਸਰੂਪ ਦੀ ਗੱਲ ਆ ਗਈ ਹੈ ਨਾ, ਹੋਰ ਕੋਈ ਵੀ ਫਾਰਮ ਦੇ ਵਿੱਚ ਆਪਣਾ ਮੂਲ ਨਹੀਂ ਪਛਾਣ ਸਕਦਾ। ਇੱਕ ਦਰਖਤ ਆਪਣਾ ਮੂਲ ਨਹੀਂ ਪਛਾਣ ਸਕਦਾ, ਇੱਕ ਡੰਗਰ ਆਪਣਾ ਮੂਲ ਨਹੀਂ ਪਛਾਣ ਸਕਦਾ, ਇੱਕ ਮਨੁੱਖ ਹੀ ਆ ਜਿਹੜਾ ਮੂਲ ਪਛਾਣ ਸਕਦਾ ਆਪਣਾ। ਸੋ ਯੂ ਹੈਵ ਦਿਸ ਕਪੈਸਿਟੀ ਟੂ ਥਿੰਕ ਕ੍ਰਿਟੀਕਲੀ, ਟੂ ਰਿਫਲੈਕਟ। ਇਸੇ ਕਰਕੇ ਜਿੰਨੇ ਵੀ ਸਪੀਸੀਜ਼ ਹੈਗੇ ਆਨ ਦਿਸ ਪਲੈਨਟ, ਦੇਰ ਇਜ਼ ਓਨਲੀ ਵਨ ਸਪੀਸੀਜ਼ that creates culture, beautiful music, writing, language, science, everything. ਮਨੁੱਖ ਨੇ ਬਣਾਇਆ ਸਭ ਕੁਛ ਰੱਬ ਦੇ ਰਾਹੀਂ, ਮਨੁੱਖ ਦੇ ਰਾਹੀਂ। ਸੋ ਵਾਟ ਡਿਸਟਿੰਗਸ਼ਿਸ ਇਸ ਵੀ ਆਰ ਥਿੰਕਰਸ, ਅਸੀਂ ਵਿਚਾਰਵਾਨ ਆ। ਇਸੇ ਕਰਕੇ ਗੁਰੂ ਨੇ ਸਿੱਖੀ ਸਿੱਖਿਆ ਗੁਰ ਵਿਚਾਰ, ਜੇ ਆਪਾਂ ਸੋਚਣੋਂ ਹਟ ਜਾਓਗੇ ਤਾਂ ਅਸੀਂ ਪਸ਼ੂ ਬਣ ਜਾਓਗੇ, ਆਪਾਂ ਪਸ਼ੂਆਂ ਵਾਂਗ ਹੋ ਜਾਓਗੇ। ਸੋ ਗੁਰੂ ਮਹਾਰਾਜ ਨੇ ਇੱਕ ਸਾਨੂੰ ਮੈਥੋਡੋਲੋਜੀ ਦਿੱਤੀ ਆ, ਇੱਕ ਰਾਹ ਦਿੱਤਾ ਆ, ਟੈਕਨੋਲੋਜੀ ਦਿੱਤੀ ਆ, ਉਹ ਆ ਸੋਟ ਮਹਿਲਾ ਪੰਜਵਾਂ, ਘਰ ਦੂਜਾ ਅਸਤਪਦੀਆਂ। ਮੈਂ ਪਾਠ ਦੀ ਪਹਿਲਾਂ ਗੱਲ ਕੀਤੀ ਸੀ ਨਾ, ਆ ਗੁਰਬਾਣੀ 'ਚੋਂ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਦੇ ਰੀਡ ਸਕ੍ਰਿਪਚਰਸ, they contemplate the Vedas, they practice the inner cleansing techniques of yoga and the control of breath. ਜਿਹੜੇ ਖੇਮਾ ਕਰਨਾ ਅਸੀਂ ਵੀ ਕਰਨਾ ਪਏ ਉਹ ਕੰਮ। ਉਹ ਗੁਰੂ ਮਹਾਰਾਜ ਨੇ ਵੀ ਇਹਨਾਂ ਨੂੰ ਦੇਖਿਆ ਸੀਗਾ, ਗੁਰੂ ਅਰਜਨ ਦੇਵ ਜੀ ਨੇ, ਪੰਜ ਜਨਾ ਸੀ ਉਹ ਸੰਘ ਨਾਲ ਛੁੱਟ ਕੇ ਉਹ ਅਧਿਕ ਅਹੰਬਦ ਵਧੇ, ਪਰ ਉਹ ਪੰਜਾਂ ਵਿਕਾਰਾਂ ਤੋਂ ਫੇਰ ਨਹੀਂ ਛੁਟੋਏ। ਆਪਾਂ ਹੋਮੇ ਨਾਵੇ ਵਿਰੋਧੀ ਗੱਲ ਕੀਤੀ ਸੀ ਪਹਿਲਾਂ,
ਉੱਥੇ ਆਪਾਂ ਇੱਥੇ ਆ ਗਏ ਨਾ ਵੀ ਇਹ ਜਿਹੜੇ ਇਸ ਤਰ੍ਹਾਂ ਪਾਠ ਕਰਨਾ ਉਹ ਕਰਨਾ ਇਹ ਕਰਨਾ ਇਹਦੇ ਨਾਲ ਮਹਾਰਾਜ ਕਹਿੰਦੇ ਨਹੀਂ ਏਦਾਂ ਨਹੀਂ ਫਿਰ ਕਿੱਦਾਂ ਪਿਆਰੇ ਇਨ ਬਿਦ ਮਿਲਣ ਨਾ ਜਾਈ ਮੈਂ ਕੀ ਇਹ ਕਰਮ ਨੇ ਘਰ ਗੁਰੂ ਪਾਤਸ਼ਾਹ ਨੇ ਆਪ ਟੈਸਟ ਕੀਤੀ ਉਹ ਚੀਜ਼ ਨੂੰ ਜੇ ਤਾਂ ਕੋਈ ਸਾਇੰਟਿਸਟ ਨਾ ਹੈ ਕਿ ਸਾਇੰਟਿਸਟ ਯੂ ਸ਼ੁੱਡ ਜੇ ਕੋਈ ਤੁਹਾਡੇ ਕੋਲ ਆਉਂਦਾ ਬਾਬਾ ਤੁਸੀਂ ਕਹੋ ਬਾਬਾ ਦਿਖਾਓ ਕੀ ਤੇਰੇ ਕੋਲ ਟੈਸਟ ਕਰਦੇ ਹਾਂ ਪਰ ਟੈਸਟ ਪ੍ਰੋਪਰ ਕਰਿਆ ਕਰੋ ਇਹ ਨਾ ਵੀ ਬਾਬੇ ਨੇ ਕਹਿਤਾ ਤਾਂ ਠੀਕ ਆ ਫਿਰ ਆਪਾਂ ਬਾਬੇ ਨੂੰ ਪੈਸੇ ਦਿੰਦੇ ਬਾਅਦ ਫਿਰ ਸ਼ਰਮਾ ਦੇ ਮਾਰੇ ਦੇ ਮਾੜਾ ਨਹੀਂ ਕਹਿੰਦੇ ਕਹਿੰਦੇ ਯਾਰ ਤੂੰ ਠੱਗ ਹੋ ਗਿਆ ਅਜੇ ਠੱਗੀ 'ਚ ਫਸ ਜਾਂਦੇ ਹਾਂ ਪਿਆਰੇ ਇਨ ਪਿਕ ਮਿਲਣਾ ਚਾਹੀ ਮੈਂ ਕੀ ਇਹ ਕਰਮ ਅਨੇਕਾ ਹਾਰ ਫਿਰ ਮਾਰੇ ਕਹਿੰਦੇ ਹਾਰ ਪੜਿਆ ਸਵਾਮੀ ਕੇ ਦੁਆਰੇ ਮੈਂ ਇਹ ਸਾਰੇ ਟੈਸਟ ਕਰਕੇ ਦੀਜੇ ਬੁੱਧ ਵਿਵੇਕਾ ਮੈਂ ਫਿਰ ਵਾਹਿਗੁਰੂ ਦੇ ਦਰ 'ਤੇ ਆ ਕੇ ਤਾਂ ਮੈਂ ਕਿਹਾ ਸੱਚੇ ਪਾਤਸ਼ਾਹ ਮੈਨੂੰ ਬੁੱਧ ਔਰ ਵਿਵੇਕ ਦਿਓ ਪਰ ਆਪਾਂ ਅਰਦਾਸ ਦੇ ਵਿੱਚ ਕੀ ਕਹਿੰਦੇ ਹਾਂ ਵੀ ਸੱਚੇ ਪਾਤਸ਼ਾਹ ਨੂੰ ਸਿੱਖੀ ਦਾਨ ਨਾਮ ਦਾਨ ਕੇਸ ਦਾਨ ਵਿਸਾਹਾ ਦਾਨ ਵਿਵੇਕ ਦਾਨ ਬੁੱਧ ਦਾਨ ਆਪਾਂ ਕਦੇ ਵਿਚਾਰਿਆ ਵਿਵੇਕ ਦਾਨ ਤਾਂ ਬੁੱਧ ਦਾਨ ਕੀ ਆ ਕੀ ਤਾਂ ਇਹੀ ਸਮਝੇ ਵਿੱਚ ਰਿਹਾ ਵਿਵੇਕੀ ਆ ਜਿਹੜਾ ਦੂਜੇ ਨਾਲ ਖਾਣਾ ਨਹੀਂ ਖਾਂਦਾ ਜਾਂ ਆਪਣੇ ਭਾਂਡੇ 'ਚ ਖਿਮਕ ਨਹੀਂ ਸ਼ਾਇਦ ਇੱਥੇ ਆਪਣੇ ਆਪ ਨੂੰ ਵਿਵੇਕੀ ਸਮਝਦੇ ਹੋ ਗਏ ਇਹ ਮੈਂ ਕੋਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਰਥ ਨਹੀਂ ਕੱਢਿਆ ਵੀ ਵਿਵੇਕੀ ਜਿਹੜਾ ਬਾਟੀ 'ਚ ਖਾਂਦਾ ਵਿਵੇਕੀ ਉਹ ਆ ਜਿਹੜਾ ਸੋਚਮ ਰੱਖਦਾ ਜਿਹੜਾ ਚੀਜ਼ ਉਹ ਖਾਂਦਾ ਜਿਹੜਾ ਸਰੀਰ ਲਈ ਚੰਗੀ ਹੋਊਗੀ ਬਾਬਾ ਹੋਰ ਖਾਣਾ ਖੁਸ਼ੀ ਖਾਓ ਜਿੱਤ ਖਾਧੇ ਤਨ ਪੀੜੇ ਮਨ ਮੈਂ ਚੱਲੇ ਵਿਕਾਰ ਉਹ ਚੀਜ਼ ਖਾਣੀ ਜਿਹੜੇ ਅੰਦਰ ਵਿੱਚ ਪੋਇਜ਼ਨ ਨਾ ਬੜੇ ਗੰਦਗੀ ਨਾ ਬੜੇ ਸੋ ਜਿਹੜਾ ਵਿਵੇਕੀ ਅਸਲੀ ਵਿਵੇਕੀ ਉਹ ਜਿਹੜਾ ਜਿਹੜਾ ਸੁੱਚਮ ਰੱਖਦਾ ਜਿੱਥੇ ਗੰਦੀ ਚੀਜ਼ ਨਹੀਂ ਖਾਂਦਾ ਉਹ ਵਿਵੇਕੀ ਆ ਜਿਹਨੂੰ ਪਤਾ ਲੱਗਦਾ ਵੀ ਮੇਰੇ ਲਈ ਚੰਗੀ ਚੀਜ਼ ਕੀ ਹੈ ਤਾਂ ਮੇਰੇ ਲਈ ਮਾੜੀ ਕੀ ਚੀਜ਼ ਹੈ ਡਿਸਰਨਿੰਗ ਬੁੱਧ ਵਿਵੇਕ ਦਾ ਮਤਲਬ ਹੈ ਉਹਨੂੰ ਪਤਾ ਵੀ ਇਹ ਪਖੰਡ ਇਹ ਬਾਬਾ ਪਖੰਡੀ ਆ ਜਾਂ ਬਾਬਾ ਮੈਨੂੰ ਕੋਈ ਚੰਗਾ ਰਾਹ ਦਿਖਾਊਗਾ ਉਹ ਵਿਵੇਕੀ ਆ ਉਹ ਵਿਵੇਕੀ ਆ ਜਿਹਨੂੰ ਪਤਾ ਵੀ ਇਹ ਝੂਠੀ ਬਾਣੀ ਹੈ ਤਾਂ ਇਹ ਸੱਚੀ ਬਾਣੀ ਆ ਇਹ ਵਿਵੇਕੀ ਹੁੰਦਾ ਨਾ ਤਾਂ ਜਿਹੜਾ ਇੱਕ ਬਾਟੇ 'ਚ ਖਾਣਾ ਖਾਂਦਾ ਕਿਉਂਕਿ ਜੇ ਇਹੀ ਗੱਲ ਅਸੀਂ ਸਾਰੇ ਬਾਟੇ 'ਚ ਖਾ ਲਾ ਅਸੀਂ ਵਿਵੇਕੀ ਬਣ ਜੂੰਗੇ ਇੱਕ ਵਿਚਾਰ ਆ ਠੀਕ ਹੈ ਜਿਹੜੇ ਬਾਟੇ 'ਚ ਇਸ ਕਰਕੇ ਖਾਂਦਾ ਵੀ ਮੈਂ ਆਪਣੀ ਸੁੱਚਮ ਕਾਇਮ ਰੱਖਣੀ ਆ ਉਹ ਤਾਂ ਫਿਰ ਸਹੀ ਤਰੀਕੇ ਨਾਲ ਵਿਵੇਕੀ ਬਣ ਗਿਆ ਨਾ ਪਰ ਜਿਹੜਾ ਉਹ ਤਾਂ ਮੇਰੇ ਵਰਗਾ ਖੜਕਾਈ ਜਾਂਦਾ ਵੀ ਲੋਕੋ ਦੇਖੋ ਮੈਂ ਕਿੱਡਾ ਚੜ੍ਹਦੀ ਕਲਾਦਾ ਸਿੰਘ ਉਹ ਵਿਵੇਕੀ ਨਹੀਂ ਹੈਗਾ ਸੋ ਬੁੱਧ ਵਿਚਾਰ ਪਰ ਇਹ ਵੀ ਨਹੀਂ ਹੈਗੀ ਗੁਰਬਾਣੀ ਮਹਾਰਾਜ ਅਸਲ ਦੀ ਆਵਾਜ਼ ਨਹੀਂ ਕਹਿੰਦੇ ਪੜ੍ਹਿਆ ਹੋਵੇ ਤਾਂ ਗੁਣੇਗਾਰ ਤਾਂ ਓਮੀ ਸਾਧਨਾ ਮਾਰੀ ਹੈ ਇਹ ਤਾਂ ਮਤਲਬ ਨਹੀਂ ਪੜ੍ਹਿਆ ਰਾਣੀ ਗੋਬਿੰਦ ਚਾਹੇ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਇਆ ਸੀ ਇੱਥੇ ਪੜ੍ਹਾਈ ਦੀ ਗੱਲ ਨਹੀਂ ਕਰਦੇ ਤੁਸੀਂ ਇਹ ਭੁਲੇਖੇ 'ਚ ਲਵੋ ਪੜ੍ਹਾਈ ਦੀ ਗੱਲ ਨਹੀਂ ਕਰਦੇ ਬੁੱਧ ਵਿਵੇਕ ਪੜ੍ਹਾਈ ਦੀ ਗੱਲ ਨਹੀਂ ਹੁੰਦੀ ਇੱਕ ਸਿਆਣਪ ਦੀ ਗੱਲ ਹੁੰਦੀ ਆ ਬਾਬਾ ਬੁੱਢਾ ਜੀ ਕਿੰਨੀ 12 ਸਾਲ ਦੀ ਉਮਰ ਸੀ ਗੁਰੂ ਨਾਨਕ ਪਾਤਸ਼ਾਹ ਕੋਲ ਗਏ ਬਾਬਾ ਬੁੱਢਾ ਜੀ ਉਸ 12 ਈਅਰਸ ਓਲਡ ਬਾਬਾ ਬੁੱਢਾ ਜੀ ਕਿੰਨੀ ਪੜ੍ਹਾਈ ਕੀਤੀ ਸੀ ਉਸ ਸਮੇਂ ਕੋਈ ਵੀ ਪੜ੍ਹਾਈ ਨਹੀਂ ਕੀਤੀ ਸੀ ਬੋੜਾ ਸੀ ਉਹਦਾ ਨਾਮ ਬੋੜਾ ਪਰ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਐਡਾ ਵਧੀਆ ਵਿਵੇਕੀ ਵਾਲਾ ਸਵਾਲ ਪੁੱਛਿਆ ਵੀ ਸੱਚੇ ਪਾਤਸ਼ਾਹ ਰੱਬ ਕਿੱਦਾਂ ਮਿਲ ਸਕਦਾ ਅਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਤੇਰਾ ਨਾਂ ਤਾਂ ਬੋੜਾ ਪਰ ਤੂੰ ਤਾਂ ਸਵਾਲ ਪੁੱਛਿਆ ਬੁੱਢਿਆਂ ਵਾਲਾ ਸਿਆਣਿਆਂ ਵਾਲਾ ਇੱਕ ਜਾਂ ਬਹੁਤ ਹੀ ਸਿਆਣਾ ਹੁੰਦਾ ਤੇਰੀ ਉਮਰ 12 ਸਾਲ ਦੀ ਹੈ ਮੈਂ ਤੈਨੂੰ ਬਾਬਾ ਬੁੱਢਾ ਅੱਜ ਤੋਂ ਬੁੱਢਾ ਕਹਿ ਦੇਣਾ ਔਰ ਉਸ ਬਾਬਾ ਬੁੱਢਾ ਜੀ ਨੇ 125 ਸਾਲ ਉਮਰ ਆਪਣੀ ਕੱਢੀ ਛੇਵੀਂ ਪਾਤ ਸੱਤਵੀਂ ਪਾਤਸ਼ਾਹ ਤੱਕ ਉਹਨਾਂ ਨੇ ਆਪਣਾ ਸਾਰੀ 125 ਸਾਲ ਦੇ ਸੀ ਬਾਬਾ ਬੁੱਢਾ ਜੀ ਉਹ ਸੀ ਵਿਵੇਕੀ ਸੋ ਸਵਾਲ ਹੈਗਾ ਵਾਟਸ ਦ ਮੀਨਿੰਗ ਆਫ ਲਾਈਫ ਕਿਉਂਕਿ ਜਿਹੜੀ ਸਿੱਖੀ ਵੀ ਹੈ ਪੁੱਛ ਰਹੀ ਵਾਟਸ ਦ ਮੀਨਿੰਗ ਆਫ ਲਾਈਫ ਮੇਰੇ ਕੋਲ ਇੰਨਾ ਸਮਾਂ ਹੈ ਨਹੀਂ ਯੂ ਆਲ ਹਰਡ ਰਿਚਰਡ ਡੌਕਿੰਸ ਹੀ ਇਜ਼ ਰਿਟਨ ਅ ਬੁੱਕ ਕਾਲਡ ਦ ਗੋਡ ਡਿਲੂਜਨ ਹੀ ਇਜ਼ ਆਲਸੋ ਰਿਟਨ ਔਨ ਸਾਇੰਸ ਹੀ ਇਜ਼ ਲਾਈਕ ਦ ਆਕਸਫੋਰਡ ਯੂਨੀਵਰਸਿਟੀ ਹੀ ਇਜ਼ ਅ ਪ੍ਰੋਫੈਸਰ ਆਫ ਪਬਲਿਕ ਆਈ ਥਿੰਕ ਸਾਇੰਸ ਹੀ ਸੈਡ ਸਮਥਿੰਗ ਅਬਾਊਟ ਦ ਸਾਇੰਟਿਫਿਕ ਮੈਥਡ ਹੀ ਸੈਡ ਆਫਟਰ ਸਲੀਪਿੰਗ ਥਰੂ hundred million centuries, we have finally opened our eyes to this wonderful planet. ਉਹ ਕਹਿੰਦਾ ਵੀ ਕਈ ਕਰੋੜਾਂ ਸਾਲਾਂ ਬਾਅਦ ਅਸੀਂ ਅੱਖਾਂ ਖੋਲ੍ਹੀਆਂ ਕਿ ਸਾਨੂੰ ਪਤਾ ਲੱਗ ਗਿਆ ਵੀ ਕੀ ਚੀਜ਼ ਆ ਸਾਰੀ ਇਸ ਤੋਂ ਸਾਨੂੰ ਦ੍ਰਿਸ਼ਟੀ ਦੂਰ ਤੱਕ ਚੱਲ ਗਈ ਇਹ ਜੋ ਆਲੇ ਦੁਆਲੇ ਸੰਸਾਰ ਹੈਗਾ ਕੀ ਆ ਸਪਾਰਕਲਿੰਗ ਵਿਦ ਕਲਰ ਬਾਉਂਟੀਫੁਲ ਵਿਦ ਲਾਈਫ ਵਿਦਇਨ ਡੈਕੇਡਸ ਵੀ ਮਸਟ ਕਲੋਜ਼ ਆਵਰ ਆਈਜ਼ ਅਗੇਨ ਇਜ਼ਨਟ ਇਟ ਅ ਨੋਬਲ ਐਨਲਾਈਟਨਡ ਵੇ ਆਫ ਸਪੈਂਡਿੰਗ ਆਵਰ ਟਾਈਮ in the sun, to work to understand the universe and how we have come to wake up in it. This is how I answer, I am asked, as I am surprisingly often, why do I bother to get up in the morning? To put it another way, isn't it sad to give
to go to your grave without ever wondering why you were born. Who with such a thought would not spring from bed eager to resume discovering the world and rejoicing the planet? So what Dawkins is saying is, every human being should wake up in the morning and ask the question, what is the meaning of life? What is existence? What is the universe? They should be fascinated by these questions. No? So let's see what Gurbani says. And this is amazing kind of resonance. Maharaj Gandhi, Arbad Narbad Tandukara Tarna Gagana Hokame Apara Pilas Tan Tum Desi Ki. ਫਿਰ ਮਾਰੇ ਕਹਿੰਦੇ ਨਾ ਦਿਨ ਰਹਿਣ ਨਾ ਚੰਦ ਨਾ ਸੂਰਜ ਸੁਨ ਸਮਾਦ ਲਗਾਏਦਾ ਖਾਣੀ ਨਾ ਪਾਣੀ ਪੌਣ ਨਾ ਪਾਣੀ ਕੁਛ ਨਹੀਂ ਸੀਗਾ ਖਾਲੀ ਸੀਗਾ ਸਭ ਕੁਛ ਖਾਲੀ ਸੀ ਅੱਜ ਸਾਇੰਟਿਸਟ ਵੀ ਕਹਿੰਦੇ ਨਾ ਪਹਿਲਾਂ ਖਾਲੀ ਸੀਗਾ ਬਿਗ ਬੰਗ ਥਿਊਰੀ ਫਿਰ ਮਾਰੇ ਕਹਿੰਦੇ ਤੇਰਾ ਤਾਨ ਸਵਾਲਿਆ ਰੂਪ ਕੇਤੀ ਦਾ ਤੇ ਜਾਣੇ ਕੌਣ ਕੂਤ ਵਟ ਪਾਵਰ ਵਟ ਫੈਸੀਨੇਟਿੰਗ ਬਿਊਟੀ ਵਟ ਗਿਫਟਸ ਹੂ ਕੈਨ ਨੋ ਦੈਟ ਐਕਸਟੈਂਟ Dawkins is wanting to know the extent of the universe. ਇਧਰ ਗੁਰੂ ਨਾਨਕ ਪਾਤਸ਼ਾਹ ਵੀ ਉਹ ਵੀ ਕਹਿ ਰਿਹਾ ਦੇਖੋ ਕਮਾਲ ਦੀ ਚੀਜ਼ ਆ ਕੀਤਾ ਪਸਾਓ ਇੱਕੋ ਕਵਾਓ ਤਿਸਤੇ ਹੋਏ ਲਖ ਦਰਿਆਓ ਇੱਕ ਉੱਚਰਨ ਸਤੋਂ ਸਭ ਕੁਛ ਬਣ ਗਿਆ ਦੇਖ ਪੰਗ ਇੱਕ ਅੱਖਰ ਚੋਂ ਕੀਤਾ ਪਸਾਓ ਕੁਦਰਤ ਕਵਨ ਕਹਾ ਵਿਚਾਰ ਹਾਊ ਕੈਨ ਯੋਰ ਕ੍ਰੀਏਟਿਵ ਪੋਟੈਂਸੀ ਬੀ ਡਿਸਕ੍ਰਾਈਬਡ Dawkins is trying to, scientists are trying to describe this amazing universe from the microscopic DNA structure through to the cosmic, yeah? That's what they're trying to do, that's what science is. How does it work? How does it all fit together? And here Guru Nanak is saying, Kudrat kam kaha vichar? Teri kudrat kam kaha vichar? Hor Maharaj ek bani chhe, palke uth papoliye bin bujhe mugd ajan, so prabh chitna ayo, shutte ki bepan, ਮਹਾਰਾਜ ਕਹਿੰਦੇ ਐਵਰੀ ਡੇ ਉੱਠੋ ਮੁਗਧ ਤੁਸੀਂ ਆਪਣੀ ਬਾਡੀ ਨੂੰ ਚੈਰਿਸ਼ ਕਰੋ ਤੁਸੀਂ ਰੱਬ ਨੂੰ ਸੋਚੋ ਰੱਬ ਕੀ ਚੀਜ਼ ਆ ਔਰ ਰੱਬ ਕੁਦਰਤ ਤਾਂ ਕਰਤਾ ਇੱਕੋ ਹੀ ਚੀਜ਼ ਆ ਗੁਰਮਤਿ ਅਨੁਸਾਰ ਕੁਦਰਤ ਤਾਂ ਕਰਤਾ ਇੱਕੋ ਹੀ ਚੀਜ਼ ਆ ਓਮਕਾਰ ਦਾ ਜਿਹੜਾ ਅਰਥ ਹੈ ਨਾ ਅਕਾਰ ਮਕਾਰ ਔਕਾਰ ਕ੍ਰੀਏਟਰ ਡਿਸਟਰੋਇਰ ਸਸਟੇਨਰ ਇੱਕ The creator and the creation are ik. So jo tusi sitare dekhde ho na jadon tusi dekhde ho the beauty of the universe tusi vaheguru nu dekhde ho ki aur thodi ji mainu itthe ek ek hor vi sakhi sunaan jadon india cho ek apni aurat si kalpana chawla everybody heard of kalpana chawla and if you heard of kalpana chawla tusi study karo research karo oh si hindu ghar chon ladki ਪਰ ਉਹਦੀਆਂ ਜਿਹੜੀਆਂ ਸਹੇਲੀਆਂ ਸੀਗੀਆਂ ਸਾਰੀਆਂ ਸਿੱਖ ਸੀ ਉਹਨਾਂ ਦੇ ਨੇਬਰਸ ਵੀ ਸਿੱਖ ਸੀ ਤਾਂ ਉਹ ਪੜ੍ਹੀ ਸਿੱਖੀ ਦੇ ਵਿੱਚ ਹੀ ਸੀਗੀ ਬਚਪਨ ਤੋਂ ਪਾਠ ਸ਼ੀ ਵਾਜ਼ ਡੂਇੰਗ ਪਾਠ ਫਰੋਮ ਬਚਪਨ ਐਂਡ ਸ਼ੀ ਵੈਂਟ ਟੂ ਪ੍ਰਿੰਸਟਨ ਯੂਨੀਵਰਸਿਟੀ ਸ਼ੀ ਵਾਜ਼ ਅ ਐਸਟ੍ਰੋਫਿਜ਼ਿਸਿਸਟ ਉਹਨੇ ਪੀ ਐਚ ਡੀ ਕੀਤੀ ਸੀ ਐਂਡ ਦੈਨ ਸ਼ੀ ਵੈਂਟ ਟੂ ਵਰਕ ਫਾਰ ਨਾਸਾ ਇਟ ਇਜ਼ ਨੌਰਥ ਅਮਰੀਕਾ ਸਪੇਸ ਏਜੰਸੀ ਕਲਪਨਾ ਚਾਵਲਾ ਉਹਦਾ ਨਾਮ ਹੈ ਐਂਡ ਇਨ ਫੈਕਟ ਸ਼ੀ ਬਿਕੇਮ ਦ ਫਰਸਟ ਪਰਸਨ ਦ ਫਰਸਟ ਇੰਡੀਅਨ ਪਰਸਨ To go into space on one of the shuttles, or Gacy space debate. The odi jido space debate jante na, fe ona da mulaqat hundi apni maa baap de naal. Or ye odi baap ne bhi anki thi, kendi minu meri beti da phone aaya saga space chon. The kenda bhi meri beti romdi sigi. ਜਿੱਦਾਂ ਬਿਰਾਗ ਦੇ ਵਿੱਚ ਅਤੇ ਕਹਿੰਦਾ ਮੈਂ ਪੁੱਤਰਾ ਮੈਂ ਕਿਹਾ ਵੀ ਤੂੰ ਰੋਂਦੀ ਕਿਉਂ ਬਿਰਾਗ 'ਚ ਕਿਉਂ ਰੋਂਦੀ ਆ ਇੰਨਾ ਵੀ ਬਿਰਾਗ ਤੈਨੂੰ ਕਹਿੰਦੀ ਪਿਤਾ ਜੀ ਕਹਿੰਦੀ ਮੈਂ ਅੱਜ ਜੋ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਸੀ ਨਾ ਅੱਜ ਮੈਂ ਦੇਖ ਲਿਆ ਲੱਖ ਅਰਗਾਸਾਂ ਦਾ ਲੱਖ ਪਤਾਲਾ ਪਤਾਲ ਉਹ ਐਵਰੀ ਡੇ ਜਪਜੀ ਸਾਹਿਬ ਦਾ ਪਾਠ ਕਰਦੀ ਸੀ ਗੁਰੂ ਨਾਨਕ ਦੀ ਬਾਣੀ ਪੜ੍ਹਦੀ ਸੀ ਕਹਿੰਦੀ ਮੈਂ ਸੋਚਦੀ ਹੁੰਦੀ ਸੀ ਵੀ ਗੁਰੂ ਨਾਨਕ ਜਦੋਂ ਉਚਾਰਨ ਕਰਦੇ ਸੀ ਕੀ ਦੇਖਦੇ ਸੀ ਕੀ ਦੱਸਦਾ ਸੀ ਉਹਨਾਂ ਨੂੰ ਕਹਿੰਦੀ ਅੱਜ ਮੈਂ ਦੇਖ ਲਿਆ ਜੋ ਗੁਰੂ ਨਾਨਕ ਪਾਤਸ਼ਾਹ ਨੇ ਦੇਖਿਆ ਸੀਗਾ ਸਪੇਸ ਦੇ ਵਿੱਚ ਜਾ ਕੇ ਤਦੇ ਮੈਂ ਰੋਂਦੀ ਹਾਂ ਵੀ ਜਿਹੜੀ ਚੀਜ਼ ਮੈਂ ਮੇਰੇ ਮਨ 'ਚ ਚਿੱਤ ਸੀ ਅੱਜ ਮੈਂ ਦੇਖ ਲਈ ਚੀਜ਼ ਸੋ ਉਹ ਮਰ ਗਈ ਸੀ ਕਿਉਂਕਿ ਜਦੋਂ ਸ਼ਟਲ ਮੁੜ ਕੇ ਮੈਨੂੰ ਖੇਮ ਪਾਖੀ ਛੋਆ ਉਹ ਬਲੋਕ ਹੋ ਗਿਆ ਸੀਗਾ
ਤਾਂ ਉਹਦੇ ਗੁਟਕਾ ਜੇ ਵੀ ਨਾਸਾ ਦੇ ਵਿੱਚ ਉਹਦੇ ਹੈਗਾ, ਉਹਦੇ ਹੋਰ ਵੀ ਵਸਤੂ ਹੈਗੇ ਆ, ਤੁਸੀਂ ਆਪ ਰਿਸਰਚ ਕਰ ਦਿਓ ਇਹਦਾ। ਸੋ ਹੇ ਸੰਬਡੀ ਅ ਸਾਇੰਟਿਸਟ ਆਫ ਦ ਹਾਈਸਟ ਆਫ ਦ ਹੂਜ਼ ਬਨ ਇਟ ਸਪੇਸ ਹੂ ਕੈਨ ਕਨੈਕਟ ਦ ਵੰਡਰਸ ਯੂਨੀਵਰਸ ਵਿਦ ਵਟ ਗੁਰੂ ਨਾਨਕ ਦੇਵ ਜੀ ਸਿੰਘ। ਔਰ ਗੁਰੂ ਨਾਨਕ ਪਾਤਸ਼ਾਹ ਉਹਨਾਂ ਨੇ ਉਹੀ ਚੀਜ਼ ਦੇਖੀ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦੱਸਤੀ ਨਹੀਂ ਚੀਜ਼ ਉਹ। ਚਲੋ ਅੱਗੇ ਆਪਾਂ ਤੁਰੀਏ ਥੋੜ੍ਹਾ ਜਿਹਾ। ਹੁਣ ਆਹ ਫੋਟੋਆਂ, ਯੂ ਲੁੱਕ ਐਟ ਦੀਸ ਪਿਕਚਰਸ, ਦੇ ਆਲ ਡਿਪਿਕਟ ਸਰਟਨ ਵੇਜ਼ ਟੂ ਸਾਲਵੇਸ਼ਨ ਔਰ ਟੂ ਹੈਪੀਨੈਸ, ਖੁਸ਼ੀ ਲਈ, ਜਾਂ ਮੁਕਤੀ ਕਹਿ ਲਓ ਜੋ ਮਰਜ਼ੀ। ਲੈਟਸ ਜਸਟ ਇੰਟੈਲੀਜੈਂਸ ਮਤਲਬ ਆਹ, ਇਫ ਯੂ ਲੁੱਕ ਐਟ ਦਿਸ ਆਰ ਐਨੀਬਡੀ ਰੈਕਗਨਾਈਜ਼ ਹੂ ਦੀਸ ਪੀਪਲ ਆਰ? ਦੀਸ ਆਰ ਸ਼ੀਆ ਮੁਸਲਿਮਸ, ਜਿਹੜੇ ਸ਼ੀਏ ਹੁੰਦੇ ਨਾ, ਜਦੋਂ ਅਲੀ ਇਹਨਾਂ ਦਾ ਜਿਹੜਾ ਮੁਹੰਮਦ ਤੋਂ ਬਾਅਦ ਇਹ ਅਲੀ ਨੂੰ ਮੰਨਦੇ ਆ, ਮੈਂ ਅਲੀ ਸੀ ਮੁਹੰਮਦ ਦਾ ਪੁੱਤ, ਅਤੇ ਇਹਦਾ ਹਰ ਸਾਲ ਜਦੋਂ ਇਹਨਾਂ ਦਾ ਉਹਦਾ ਜਨਮਦਿਨ ਮਨਾਉਂਦੇ ਤਾਂ ਇਹ ਜਲੂਸ ਕੱਢਦੇ, ਤਾਂ ਆਪਣੇ ਚੇਨਾ ਲੈ ਕੇ ਤਾਂ ਲਹੂ ਕੱਢਦੇ ਆਪਣੇ ਸਰੀਰ 'ਚੋਂ, ਇੱਦਾਂ ਬਾਹਾਂ ਮਾਰ ਮਾਰ ਕੇ। ਅਤੇ ਮੈਂ ਕਈ ਵਾਰੀ ਜੇ ਪਖੰਡੀ ਨਾ ਸਾਹ ਤੁਹਾਡੇ ਸਿਰ ਘੁਮਾਉਂਦੇ, ਤੁਸੀਂ ਕਹੋ ਜੇ ਤੁਸੀਂ ਸਿਰ ਹੀ ਕਹਾਉਣੇ ਤਾਂ ਦੇਣਾ ਵਾਂਗੂ ਕਰੋ, ਜੇ ਤੁਸੀਂ ਸਰੀਰ ਨੂੰ ਦੁੱਖ ਹੀ ਦੇਣਾ, ਦੁੱਖ ਦੇਖ ਕੇ ਰੱਬ ਮਿਲੂਗਾ ਤਾਂ ਤੁਸੀਂ ਇਹਨਾਂ ਦੀ ਰੀਸ ਕਰੋ। ਪਰ ਸਾਧ ਇੱਥੇ ਤੱਕ ਨਹੀਂ ਜਾਂਦੇ ਕਿਉਂਕਿ ਉਹਨੇ ਪੈਸੇ ਖਰਚਣੇ ਹੁੰਦੇ ਆ। ਸੋ ਆਹ ਤਾਂ ਹੋ ਗਏ। ਸੋ ਇਸਦਾ ਤੋਂ ਇੱਕ ਸਾਲਵੇਸ਼ਨ ਗੁਰੂ ਨਾਨਕ ਨੇ ਰਿਜੈਕਟ ਕਰਤੀ ਸੀ, ਯੋਗੀ ਨੂੰ ਕਿਹਾ ਵੀ ਤੁਸੀਂ ਹੱਟ ਯੋਗਾ ਹੀ ਹੱਟ ਕਰ, ਸਰੀਰ ਨੂੰ ਦੁੱਖ ਦੇ ਕੇ ਰੱਬ ਨਹੀਂ ਮੰਨਣਾ, ਤੁਹਾਨੂੰ ਮੁਕਤੀ ਨਹੀਂ ਮੰਨਣੀ। ਆਹ ਵੀ ਯੋਗੀ ਓਕੇ ਜੀਰੋ ਹੋ ਦਿਸ ਪਰਸਨਸ ਐਨੀ ਬੜੀ ਰੈਕਗਨਾਈਜ਼ ਇਸ ਕਾਈ। ਇਹ ਉਹ ਪਾਸਟਰ ਆ ਜਿਹਨੇ ਕੁਰਾਨ ਸ਼ਰੀਫ ਨੂੰ ਜਾਲਣਾ ਸੀ, ਕਹਿੰਦਾ ਮੈਂ ਸਾੜਦੀ ਨਹੀਂ ਕੁਰਾਨ ਸ਼ਰੀਫ, ਇਹ ਧਾਰਮਿਕ ਗ੍ਰੰਥਾਂ ਨੂੰ ਸਾੜ ਕੇ ਰੱਬ ਬਣ ਜੂਗਾ, ਇਹ ਆਪਣੇ ਆਪ ਨੂੰ ਰੱਬ ਪਾਸਟਰ ਸਮਝਣਾ। ਉਹਦੇ ਬਾਅਦ ਸੁਈਸਾਈਡ ਬੰਬਰਸ ਇਹ ਵੀ ਕਹਿੰਦੇ ਆ ਵੀ ਅਸੀਂ ਆਪਾਂ ਫਿਰ ਆਪਾਂ ਬਹਿਸ਼ਤ ਵਿੱਚ ਜਾਊਂਗੇ, ਉੱਥੇ ਹੋਰ ਮਿਲਣਗੀਆਂ ਸਾਨੂੰ, ਇਹ ਮਿਲੂਗਾ ਪੈਰਾਡਾਈਸ ਦੇ ਵਿੱਚ, ਕੀ ਇਸ ਅਸੀਂ ਪ੍ਰਵਾਨ ਕਰਦੇ ਹਾਂ ਆਪਣੇ ਆਪ ਨੂੰ ਸੁਈਸਾਈਡ ਬੰਬ ਕਰਕੇ? ਨਹੀਂ, ਜਿਹੜਾ ਜਵਾਨੇ ਨੇ ਉਹ ਬੇਅੰਤ ਨੂੰ ਸੋਧਿਆ ਸੀ ਨਾ, ਮਾਰਿਆ ਨਹੀਂ ਸੋਧਿਆ, ਆਪਾਂ ਇਹ ਵੀ ਆਪਣੀ ਗੁਰਮਤਿ ਦੀ ਫਿਲਾਸਫੀ ਮਾਰਦੇ ਨੇ ਵੀ ਸੋਧਦੇ ਹਾਂ, ਉਹਨਾਂ ਨੇ ਇਸ ਕਰਕੇ ਨਹੀਂ ਸੋਧਿਆ ਸੀ ਕਿ ਮੈਨੂੰ ਹੋਰਾਂ ਮਿਲਣਗੀਆਂ ਜਾਂ ਬਹਿਸ਼ਤ ਵਿੱਚ ਜਾਊਂਗਾ, ਉਹਨਾਂ ਨੇ ਇਸ ਕਰਕੇ ਸੋਧਿਆ ਵੀ ਇਹ ਪਾਪੀ ਸੀਗਾ, ਇਹਨੇ ਕਈ ਮਾਵਾਂ ਦੇ ਪੁੱਤ ਮਾਰੇ ਸੀਗੇ ਜਿਹੜੇ ਅੱਜ ਵੀ ਰੋਲਦੇ ਆ। ਔਰ ਇੱਕ ਮਨੁੱਖ, ਕਿਉਂਕਿ ਮਨੁੱਖੀ ਜਨਮ ਦੀ ਗੱਲ ਆ ਗਈ ਨਾ, ਇੱਕ ਮੈਂ ਮਨੁੱਖ ਜੇ ਆਪਣਾ ਅਮਰ ਕਹਾਉਣਾ ਤਾਂ ਮੈਨੂੰ ਸੋਧਣਾ ਮੇਰੀ ਜ਼ਿੰਮੇਵਾਰੀ ਬਣਦੀ ਆ। ਬਾਅਦ 'ਚ ਵਾਹਿਗੁਰੂ ਨੇ ਉਹਨਾਂ 'ਤੇ ਜੋ ਵੀ ਕਰਨਾ ਉਹ ਤਾਂ ਉਹਨਾਂ ਦੇ ਕਰਮਾਂ 'ਚ ਹੈਗਾ ਹੀ ਆ, ਪਰ ਲੁੱਕ ਦੀ ਆਪਸ਼ਨਸ ਵਰਬਾ ਓਨ ਇਨ ਫਲਸ਼ੀ ਖਾਸ, ਸ਼ਾਂਤੀ ਮਿਲ ਜਾਊਗੀ, ਵੁੱਡ ਯੂ ਗੈਟ ਇਨਲਾਈਟਮੈਂਟ ਬਾਏ ਓਨਿੰਗ ਅ ਫਲਸ਼ੀ ਖਾ? ਲੁੱਕ ਦ ਖਲਾਪਸ ਨਾ, ਜਿਹਨਾਂ ਨੇ ਵੱਡੇ ਵੱਡੇ ਮਹਿਲਾਂ 'ਚ ਉਹ ਰੋਂਦੇ ਵੀ ਅਸੀਂ ਇਹਦੀ ਕਰਜ਼ੇ ਚੱਕ ਲਈਏ ਤਾਂ ਨੋ ਵਰਬਾ ਬੀਕਮ ਇਨ ਦ ਮੋਸਟ ਪਾਵਰਫੁਲ, ਅੱਗੇ ਸ਼ਾਂਤ ਹੁੰਦਾ ਸੀਗਾ, ਹੁਣ ਪ੍ਰੈਜ਼ੀਡੈਂਟ ਬਣ ਗਿਆ ਤਾਂ ਅਸ਼ਾਂਤ ਹੀ ਆ, ਦੁਖੀ ਆ, ਇਹ ਨਾ ਸਮਝੋ ਬਾਦਲ ਵੱਲ ਕੇ ਕੋਈ ਸੁਖੀ ਆ ਉਹ ਦੁਖੀ ਆ। ਆਹ ਦੇ ਹਿੰਦੂ ਫੰਡਾਮੈਂਟਲਿਸਟ ਆਰ ਐਸ ਐਸ ਵਾਲੇ, ਵਟ ਅਬਾਊਟ ਦਿਸ ਵਨ ਲੋਰਡਸ, ਗੋਇੰਗ ਟੂ ਲੋਰਡਸ, ਉੱਥੇ ਜਿੱਥੇ ਕ੍ਰਿਸਚਨ ਜਾਂਦੇ ਨਾ ਉੱਥੇ ਕਰਾਮਾਤਾਂ ਦੇਖਣ ਜਾਂਦੇ, ਕਰਾਮਾਤ ਅੱਜ ਤੱਕ ਕੋਈ ਪ੍ਰੂਵ ਨਹੀਂ ਹੋਈ, ਕਰਾਮਾਤ ਕਹਿੰਦੇ ਬਹੁਤ ਆ, ਜਦੋਂ ਕਰਾਮਾਤੀ ਬਾਬੇ ਨੇ ਕਹੋ ਵੀ ਆ ਜਾਓ ਵੀ ਇੱਥੇ ਸਟੇਜ ਦੇ ਵਿੱਚ ਲੈਬੋਰਟਰੀ ਦੇ ਵਿੱਚ ਤੁਹਾਡੀ ਕਰਾਮਾਤ ਦੇ, ਉਦੋਂ ਨਹੀਂ, ਉਦੋਂ ਕਹਿੰਦੇ ਨਹੀਂ ਹੋਲੀ ਸਿੰਘ ਤੁਸੀਂ ਸਾਨੂੰ ਕੁਐਸਚਨ ਕਿਉਂ ਕਰਦੇ ਆ? ਤੀਰਥਾਂ ਦੇ ਵਿੱਚ ਜਾ ਕੇ ਕੀ ਇੱਥੇ ਤੀਰਥਾਂ 'ਚ ਨਹਾ ਕੇ ਮੁਕਤੀ ਮਿਲ ਜਾਵੇਗੀ? ਗੁਰਮੁਖੀ ਕਹਿ ਰਹੀ ਹੈ, ਆਪਾਂ ਦੇਖੀਏ ਇੱਕ ਸਾਖੀ ਆਉਂਦੀ ਨਾ ਹਰਿਦੁਆਰ ਦੀ, ਜਦੋਂ ਗੁਰੂ ਨਾਨਕ ਪਾਤਸ਼ਾਹ ਵੰਨ ਗੁਰੂ ਨਾਨਕ ਪੁਆਇੰਟ ਟੂ ਹਰਿਦੁਆਰ ਐਂਡ ਉੱਥੇ ਬ੍ਰਾਹਮਣ ਦੇ ਵਾਸ ਥਰੋਇੰਗ ਦ ਵਾਟਰ ਟੂ ਦ ਸਨ, ਗੁਰੂ ਨਾਨਕ ਸਟਾਈ ਥਰੋਇੰਗ ਦ ਵਾਟਰ ਇਨ ਦ ਆਪੋਜ਼ਿਟ ਡਾਇਰੈਕਸ਼ਨ। ਹੁਣ ਆਪਾਂ ਇਹ ਸਾਖੀ ਬਹੁਤ ਬੜੀ ਪੜ੍ਹੀ, ਵੀ ਰੈਡੀ ਲੋਡ ਟਾਈਮ, ਵੀ ਆਲ ਰੈਡੀ, ਵੀ ਹੈਵ ਅ ਥੌਟ ਵਾਟ ਦ ਸਾਖੀ ਵਾਸ ਅਬਾਊਟ, ਵਾਈ ਡਿਡ ਗੁਰੂ ਨਾਨਕ ਦੇਵ ਜੀ ਚੈਲੇਂਜ ਦ ਬ੍ਰਾਹਮਣ? ਹੀ ਸੈਡ ਇਟਸ ਇਲੌਜੀਕਲ, ਇਹਦੇ ਲੌਜਿਕ ਨਹੀਂ ਹੈਗਾ ਵੀ ਤੁਹਾਡਾ ਜਿਹੜਾ ਪਾਣੀ ਆ, ਹਾਊ ਫਾਸਟ ਦ ਸਨ ਫਰੋਮ ਦੀ ਅਰਥ, 80 million miles, ਇੰਨਾ ਕੁਛ ਆ ਤੇਰਾ ਪਾਣੀ, ਜੇ ਮੇਰਾ ਪਾਣੀ ਮੇਰੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ ਤਾਂ ਤੇਰਾ ਪਾਣੀ ਉੱਥੇ ਤੱਕ ਕਿੱਦਾਂ ਪਹੁੰਚੂਗਾ? ਇਹ ਲੌਜਿਕ ਨਹੀਂ ਹੈਗਾ। ਸੋ ਦਿਸ ਵਾਜ਼ ਐਨ ਐਕਸਪੈਰੀਮੈਂਟ ਇਨ ਲੌਜਿਕ, ਇਫ ਯੂ ਆਸਕ ਮੀ, ਦੈਟਸ ਵਾਟ ਗੁਰੂ ਨਾਨਕ ਵਾਜ਼ ਸੇਇੰਗ, ਇਹ ਪਖੰਡ ਨਾ ਕਰੋ, ਪਖੰਡ ਕੀ ਆ, ਇਲੌਜੀਕਲ। ਸੋ ਬਾਣੀ ਕੀ ਕਹਿ ਰਹੀ ਆ, ਕਿਸ ਚਿਹਰਾ ਹੋਈ ਹੈ
ਕਿ ਕੂੜੇ ਟੁੱਟੇ ਪਾਲ ਹੁਕਮ ਰਜਾਈ ਚੰਦਰਾ ਨਾਨਕ ਲਿਖਿਆ ਨਾਲ ਆਪਾਂ ਪੜ੍ਹਦੇ ਨਾ ਫਿਟੇ ਰਜਾ ਦੇ ਵਿੱਚ ਰਹਿਣ ਰਜਾ ਦੇ ਵਿੱਚ ਰਹਿਣ ਦਾ ਮਤਲਬ ਕੀ ਆ ਵੀ ਜੋ ਵਾਹਿਗੁਰੂ ਨੇ ਅਕਾਲ ਪੁਰਖ ਨੇ ਜੋ ਸ੍ਰਿਸ਼ਟੀ ਬਣਾਈ ਆ ਉਹਦੇ ਬੈਲੈਂਸ ਦੇ ਵਿੱਚ ਰਹਿਣਾ ਹੁਣ ਜੇ ਮੈਂ ਸ਼ਰਾਬ ਪੀਵਾਂ ਜਾਵਾਂ ਮੈਂ ਕੋਈ ਜ਼ਹਿਰ ਖਾਵਾਂ ਮੈਂ ਰਜਾ ਤੋਂ ਬਾਹਰ ਆ ਗਿਆ ਕਿਉਂ ਕਿਉਂਕਿ ਮੇਰਾ ਜਿਹੜਾ ਸਰੀਰ ਆ ਉਹ ਸ਼ਰਾਬ ਲਈ ਨਹੀਂ ਬਣਾਇਆ ਗਿਆ ਜੇ ਮੈਂ ਪੈਟਰੋਲ ਪੀਣ ਲੱਗ ਪਾ ਤੁਸੀਂ ਕਹਿੰਦੇ ਕਮਲਾ ਬੰਦਾ ਪੈਟਰੋਲ ਕਿਉਂ ਪੀਂਦਾ ਕਹਿਣਾ ਤੇਰਾ ਸਰੀਰ 'ਤੇ ਤਾਂ ਪੈਟਰੋਲ ਚੱਲ ਦਊਗਾ ਪਰ ਸ਼ਰਾਬ ਵੀ ਪੈਟਰੋਲ ਪੈਟਰੋਲ ਦੇ ਵਿੱਚ ਸ਼ਰਾਬ ਵੀ ਉਹੀ ਚੀਜ਼ ਐਲਕੋਹੋਲ ਐਥਨੋਲ ਪਰ ਜੇ ਮੈਂ ਗੱਡੀ 'ਚ ਪੈਟਰੋਲ ਪਾਵਾਂ ਤੁਸੀਂ ਕਹਿੰਦੇ ਹਾਂ ਇਹ ਠੀਕ ਹੈ ਨਾ ਇਹ ਰਜਾ ਆ ਉਹਦੀ ਰਜਾ ਦੇ ਵਿੱਚ ਰਹਿਣਾ ਵੀ ਜਿਸ ਤਰ੍ਹਾਂ ਵਾਹਿਗੁਰੂ ਨੇ ਨੇਚਰ ਬਣਾਇਆ ਨਾ ਬੈਲੈਂਸ ਬਣਾਈ ਆ ਉਹ ਰਜਾ ਹੁੰਦੀ ਆ ਇਸੀ ਸਾਰੀ ਸਿੱਖੀ ਦੀ ਕੰਸੈਪਟ ਹੀ ਰਜਾ ਦੇ ਵਿੱਚ ਰਹਿਣ 'ਤੇ ਹੁਣ ਜਦੋਂ ਅਸੀਂ ਖਾਣਾ ਖਾਂਦੇ ਹਾਂ ਅਤੇ ਜਦੋਂ ਜ਼ਿਆਦਾ ਇੱਕ ਰੋਟੀ ਜ਼ਿਆਦਾ ਖਾਧੀ ਨਾ ਵੀ ਹੁਣ ਟੁੱਟ ਟੂ ਮੱਚ ਸਰੀਰ ਥੋੜ੍ਹਾ ਭਾਰਾ ਹੋਣਾ ਪੈਣਾ ਉਹ ਸਰੀਰ ਤੁਹਾਨੂੰ ਦੱਸਦਾ ਆ ਵੀ ਤੂੰ ਜ਼ਿਆਦਾ ਖਾ ਲਿਆ ਸੋ ਜੇ ਮੈਂ ਜ਼ਿਆਦਾ ਖਾ ਮੈਂ ਰਜਾ ਤੋਂ ਬਾਹਰ ਚੱਲ ਗਿਆ ਅਗੁਣਾ ਸਾਜ ਦੀ ਰਜਾ ਸੋ ਸਿੱਖੀ ਹੈਗੀ ਇੱਕ ਬੈਲੈਂਸ ਦਾ ਧਰਮ ਵੀ ਤੁਸੀਂ ਇੱਕ ਨੇਚਰ ਦੇ ਵਿੱਚ ਤੁਹਾਡੀ ਬੋਡੀ ਦੇ ਵਿੱਚ ਬੈਲੈਂਸ ਹੋਣਾ ਰਜਾ ਦੇ ਵਿੱਚ ਸਹਿਜ ਦੇ ਵਿੱਚ ਹੋਣਾ ਕਿਉਂਕਿ ਮਨ ਨੂੰ ਵੀ ਬੈਲੈਂਸ ਦੇ ਵਿੱਚ ਕਰਨਾ ਤਾਂ ਸਰੀਰ ਨੂੰ ਵੀ ਬੈਲੈਂਸ ਦੇ ਵਿੱਚ ਕਰਨਾ ਇਸ ਕਰਕੇ ਸਰੀਰ 'ਤੇ ਵੀ ਜੋਰ ਲਾਇਆ ਤਾਂ ਮਨ 'ਤੇ ਵੀ ਅਤੇ ਹੁਕਮ ਹੈਗਾ ਦ ਕਮਾਂਡ ਦ ਨੇਚਰ ਇਨ ਵਿੱਚ ਵੀ ਉਹ ਹੁਕਮ ਆ ਗਿਆ ਤੁਸੀਂ ਇਹ ਨਾ ਸੋਚੋ ਵੀ ਖੜੇ ਗੁਰੂ ਨੇ ਹੁਕਮ ਦੇਣਾ ਸਾਨੂੰ ਹੁਕਮ ਤਾਂ ਦੇ ਦਿੱਤਾ ਇਹ ਸਭ ਕੁਛ ਉਹਦੀ ਰਜਾ ਦੇ ਵਿੱਚ ਆ ਅਸੀਂ ਪਛਾਣਦੇ ਨਹੀਂ ਜੇ ਆਪਾਂ ਪਛਾਣ ਲਉਂਗੇ ਹੈ ਨਾ ਫਿਰ ਆਪਾਂ ਉਹਦੀ ਰਜਾ ਚੱਲ ਚੱਲ ਸਕਦੇ ਹਾਂ ਆਪਾਂ ਉਹ ਹਰਦੁਆਰ ਦੀ ਗੱਲ ਕੀਤੀ ਸੀ ਇੱਕ ਸ਼ਬਦ ਕਬੀਰ ਜੀ ਦਾ ਸ਼ਬਦ ਆ ਅੰਤਰ ਮੈਲ ਨਾ ਤੀਰਥ ਨਾਵੈ ਕਿਸ ਬੈਕੁੰਠ ਨਾ ਜਾਣਾ ਤੀਰਥਾਂ ਦੇ ਵਿੱਚ ਜਾ ਕੇ ਅੰਦਰ ਦੀ ਮੈਲ ਨਹੀਂ ਲਾਈ ਜਾਂਦੀ ਇਹਦੇ ਇਹਦੇ ਵਿੱਚ ਤੁਹਾਨੂੰ ਬੈਕੁੰਠ ਦੇ ਵਿੱਚ ਨਹੀਂ ਪਹੁੰਚ ਸਕਦੇ ਤੁਸੀਂ ਸੱਚਖੰਡ ਦੇ ਵਿੱਚ ਜੋ ਮਰਜ਼ੀ ਕਹਿ ਦਿਓ ਲੋਕ ਪਤੀਣੇ ਕਛੂ ਨਾ ਹੋਵੇ ਨਾ ਹੀ ਰਾਮ ਅਯਾਨਾ ਰੱਬ ਵੀ ਇੰਨਾ ਮੂਰਖ ਨਹੀਂ ਹੈਗਾ ਵੀ ਤੁਸੀਂ ਪਖੰਡ ਕੱਢ ਕੇ ਤਾਂ ਤੁਹਾਨੂੰ ਐਂਟਰੀ ਦੇ ਦੇ ਗਏ ਪੂਜੋ ਰਾਮ ਇੱਕ ਕੀ ਬੇਵਾ ਇੱਕ ਉਸ ਸਾਚਾ ਨਾਵਣ ਗੁਰ ਕੀ ਸੇਵਾ ਜੇ ਤੁਸੀਂ ਨਹਾਉਣਾ ਤਾਂ ਗੁਰ ਦੀ ਸੇਵਾ ਕਰੋ ਜਲ ਕੇ ਮਜਨ ਜੇ ਗਤ ਹੋਵੇ ਨਿਤ ਨਿਤ ਮੈਂਡਕ ਨਾਵੇ ਕਹਿੰਦੇ ਜੇ ਤੀਰਥਾਂ ਦੇ ਵਿੱਚ ਇਸ਼ਨਾਨ ਕਰਨ ਵਾਲੇ ਤਾਂ ਫਿਰ ਤਾਂ ਜਿਹੜੇ ਡੱਡੂ ਆ ਫਿਰ ਤਾਂ ਆਪਾਂ ਸੱਚਖੰਡ ਦਾ ਜਾਵਾਂਗੇ ਤਾਂ ਡੱਡੂ ਡੱਡੂ ਉੱਥੇ ਹੋਣੇ ਆ ਮੱਛੀਆਂ ਹੋਣੀਆਂ ਫਿਰ ਕਹਿਣਾ ਸੱਚੇ ਬਾਦਸ਼ਾਹ ਮੈਨੂੰ ਕਿੱਥੇ ਲੈਣ ਦਾ ਜੈਸੇ ਮੈਂਡਕ ਤੈਸੇ ਉਹ ਨਰ ਫਿਰ ਫਿਰ ਜੋਨੀ ਆਵੇ ਮਨੁੱਖ ਕਠੋਰ ਮਰੇ ਬਨਾਰਸ ਨਰਕ ਨਾ ਬਚਿਆ ਜਾਈ ਜੇ ਤੁਹਾਡੇ ਦਿਲ ਕਠੋਰ ਆ ਨਾ ਤਾਂ ਜਿੰਨੇ ਮਰਜ਼ੀ ਬਾਹਰੋਂ ਪਖੰਡ ਕਰ ਲਓ ਤਾਂ ਤੁਹਾਨੂੰ ਰੱਬ ਨਹੀਂ ਦਊਗਾ ਜਗ੍ਹਾ ਆਪਾਂ ਇੱਕ ਹੋਰ ਵਿਚਾਰ ਕਰਦੇ ਇੱਕ ਤਰ੍ਹਾਂ ਮਾਤ ਦੇ ਬਾਰੇ ਇੱਕ ਸਾਥੀ ਦਿਸ ਨਾ ਦ ਸਟੋਰੀ ਇੱਕ ਸਾਧੂ ਨੂੰ ਗੁਰੂ ਨਾਨਕ ਪਾਤਸ਼ਾਹ ਮਿਲੇ ਸੀਗੇ ਕਹਿੰਦੇ ਸੀ ਇਹ ਸਾਧੂ ਲੋਕ ਪੂਰੀ ਚਲ ਜਾਂਦਾ ਇੰਦਰਪੁਰੀ ਅੱਖਾਂ ਮੀਟ ਕੇ ਨਾ ਉਸ ਚਾਰ ਖਾਣੀਆਂ 'ਤੇ ਉਹ ਚਲ ਜਾਂਦਾ ਜਿੱਦਾਂ ਆਹ ਸੀ ਇੱਕ ਇੱਦਾਂ ਦਾ ਅਤੇ ਨਾਲ ਕਹਿੰਦੇ ਰੱਖੀ ਡੱਬੀ ਜੀ ਲੋਹੇ ਦੀ ਜਿੱਦਾਂ ਟਿਨ ਨਹੀਂ ਹੁੰਦਾ ਲੋਟਾ ਸੀ ਉਹ ਵੀ ਲੋਹੇ ਦਾ ਕਿਉਂਕਿ ਅੱਖਾਂ ਮੀਟ ਕੇ ਤਾਂ ਦੇਖਦਾ ਨਹੀਂ ਵੀ ਕੋਈ ਪੈਸੇ ਵੀ ਨਹੀਂ ਸਿੱਟਦਾ ਚੋਰ ਤਾਂ ਹੀ ਕਰਿਆ ਖਾਲੀ ਲੋਕੀ ਜਾਈ ਜਾਂਦੇ ਆ ਅਤੇ ਨਾਨਕ ਪਾਤਸ਼ਾਹ ਵੀ ਮਰਦਾਨੇ ਕਿਹਾ ਵੀ ਮਰਦਾਨੇ ਆ ਚੱਲ ਇਹ ਤਾਂ ਆਪਾਂ ਪੈਂਦੇ ਇੱਥੇ ਤਾਂ ਉੱਥੇ ਉਸ ਸਾਧੂ ਨੇ ਅੱਖਾਂ ਮੀਟ ਲਈਆਂ ਗੁਰੂ ਨਾਨਕ ਪਾਤਸ਼ਾਹ ਬਹਿ ਗਏ ਥੋੜ੍ਹੀ ਦੇਰ ਬਾਅਦ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਰਦਾਨਿਆਂ ਦਾ ਜਿਹੜਾ ਹੈਗਾ ਲੋਟਾ ਚੱਕ ਕੇ ਪਿੱਛੇ ਪਰੇ ਰੱਖ ਦੇ ਮਲਕ ਦੇ ਰੱਖੀ ਇਹ ਰੱਖ ਦਿੱਤਾ ਤਾਂ ਅੱਧੇ ਘੰਟੇ ਬਾਅਦ ਕਹਿੰਦੇ ਉਹ ਸਾਧੂ ਵੀ ਥੋੜ੍ਹਾ ਤਾਵਲਾ ਜਿਹਾ ਹੋਣ ਲੱਗ ਪਿਆ ਵੀ ਮੈਂ ਅੱਖਾਂ ਮੀਟੀਆਂ ਤਾਂ ਖੜਕਾ ਨਹੀਂ ਆਉਂਦਾ ਅਤੇ ਘੰਟੇ ਕੁ ਬਾਅਦ ਕਹਿੰਦੇ ਘਰ ਨਹੀਂ ਅੱਖਾਂ ਤਾਂ ਮਹਾਰਾਜ ਫਿਰ ਕਹਿੰਦੇ ਕਹਿੰਦੇ ਵੀ ਦੱਸੋ ਵੀ ਕਿੱਥੇ ਤੱਕ ਤੁਸੀਂ ਪਹੁੰਚੇ ਅਤੇ ਕਹਿੰਦੇ ਪਹਿਲਾਂ ਮੈਨੂੰ ਦੱਸੋ ਮੇਰਾ ਲੋਟਾ ਕਿੱਥੇ ਆ ਕੋਈ ਚੋਰ ਚੱਕ ਕੇ ਲੈ ਗਿਆ ਫਿਰ ਨਾਨਕ ਪਾਤਸ਼ਾਹ ਨੇ ਉੱਥੇ ਇੱਕ ਸ਼ਬਦ ਉਚਾਰਨ ਕੀਤਾ ਸੀ ਧਨਾਸਰੀ ਮਹਿਲਾ ਪਹਿਲਾ ਕਾਲ ਨਾਹੀਂ ਯੋਗ ਨਾਹੀਂ ਨਾ ਹੀ ਸਤ ਕਾ ਢੱਬ ਆ ਜਿਹੜਾ ਕਰਦੇ ਨਾ ਯੋਗਾ ਥਾਨ ਸੱਠ ਜਗ ਪਰਸਟ ਹੋਏ ਡੁੱਬਦਾ ਹੋਏ ਇਹ ਜਗ ਕੱਲ ਮੈਂ ਰਾਮ ਨਾਮ ਸਾਰ ਇਸ ਕਲਯੁਗ ਦੇ ਵਿੱਚ ਨਾਮ ਦੀ ਆਪਾਂ ਮੁੜ ਕੇ ਨਾਮ 'ਤੇ ਆ ਗਏ ਨਾ ਵੀ ਨਾਮ ਤੋਂ ਬਗੈਰ ਕੁਛ ਨਹੀਂ
ਅੱਖੀ ਤਾਂ ਮਿਟੇ ਨੱਕ ਪਕੜੇ ਠੱਗਣ ਕੋ ਸੰਸਾਰ। ਇਹ ਉਹ ਸਾਖੀ ਦੀ ਗੱਲ ਆ। ਆਂਝ ਸੇਤੀ ਨੱਕ ਪਕੜੇ ਸੂਝ ਤੇ ਤਿੰਨ ਲੋ, ਮਗਰ ਪਾਛੇ ਕਸ਼ਨਾ ਸੂਝੇ ਇਹ ਪਦਮ ਲੋ। ਇਹ ਪਖੰਡੀ ਲੋਕ ਆ, ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ ਵੀ ਸੀਗੇ, ਅੱਜ ਜ਼ਿਆਦਾ ਆ। ਮੇਰਾ ਕਹਿੰਦਾ 18,000 ਪਿੰਡ ਆ ਪੰਜਾਬ ਦੇ, ਤਾਂ ਕਹਿੰਦੇ 25,000 ਇਹ ਬਾਬੇ ਆ ਅੱਜ ਕੱਲ੍ਹ, 34,000 ਉਹਨਾਂ ਦਾ ਕੰਪਟੀਸ਼ਨ ਵੀ ਆ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦੱਸਿਆ ਲੌਜਿਕ ਵਰਤੋ, ਔਰ ਇਹ ਵੀ ਕਿਹਾ ਸੀਗਾ ਉਹਨੂੰ ਵੀ ਤੂੰ ਤਾਂ ਕਹਿੰਦਾ ਮੈਂ ਇੰਦਰਪੁਰੀ ਤੱਕ ਮੈਂ ਜਾ ਸਕਦਾ, ਤਾਂ ਤੈਨੂੰ ਇਹ ਨਹੀਂ ਪਤਾ ਲੱਗ ਸਕਦਾ ਵੀ ਤੇਰਾ ਲੋਟਾ ਕਿੱਥੇ ਆ ਜਿਹੜਾ ਤੇਰੇ ਪਿੱਛੇ ਰੱਖਿਆ, ਜਦੋਂ ਤੇਰੇ ਪਿੱਛੇ ਨਹੀਂ ਦੱਸਦਾ ਤਾਂ ਤੂੰ ਇੰਦਰਪੁਰੀ ਤੱਕ ਦੇਖ ਸਕਦਾ। ਇਹ ਲੌਜਿਕ ਹੋ। I'm going to move on because there's a... ਚਲੋ ਇਹ ਤਾਂ ਆਪਾਂ ਕਹੇ ਤਪਤਾਲਾਂ ਦੇ ਬਾਰੇ ਜੋ ਪਹਿਲਾਂ ਸਾਖੀ ਦੇ ਵਿੱਚ ਇਹ ਵੀ ਆਪਾਂ ਗੱਲ ਕਰ ਲਈ ਆ। ਓਕੇ, ਇੱਕ ਮੈਂ ਵਿਚਾਰ ਕੀਤਾ ਸੀ ਵੀ ਕਈ ਵਾਰੀ ਆਪਾਂ ਮਾਇਆ ਕਹਿੰਦੇ ਸਭ ਕੁਛ ਮਾਇਆ, ਇੱਕ ਕੂੜ ਆ, ਕਈ ਵਾਰੀ ਪਖੰਡੀ ਵੀ ਕਹਿੰਦੇ ਜੇ ਮਾਇਆ ਸਾਨੂੰ ਦੇ ਦਿਓ ਤੁਹਾਨੂੰ ਨਹੀਂ ਲੋੜ ਪੈਣੀ ਮਾਇਆ ਦੀ, ਬਈ ਤੁਹਾਨੂੰ ਕੀ ਲੋੜ ਪੈਂਦੀ ਫਿਰ ਜੇ ਸਾਨੂੰ ਪੈਣੀ, ਇਹ ਇਹ ਤੋਂ ਬਚੋ, ਮਾਇਆ ਤੋਂ ਬਚੋ, ਸਾਨੂੰ ਦੇਈ ਜਾਓ ਅਸੀਂ ਸੰਭਾਲ ਲਉਂਗੇ ਤੁਹਾਡੇ ਲਈ। ਮਾਇਆ ਹੈ ਕੀ ਚੀਜ਼, ਇੱਕ ਇਹ ਵਿਚਾਰ, ਮਾਇਆ ਹੈ ਕੀ ਚੀਜ਼। Lots of religions, basically one of the premise, one of the basis upon which a lot of religions are created is to say, ye jo jagat hai ga, all this this reality is false. Yeah, it's not true. Okay, they false hai reality, it to bacho, it to escape karna, assi hor kise jagah te janna. Christian kehnde si heaven nu jana, ta je tusi maade kaam karte ho hell nu, how do people believe in hell, heaven and hell? You do. You can't be a Sikh then. And I'll give you a shabd, main shabd tuhanu dassunga jithe condemn kita gaya Guru Granth Sahib de vich. Maya the concept Hinduism de vich vi aundi hai, be life is like a trick, be tusi samajh nahi sakde is cheez nu, it is false. But Guru ji ne is tarike da maya nu nahi, Guru ji ne maya nu khatam nahi karan kiya, Narad kehnde inu maya nu tujhe bandhna hai. ਜਿੱਦਾਂ ਪੰਜ ਚੋਰ ਆ ਨਾ, ਪੰਜ ਵਿਕਾਰ, ਇਹਨਾਂ ਨੂੰ ਤੁਸੀਂ ਖਤਮ ਨਹੀਂ ਕਰ ਸਕਦੇ, ਇਹਨਾਂ ਨੂੰ ਬੰਧਣਾ ਆ। ਇਹ ਜਿਹੜੀ ਮਾਇਆ ਆ ਇਹ ਇੱਕ ਸਾਧਨ ਆ, ਜਿੱਦਾਂ ਕਾਰ ਆ, ਹੁਣ ਤੁਸੀਂ ਸਾਰੇ ਕਾਰ ਦੇ ਵਿੱਚ ਆਏ ਨਾ ਇੱਥੇ, ਮੋਸਟ ਵੀ ਕਮੀ ਨੱਖਾ, ਇਹ ਕਾਰ ਇੱਕ ਮਾਇਆ ਆ ਨਾ, ਆਪਾਂ ਫੋਟੋ ਵੀ ਲਾਈ ਸੀ ਪਹਿਲਾਂ, ਫਿਰ ਲੋ ਦਿਓ ਫਿਰ ਗੁਰਦੁਆਰੇ ਕਿੱਦਾਂ ਪਹੁੰਚੋਗੇ। ਇਹ ਸਾਧਨ ਆ, ਪਰ ਜੇ ਤੁਸੀਂ ਕਾਰ ਦੇ ਵਿੱਚ ਬਹਿ ਕੇ ਤਾਂ ਨਿਕਲਣਾ ਨਹੀਂ ਕਾਰ ਚੋਂ, ਹੈ ਨਾ, ਫਿਰ ਤਾਂ ਮਾਇਆ ਬਣ ਗਈ ਨਾ। ਪਰ ਜੇ ਤੁਸੀਂ ਇਹਨੂੰ ਕਿਸੇ ਸਾਧਨ ਲਈ ਵਰਤਣਾ ਫਿਰ ਮਾਇਆ ਨਹੀਂ ਹੈਗੀ, ਸਮਝੀ ਗੱਲ। ਸੋ ਇਟ ਇਜ਼ ਨੋਟ ਐਨ ਇਲੂਜ਼ਨ, ਯੋਰ ਕਾਰ ਇਜ਼ ਨੋਟ ਐਨ ਇਲੂਜ਼ਨ, ਇਟ ਇਜ਼ ਰੀਅਲ, ਬਟ ਯੂ ਟਰਨ ਇਟ ਇਨਟੂ ਐਨ ਇਲੂਜ਼ਨ, ਅਸੀਂ ਇਲੂਜ਼ਨ ਬਣਾ ਦਿੰਦੇ ਹਾਂ। ਸੋ ਇਹ ਗੁਰੂ ਸਾਹਿਬਾਂ ਦੀ ਕੰਸੈਪਟ ਆ। ਮੈਂ ਕਈ ਸ਼ਬਦ ਕੱਢੇ ਆ ਕਿਉਂਕਿ ਇਹ ਲਾਈਫ ਜਿਹੜੀ ਹੈ ਨਾ, ਇਹਨੂੰ ਕੰਡੈਮ ਨਾ ਕਰੋ, ਆਹ ਧਰਤੀ ਨੂੰ, ਇਸ ਲਾਈਫ ਨੂੰ ਕੰਡੈਮ, ਬਹੁਤੇ ਤੁਹਾਨੂੰ ਕੰਡੈਮ ਕਰਦੇ ਆ, ਗੁਰਬਾਣੀ ਨਹੀਂ ਕੰਡੈਮ ਕਰਦੀ। ਮਹਾਰਾਜ ਕਹਿੰਦੇ ਰੰਗੀ ਰੰਗੀ ਭਾਰਤੀ ਜਿਨਸੀ ਮਾਇਆ ਜਿਨ ਉਪਾਈ ਘਰ ਘਰ ਦੇ ਕੇ ਕੀਤਾ ਆਪਣਾ ਜੋਤ ਇਸਤੀ ਵਿੜਿਆਈ, ਆਪਾਂ ਪੜ੍ਹਦੇ ਹਾਂ ਨਾ, ਹੀ ਕ੍ਰੀਏਟਡ ਦ ਵਰਲਡ ਇਨ ਮਾਇਆ ਵਿਦ ਇਟਸ ਵੈਰੀਅਸ ਕਲਰਸ ਐਂਡ ਸਪੀਸ਼ੀਜ਼, ਹਾਊ ਹੀ ਕ੍ਰੀਏਟਡ ਦ ਕ੍ਰੀਏਸ਼ਨ ਹੀ ਹਿਮਸੈਲਫ ਵਾਚਸ ਓਵਰ ਇਟ। ਉਹਨਾਂ ਨੇ ਆਪ ਮਾਇਆ ਬਣਾਈ ਆ, ਰੱਬ ਦੀ ਬਣਾਈ ਆ, ਫਿਰ ਉਹ ਦੇਖਭਾਲ ਕਰਦਾ ਮਾਇਆ ਦਾ। ਗੋਡ ਕ੍ਰੀਏਟਡ ਦਿਸ ਵੰਡਰਸ ਮਾਇਆ, ਸੱਚੇ ਤੇਰੇ ਖੰਡ ਸੱਚੇ ਬ੍ਰਹਮਨ, ਸੱਚੇ ਤੇਰੇ ਲੋ ਸੱਚੇ ਆਕਾਰ। ਇੱਥੇ ਵਿੱਚ ਵੀ ਇਹ ਮਾਇਆ ਵੀ ਸੱਚੀ ਆ, ਇਹ ਕ੍ਰੀਏਸ਼ਨ ਵੀ ਸੱਚਾ ਆ, ਤੁਹਾਡੇ ਖੰਡ ਬ੍ਰਹਮੰਡ ਵੀ ਸੱਚੇ ਆ। ਹਲਕਾ ਮੰਦਰ ਆ ਕੇ ਕਾਇਆ ਕੋਟ ਗੜ, ਅੰਦਰ ਲਾਲ ਜਵੇਹਰੀ ਗੁਰਮੁਖ ਹਾਲ ਹਰਨਾਮ ਪੜ। ਹਲਕਾ ਮੰਦਰ ਆਖੀਏ, ਆਪਾਂ ਰੱਬ ਲੱਭ ਰਹੇ ਨਾ ਪਹਾੜਾਂ ਤੋਂ, ਮਹਾਰਾਜ ਕਹਿੰਦੇ ਹਲਕਾ ਮੰਦਰ ਆਖੀਏ, ਰੱਬ ਤਾਂ ਤੁਹਾਡੇ ਅੰਦਰ ਬੈਠਾ ਆ। ਸੋ ਜਿਹੜਾ ਨੌਜਵਾਨ ਕਹਿੰਦਾ ਮੈਂ ਹੈਵਨ ਹੈ, ਜੇ ਤੁਸੀਂ ਹੈਵਨ ਨੂੰ ਜਾਣਾ ਤਾਂ ਤੁਹਾਡਾ ਰੱਬ ਅੰਦਰ ਆ, ਰੱਬ ਉੱਥੇ ਹੀ ਜਿੱਥੇ ਹੈਵਨ ਆ, ਹੈਵਨ ਤੁਹਾਡੇ ਅੰਦਰ ਬੈਠਾ ਆ, ਅਤੇ ਤੁਸੀਂ ਹੁਣ ਹੀ ਜਾ ਸਕਦੇ ਹੈਵਨ ਦੇ ਵਿੱਚ, ਤੁਸੀਂ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਲਉਂਗੇ। ਹੋਰ ਬਹੁਤ ਅਫਰੀਦਾ ਭੂਮ ਮੰਗਾਵਣੀ ਮੰਜ ਵਸੂਲ ਬਾਗ, ਜੋ ਨਰ ਪੀਰ ਵਾਜੀਆ ਤੇ ਅੰਤ ਨਾ ਲਾਗ, ਦਿਸ ਬਿਊਟੀਫੁਲ ਦੈਰ ਇਜ਼ ਟੌਨੀ ਗਾਡ ਵਿਦ ਇਨ ਇਟ, ਪ੍ਰਭ ਨੇੜੇ ਹਰ ਦੂਰ ਨਾ ਜਾਣੋ, ਇੱਕੋ ਸਿਸ਼ਟ ਸਬਾਈ,
ਇੱਕ ਅੰਕਾਰ ਅਵਰ ਨਾ ਹੀ ਦੂਜਾ ਨਾਨਕ ਇੱਕ ਸਮਾਈ ਇੱਕ ਆਚਾਰ ਰੰਗ ਇੱਕ ਰੂਪ ਪੌਣ ਪਾਣੀ ਅਗਨੀ ਸਰੂਪ ਦੇਖੋ ਪੌਣ ਪਾਣੀ ਅਗਨੀ ਸਰੂਪ ਹੀ ਮੈਨੀਫੈਸਟ ਹੀ ਮੈਨੀਫੈਸਟ ਥਰੂ ਵਿੰਡ ਵਾਟਰ ਐਂਡ ਫਾਇਰ ਹਵਾ ਦੇ ਵਿੱਚ ਵੀ ਰੱਬ ਆ ਅੱਗ ਦੇ ਵਿੱਚ ਵੀ ਰੱਬ ਆ ਸਾਰੇ ਪਾਸੇ ਰੱਬ ਆ ਸੋ ਇਹ ਸੱਚ ਹੈ ਜੇ ਇਹਨੂੰ ਕਿੱਦਾਂ ਕੂੜ ਕਹਿ ਸਕਦੇ ਜੇ ਰੱਬ ਇਹਦੇ ਵਿੱਚ ਹੈਗਾ ਰੱਬ ਨੇ ਬਣਾਈ ਚੀਜ਼ ਨੂੰ ਕਿੱਦਾਂ ਕੂੜ ਕਹਿ ਸਕਦੇ ਹਾਂ ਇੱਕ ਸਾਧਨ ਆ So according to Sikhi then, this world is not false. In fact, throughout the Gurbani, one of the things that Guru Nanak and the Sikh Gurbani emphasize over and over again, this life is real, this world is real. Hun aap kirt karni vand ke chakna phir naam japna. Yogi kehnde si na ta kirt karo, na vand chako, kyunki kood hai. ਨਾਮ ਜਪੋ ਮੁਕਤੀ ਲੈਣੀ ਪਰ ਗੁਰੂ ਨਾਨਕ ਨੇ ਕਿਹਾ ਨਹੀਂ ਪਹਿਲਾਂ ਤੁਸੀਂ ਕਿਰਤ ਕਰੋ ਵੰਡ ਛਕੋ ਫਿਰ ਨਾਮ ਜਪੋ ਮਾਇਆ ਵਿੱਚ ਉਦਾਸੀ ਕਰਨੀ ਆਪਾਂ ਅੰਜਨ ਮਾਇਆ ਨਿਰੰਜਨ ਰਹੀਏ ਜੋਗ ਜੁਗਤ ਇਹ ਪਾਈ ਬਾਣੀ ਕਹਿੰਦੀ ਆ ਸੋ ਜਗ੍ਹਾ ਜਗ੍ਹਾ ਗੁਰਬਾਣੀ ਦੇ ਵਿੱਚ ਇਸ ਧਰਤੀ ਨੂੰ ਕਮਾਲ ਕਿਹਾ ਗਿਆ ਇਸ ਧਰਤੀ ਨੂੰ ਬਹੁਤ ਬਿਊਟੀਫੁਲ ਕਿਹਾ ਗਿਆ ਹਰਿਆਵਲੀ ਹਰਿਆ ਹਰ ਲਾਜ ਕਿੰਨੀ ਵਾਰੀ ਗੁਰਬਾਣੀ ਚਾਹੁੰਦਾ ਹਰ ਹਰਿਆਵਲੀ ਨੂੰ ਸੋ ਇਹ ਲਾਈਫ is bountiful in life no apa accept karna hai reject nahi karna is karke apa kirti je tusi reject karna fir sanu gurdware rehna chahida all the time in logically fir you should then na fir tuhanu teertha te rehna chahida pahadan jitta yogi karde si par guru nanak ne grist nu pradhan dassya na grist da matlab ki hai life de vich rehna so this is really important ek lakheer banati maharaj ne ki a life re liya ਰੱਬ ਇਹਦੇ ਵਿੱਚੋਂ ਮਿਲਣਾ ਹੋਰ ਕਿਤੋਂ ਨਹੀਂ ਮਿਲਣਾ ਇਨ ਐਵਰੀ ਡੇ ਐਕਟੀਵਿਟੀਜ਼ ਰੱਬ ਮਿਲਣਾ ਇਨ ਐਵਰੀ ਡੇ ਇਨਕਾਊਂਟਰਸ ਇਨ ਮੋਰਲ ਲਿਵਿੰਗ ਇਨ ਐਥੀਕਲ ਲਿਵਿੰਗ ਆਮ ਰਨਿੰਗ ਆਊਟ ਟਾਈਮ ਆਮ ਜਸਟ ਗੋਇੰ ਟੂ ਮੂਵ ਸੋ ਐਥੀਕਲ ਲਿਵਿੰਗ ਮੋਰਲ ਲਾਈਫ ਦਿਸ ਇਜ਼ ਹਾਊ ਯੂ ਗੈਟ ਗੋਡ ਨਿਰਗੁਣ ਤਾਂ ਸਰਗੁਣ ਹਨਾ ਰੱਬ ਕੋਈ ਉਹੀ ਹੈ ਨਿਰਗੁਣ ਨਹੀਂ ਵੀ ਦੱਸਦਾ ਰੱਬ ਦਾ ਦੱਸਦਾ ਵੀ ਰੱਬ ਆ ਫਿਰ ਦੱਸਦਾ ਕਿੱਦਾਂ ਆ ਕਿਸੇ ਪਖੰਡੀ ਬਾਬੇ ਦੇ ਦੇ ਥਰੂ ਦੱਸ ਨਹੀਂ ਦੱਸਦਾ ਆਹ ਦੱਸਦਾ ਸਾਨੂੰ ਰੱਬ ਜਿਹਨੇ ਦੇਖਣਾ ਉਹਨੂੰ ਦੱਸ ਪਊਗਾ ਜਿਹਨੇ ਨਹੀਂ ਦੇਖਣਾ ਉਹਨੂੰ ਨਹੀਂ ਦੱਸਣਾ ਤੇ ਚਾਨਣ ਗੁਰੂ ਦੀ ਬਾਣੀ ਦੇ ਨਾਲ ਵੀ ਇਹ ਤਾਂ ਹੈਗਾ ਹੈਗਾ ਮਹਾਰਾਜ ਕਹਿੰਦੇ ਆ ਸੋ ਆਮ ਜਸਟ ਗੋਇੰ ਟੂ ਮੂਵ ਫੋਰਵਰਡ ਯੂ ਕੈਨ ਯੂ ਗਾਟ ਦ ਪਾਵਰ ਪੁਆਇੰਟ ਨਾਈ ਦੇਰਸ ਅ ਲੋਟ ਮੋਰ ਰੈਫਰੈਂਸਿਸ ਟੂ ਦਿਸ ਕਨਸੈਪਟ ਆਫ ਦ ਵਰਲਡ ਹੈਸ ਬੀਨ ਰੀਅਲ ਸੋ ਆਮ ਜਸਟ ਗੋਇੰ ਕਮ ਟੂ ਅ ਕਨਕਲੂਜਨ ਸੋ ਵੇਅਰ ਡਸ ਦਿਸ ਲੀਵ ਮੀ ਸਾਇੰਸ ਆਪਾਂ ਸਿੱਖੀ ਨੂੰ ਸਾਇੰਟਿਫਿਕ ਨਹੀਂ ਕਹਿ ਸਕਦੇ You might be thinking, you know, I've been arguing, but at the end of the day, we can't. Karan kyun? Kyunki science sach nahi hai. Science, in fact, moves forward by refuting its own discoveries. Jo science 100 saal pehla believe karta si, aaj ohne believe karta. Science ne apne aap, apne theories nu reject kar diya. Okay? So science moves forward by refuting. Jehdi faith ya, oh ta belief ya. ਜੇ ਤੁਸੀਂ ਕਹੋ ਵੀ ਅੱਜ ਅੱਜ ਮੇਰੀ ਬਿਲੀਫ ਹੋ ਰਿਹਾ ਕੱਲ ਨੂੰ ਹੋ ਰਿਹਾ ਪਰਸ ਨੂੰ ਹੋ ਰਿਹਾ ਤੁਹਾਡੀ ਹੈ ਨਹੀਂ ਫੇਥ ਨਾ ਇਹ ਤਾਂ ਕੌਣਾ ਬੰਦਾ ਹੋ ਜਾਊਗਾ ਸੋ ਯੂ ਨੈਵਰ ਸੇ ਸਿੱਖੀ ਇਜ਼ ਸਾਇੰਸ ਬਿਕੋਜ਼ ਸਿੱਖੀ ਹੈ ਸੱਚ ਸਾਇੰਸ ਇਜ਼ ਦ ਡਿਸਕਵਰੀ ਆਫ ਦ ਟਰੂਥ ਠੀਕ ਹੈ ਸਾਇੰਸ ਇੱਕ ਤੁਹਾਨੂੰ ਮੈਥਡ ਆ ਸੱਚ ਨੂੰ ਪਛਾਣਨ ਲਈ ਪਰ ਸੱਚ ਨਹੀਂ ਹੈਗਾ ਸੋ ਆਪਾਂ ਸਾਇੰਸ ਨੂੰ ਲੈਣਾ ਕਿਉਂਕਿ ਅਸੀਂ ਇਸ ਲਾਈਫ ਦੇ ਵਿੱਚ ਮਨੁੱਖੀ ਜਨਮ ਆਪਾਂ ਕੱਢਣਾ ਯੂ ਕੈਨ ਨੈਗੋਸ਼ੀਏਟ ਪਹਿਲਾਂ ਗੱਲ ਕੀਤੀ ਸੀ ਨਾ ਵੀ ਆਪਾਂ ਵਿਵੇਕੀ ਬਣਨਾ ਇਸ ਲਾਈਫ 'ਚ ਵਿਵੇਕੀ ਇਸ ਕਰਕੇ ਸਾਇੰਟੀਫਿਕ ਨੌਲੇਜ ਸਾਨੂੰ ਦੱਸਦੀ ਆ ਇਹ ਭਾਈ ਜ਼ਹਿਰ ਆ ਇਹ ਚੰਗੀ ਚੀਜ਼ ਆਪਾਂ ਜਿੱਦਾਂ ਵੋਮੀ ਸ਼ੌਕ ਯੂ ਨੋ ਵਨ ਯੂ ਬਾਈ ਸਮਥਿੰਗ ਯੂ ਲੁੱਕ ਐਟ ਦ ਕੰਟੈਂਟਸ ਡੋਨਟ ਯੂ ਯੂ ਡੂ ਹੰਸ ਅਪ ਇਫ ਯੂ ਲੁੱਕ ਐਟ ਦ ਕੰਟੈਂਟਸ ਹਾਊ ਮਚ ਸ਼ੂਗਰ ਦੇਰ ਇਜ਼ ਹੂਸ ਡਿਰਾਈਵਡ ਦੈਟ ਕੰਟੈਂਟ ਬਾਈ ਸਮ ਸਾਇੰਟਿਸਟਸ ਐਂਡ ਵਾਈ ਡੂ ਯੂ ਲੁੱਕ ਐਟ ਦ ਕੰਟੈਂਟਸ ਬਿਕਾਜ਼ ਯੂ ਡੋਨਟ ਵਾਂਟ ਟੂ ਡੈਮੇਜ ਯੂਰ ਬਾਡੀ ਬਿਕਾਜ਼ ਸਿੱਖੀ ਸੇਜ਼ ਡੋਨਟ ਡੈਮੇਜ ਯੂਰ ਬਾਡੀ ਸੋ ਉੱਥੇ ਗੱਲ ਆ ਗਈ ਮੁੜ ਕੇ ਸਿੱਖੀ ਦੇ ਦੋ ਚੀਜ਼ਾਂ ਜਿਹੜੀਆਂ ਸਾਡੀ ਵਿਲੱਖਣਤਾ ਹੈਗੀ ਵੀ ਸਾਡਾ ਪਹਿਰਾਵਾ ਵੀ ਡਿਫਰੈਂਟ ਆ ਅਤੇ ਸਾਡੀ ਖਾਣਾ ਵੀ ਡਿਫਰੈਂਟ ਆ ਨਾ ਆਮ ਲੋਕਾਂ ਨਾਲ ਇਹ ਵੀ ਸਾਇੰਟੀਫਿਕ ਬੇਸਿਸ 'ਤੇ ਗੁਰੂ ਸਾਹਿਬ ਨੇ ਦੱਸਿਆ ਅੱਜ ਕੱਲ੍ਹ ਵਿਚਾਰ ਹੈ ਨਹੀਂ ਦਸਤਾਰ ਜੋ ਸਾਡੇ ਕੱਪੜੇ ਆ ਇਹ ਵੀ ਇਹਦੇ ਵੀ ਸਾਇੰਟੀਫਿਕ ਬੇਸਿਸ ਹੈਗੀ ਆ ਇੱਕ ਮੈਂ ਅਨਾਊਂਸਮੈਂਟ ਕਰਨੀ ਫਿਰ ਆਲ ਟੇਕ ਸਮ ਕੁਐਸਚਨਸ ਐਜ਼ ਵੈਲ ਅੱਜ ਅਸੀਂ 7 ਤੋਂ ਲੈ ਕੇ 9 ਵਜੇ ਤੱਕ ਲਾਈਵ ਪ੍ਰੋਗਰਾਮ ਡਿਬੇਟ ਕਰਨੀ ਵੀ ਦਸਤਾਰ ਦੀ ਕੀ ਲੋੜ ਆ ਸਾਨੂੰ ਸਿੱਖਾਂ ਨੂੰ ਸੋ ਇਹ ਜ਼ਰੂਰ ਤੁਸੀਂ ਦੇਖਿਓ ਅੱਜ ਵੀ ਐਕਸਪਲੋਰਿੰਗ ਅੱਜ ਦੇ ਯੁੱਗ ਦੇ ਵਿੱਚ ਕਿਉਂਕਿ ਲੋਕ ਕਹਿੰਦੇ ਵੀ ਦਸਤਾਰ ਕੀ ਪਹਿਨਣੀ ਹੈ
ਠੀਕ ਹੈ ਤੁਹਾਡੇ ਕੜਾ ਹੈਗਾ ਇੰਨਾ ਬਹੁਤ ਆ ਸੋ ਵੀ ਕਹਿੰਦੇ ਵੀ ਡਿਸਕਸਿੰਗ ਆਨ ਦ ਸਿੱਖਸ ਵਾਈ ਇਜ਼ ਦ ਟਰਬਨ ਨੈਸੈਸਰੀ ਫੋਰ ਸਿੱਖਸ ਬਿਕੋਜ਼ ਵੀ ਹੈਵ ਟੂ ਆਸਕ ਦੀਜ਼ ਬੇਸਿਕ ਕੁਸ਼ਚਨਸ ਤੁਸੀਂ ਜੇ ਨਾ ਤੁਹਾਨੂੰ ਬੱਚਾ ਪੁੱਛੇ ਵੀ ਡੈਡੀ ਸਾਨੂੰ ਮੰਮੀ ਕੇਸ ਕਿਉਂ ਰੱਖਣ ਦੀ ਲੋੜ ਆ ਪਾਕੇ ਬੰਦੇ ਜੇ ਤੁਹਾਡੇ ਕੋਲ ਜਵਾਬ ਹੈ ਨਹੀਂ ਤਾਂ ਜੇ ਉਹ ਕੱਟ ਲੈਣ ਤਾਂ ਫਿਰ ਤੁਸੀਂ ਦੋਸ਼ੀ ਹੋਵੋਗੇ ਬਿਕੋਜ਼ ਉਹਨਾਂ ਕੋਲ ਉਹ ਮਾਂ ਬਾਪ ਦਾ ਫਰਜ਼ ਬਣਦਾ ਐਜੂਕੇਟ ਕਰਨਾ ਬੱਚਿਆਂ ਨੂੰ ਸੋ ਤੁਸੀਂ ਮੈਨੂੰ ਕਿਹਾ ਅੱਜ ਜੇ ਮੈਂ ਪੁੱਛਿਆ ਨਾ ਵੀ ਪਾਕੇ ਰੱਖਣੀ ਚਾਹੀਦੀ ਬਹੁਤਿਆਂ ਨੇ ਕਹਿਣਾ ਜੀ ਸਾਨੂੰ ਰਿਸਪੈਕਟ ਇਹੀ ਕਹਿੰਦੇ ਵੀ ਇਹਦਾ ਮਤਲਬ ਜਿਹੜੇ ਸਾਰੀ ਦੁਨੀਆ ਡਿਸਰਿਸਪੈਕਟਫੁਲ ਹੋ ਗਿਆ ਉਹ ਬੱਚੇ ਨੇ ਇੱਕ ਸੋਚਣਾ ਕਹਿਣਾ ਅੱਛਾ ਤੁਸੀਂ ਕਹਿੰਦੇ ਵੀ ਜੇ ਦੂਜੇ ਲੋਕ ਡਿਸਰਿਸਪੈਕਟਫੁਲ ਹੋ ਗਿਆ ਨਹੀਂ ਨਹੀਂ ਇਹ ਦਸਤਾਰ ਲਈ ਖੋਪੜੀਆਂ ਤਾਰੀਆਂ ਗਈਆਂ ਇਹ ਦਸਤਾਰ ਵਾਸਤੇ ਸ਼ਹੀਦੀਆਂ ਦਿੱਤੀਆਂ ਗਈਆਂ ਇਹ ਤਾਂ ਬਹੁਤ ਡੂੰਘਾ ਰੀਜ਼ਨ ਆ ਕਿ ਉਹ ਦਸਤਾਰ ਇੰਪੋਰਟੈਂਟ ਆ ਆਪਾਂ ਇਹਨੂੰ ਥੋੜ੍ਹੀ ਜਿਹੀ ਸੋਚੀਏ ਸੋ ਮੈਂ ਇੱਥੇ ਸਮਾਪਤੀ ਕਰਦਾ ਬੋਲਦਿਆਂ ਤੋਂ ਭੁੱਲ ਚੁੱਕ ਮਾਫ਼ ਕਰਨੀ ਐਨੀਬਡੀ ਵੁੱਡ ਲਾਈਕ ਟੂ ਆਸਕ ਅ ਕੁਐਸਚਨ ਐਸ ਡਿਫੀਕਲਟ ਐਸ ਯੂ ਵਾਂਟ ਆਈ ਐਮ ਹੈਪੀ ਟੂ ਫੀਲ ਦੈਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮੈਂ ਹੈਵਨ ਹੈਲਥ ਦੀ ਗੱਲ ਕੀਤੀ ਸੀ ਨਾ ਮਹਾਰਾਜ ਪਾਣੀ 'ਚ ਕਹਿੰਦੇ ਕਿਹਾ ਨਾਲ ਕਿ ਸਵਰਗ ਵਿਚਾਰਾ ਸੰਤਨ ਦੋ ਰਾਤੇ ਬਾਣੀ ਕਿਹਾ ਨਾਲ ਕਿ ਸਵਰਗ ਵਿਚਾਰਾ ਸੰਤਨ ਦੋ ਰਾਤੇ ਜਿਹੜਾ ਰੱਬ ਦਾ ਪਿਆਰਾ ਉਹ ਨਰਕ ਨੂੰ ਵੀ ਰੱਦ ਕਰ ਦਿੰਦਾ ਤਾਂ ਸਵਰਗ ਨੂੰ ਵੀ ਕਿਉਂਕਿ ਉਹਨੂੰ ਸਵਰਗ ਹੀ ਮਰ ਜਾਂਦਾ ਆਪਣੇ ਜੀਵਨ ਦੇ ਵਿੱਚ ਹੀ ਸੱਚਖੰਡ ਦੇ ਵਿੱਚ ਤੁਸੀਂ ਮਰਨ ਤੋਂ ਬਾਅਦ ਨਹੀਂ ਪਹੁੰਚ ਸਕਦੇ ਸੱਚਖੰਡ ਦੇ ਵਿੱਚ ਮਨੁੱਖੀ ਜਨਮ 'ਚ ਹੀ ਪਹੁੰਚੋਗੇ ਤੁਸੀਂ ਤੁਹਾਡੀ ਅਵਸਥਾ ਉੱਥੇ ਚਲ ਜਾਊਗੀ ਕਿਉਂਕਿ ਮਰਨ ਤੋਂ ਬਾਅਦ ਭਗਤੀ ਕਿਵੇਂ ਕਰਨੀ ਹੈ ਭਗਤੀ ਤਾਂ ਕਰਨੀ ਸੀ ਤੁਸੀਂ ਜੀਤੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਰਾਮ ਕਲੀ ਬੇਨਤੀ ਆ ਕਿ ਤੁਸੀਂ ਹੁਕਮ ਦੀ ਗੱਲ ਕੀਤੀ ਆ ਕਿ ਸਾਰਾ ਬ੍ਰਹਿਮੰਡ ਸਾਰੇ ਜੀਵ ਜੀਵ ਜੰਤੂ ਹੁਕਮ ਵਿੱਚ ਵਾ ਔਰ ਵਿਵੇਕ ਬੁੱਧੀ ਵੀ ਗੱਲ ਕੀਤੀ ਆ ਕਿ ਮਨੁੱਖ ਅਵਰ ਜੋਨ ਤੇਰੀ ਬਨਿਹਾਰੀ ਇਸ ਧਰਤੀ 'ਤੇ ਤੇਰੀ ਸਰਦਾਰ ਹੈ ਉਹ ਕਿਉਂ ਨਹੀਂ ਉਸ ਮਾਲਕ ਦੇ ਹੁਕਮ ਵਿੱਚ ਆ ਰਿਹਾ ਕਿਉਂ ਨਹੀਂ ਵਿਵੇਕ ਮਹਾਰਾਜ ਨੇ ਕਿਹਾ ਜੇ ਕੋ ਗੁਰ ਤੇ ਵੇਮੁਖ ਹੋਵੇ ਬਿਨ ਸਤਿਗੁਰ ਮੁਕਤਨਾ ਪਾਵੇ ਮੁਕਤਨਾ ਹੋਰ ਤਾਂ ਕੋਈ ਪੁੱਛੋ ਵਿਵੇਕੀਆਂ ਜਾਏ ਵਿਵੇਕੀਆਂ ਨਾਲ ਮਹਾਰਾਜ ਨੇ ਸ਼ਬਦ ਵਰਤਿਆ ਜਿਹੜੇ ਤੁਸੀਂ ਕਿਹਾ ਕਿ ਜਿਹੜੇ ਸੋਚ ਵਿਚਾਰ ਕੇ ਖਾਂਦੇ ਆ ਪਹਿਨਦੇ ਆ ਸੰਸਾਰ ਵਿੱਚ ਵਿਚਰਦੇ ਆ ਉਹ ਵਿਵੇਕੀ ਆ ਨਾ ਕਿ ਆਪਣਾ ਕਮੰਡਲ ਵੱਖਰਾ ਲੈ ਕੇ ਵਿਵੇਕੀ ਠੀਕ ਪਰ ਮਨੁੱਖ ਜੋ ਹੈ ਉਹ ਕਿਉਂ ਖਾਸ ਕਰਕੇ ਗੁਰੂ ਦਾ ਸਿੱਖ ਸਾਨੂੰ ਮਹਾਰਾਜ ਨੇ ਐਡਾ ਵੱਡਾ ਇਹ ਬਖਸ਼ਿਆ ਹੈ ਦਾਤਾ ਜਾਂ ਸਪੇਸ ਵਿੱਚ ਜਾ ਕੇ ਵੀ ਗੁਰੂ ਨਾਨਕ ਨੂੰ ਉਹ ਯਾਦ ਕਰ ਰਹੇ ਨੇ ਸਪੇਸ ਵਿੱਚ ਜਾ ਕੇ ਵੀ ਅਸੀਂ ਕਿਉਂ ਨਹੀਂ ਇਹਦੇ ਹੁਕਮ ਵਿੱਚ ਆ ਰਹੇ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਇੱਕ ਦੇਹ ਦੇ ਹੁਕਮ ਵਿੱਚ ਜ਼ਿਆਦਾ ਆ ਰਹੇ ਹਾਂ ਇੱਕ ਸ਼ਬਦ ਦੇ ਹੁਕਮ ਤੋਂ ਪਰੇ ਜਾ ਕੇ ਉਸੇ ਦਰਬਾਰ ਵਿੱਚ ਬੈਠ ਕੇ ਅਸੀਂ ਉਸਦੇ ਹੁਕਮ ਦੀਆਂ ਧੱਜੀਆਂ ਉਡਾ ਰਹੇ ਹਾਂ ਕਿ ਇਹ ਸਾਡੀ ਵਿਵੇਕ ਬੁੱਧ ਸਾਨੂੰ ਕਦ ਪ੍ਰਾਪਤ ਹੋਵੇਗੀ ਅਸੀਂ ਕਿਉਂ ਦੇਹਾਂ ਦੇ ਮਗਰ ਲਾ ਕੇ ਜੋ ਉਹ ਹੁਕਮ ਕਰਦੇ ਆ ਜੋ ਪਹਿਨਣ ਨੂੰ ਕਹਿੰਦੇ ਆ ਜੋ ਖਾਣ ਨੂੰ ਕਹਿੰਦੇ ਆ ਜੋ ਮਰਿਆਦਾ ਨੂੰ ਕਹਿੰਦੇ ਆ ਅਸੀਂ ਉਸ ਦੇਹ ਦਾ ਹੁਕਮ ਮੰਨ ਰਹੇ ਹਾਂ ਜੇ ਉਹ ਦੇਹ ਨੇ ਕਹਿਤਾ ਲੇਕਿਨ ਜੇ ਗੁਰੂ ਦਾ ਹੁਕਮ ਆ ਗੁਰੂ ਸ਼ਬਦ ਦੇ ਵਿੱਚ ਹਰੇਕ ਪਾਸੇ ਉਹਨੂੰ ਨਹੀਂ ਮੰਨ ਰਿਹਾ ਮੈਂ ਕਹਿੰਦਾ ਇਹਦਾ ਕਾਰਨ ਇਹੀ ਹੈ ਨਾ ਬਹੁਤ ਵਧੀਆ ਸਵਾਲ ਪੁੱਛਿਆ ਭਾਜੀ ਨੇ ਜਿੱਥੇ ਸਾਨੂੰ ਮਹਾਰਾਜ ਨੇ ਬੁੱਧ ਵਿਵੇਕ ਦੀ ਸ਼ਕਤੀ ਦਿੱਤੀ ਹੈ ਨਾ ਉੱਥੇ ਸਾਡਾ ਮਨ ਦੂਜੇ ਪਾਸੇ ਵੀ ਜਿੱਦਾਂ ਹੁਣ ਮੈਂ ਪਸ਼ੂਆਂ ਦੀ ਗੱਲ ਕੀਤੀ ਸੀ ਨਾ ਪਸ਼ੂਆਂ ਦੇ ਵਿੱਚ ਪੰਜ ਚੋਰ ਹੈ ਨਹੀਂ ਪਸ਼ੂ ਪਸ਼ੂ ਹੀ ਆ ਉਹ ਪਸ਼ੂ ਹੁਣ ਇੱਕ ਸ਼ੇਰ ਆ ਨਾ ਸ਼ੇਰ ਜਦੋਂ ਭੁੱਖਾ ਤਾਂ ਉਹ ਖਾਣਾ ਖਾਂਦਾ ਜਦੋਂ ਰੱਜਿਆ ਨਾ ਉਹ ਸੌਂ ਜਾਂਦਾ ਪਰ ਮਨੁੱਖ ਆ ਜਦੋਂ ਰੱਜਿਆ ਵੀ ਆ ਉਹ ਫਿਰ ਵੀ ਕਹਿੰਦਾ ਮੈਂ ਭੁੱਖ ਖਾਈ ਜਾਵਾਂ ਸੋ ਇਹ ਸਾਡੀ ਤੁਸੀਂ ਕਹਿੰਦੇ ਇਸ ਇੱਕ ਸ਼ਕਤੀ ਜਿਹੜੀ ਸਾਨੂੰ ਦਿੱਤੀ ਨਾ ਉਹ ਸ਼ਕਤੀ ਸਾਨੂੰ ਉੱਧਰ ਵੀ ਲੈ ਜਾਂਦੀ ਤਾਂ ਉੱਧਰ ਵੀ ਲੈ ਜਾਂਦੀ ਆ ਸੋ ਵੀ ਹੈਵ ਆਲਵੇਜ਼ ਟੂ ਇਹਨੂੰ ਕਹਿੰਦੇ ਫਰੀ ਵਿਲ ਵੀ ਕਹਿ ਦਿਓ ਸਾਨੂੰ ਇੱਕ ਫਰੀ ਵਿਲ ਦਿੱਤੀ ਰੱਬ ਨੇ ਵੀ ਕੈਨ ਮੇਕ ਦੋਜ਼ ਚੋਇਸਿਸ ਹੁਣ ਇੱਕ ਬੰਦਾ ਗੁਰਘਰ ਦਾ ਗੁਰਦੁਆਰੇ ਆਉਂਦਾ ਇੱਕ ਬੰਦਾ ਵਾਪਸ ਜਾਂਦਾ ਉਹ ਵੀ ਮਨੁੱਖ ਹੈ ਤਾਂ ਉਹ ਵੀ ਮਨੁੱਖ ਆ ਸੋ ਇੱਕ ਤਾਂ ਹੈਗੇ ਆ ਉਹਨਾਂ ਦੇ ਚੋਇਸਿਸ ਜਿਹੜੇ ਬਣਾਉਂਦੇ ਆ ਪਰ ਇੱਥੇ ਮੈਂ ਹੰਸ ਆਫ ਇਫ ਯੂ ਟਨ ਦ ਲੋਟਰੀ ਲੈਟਸ ਬੀ ਆਨੈਸਟ ਹੰਸ ਆਫ ਜੇ ਤੁਸੀਂ ਕਦੇ ਲੋਟਰੀ 'ਚ ਅਗਰ ਕਦੇ ਖਰੀਦਿਆ ਹੋਵੇ ਮੈਂ ਵੀ ਇੱਕ ਦੋ ਵਾਰੀ ਖਰੀਦਿਆ ਉੱਦਾਂ ਜੇ ਮੈਂ ਮੈਨੂੰ ਪਤਾ ਮੈਂ ਜਿੱਤਣਾ ਨਹੀਂ ਪਰ ਮੈਂ ਖਰੀਦ ਲਿਆ
Hands up, come on, let's be honest. Have you? You know the chances of winning the lottery is virtually zero. In fact, can they tell you heart attack the other chance? Heart attack the other chance. But to see, you know, lottery ticket Lenin, Petri Entijal Kadabi menu, Ajit, very jet, very irony. But math will heart attack the Galdasi with one who the other people see in the Japan, they will call heart attack for you. Also, you can sort of money time, you see Soka Rasta, shortcut Labadayan. ਇਹ ਕਮਜ਼ੋਰੀ ਹੈ ਸਾਇੰਟਿਸਟ ਵੀ ਕਹਿੰਦੇ ਆ ਇਨਫੈਕਟ ਸਮ ਆਫ ਦ ਨਿਊ ਥਿਊਰੀਜ਼ ਆ ਜਿਹੜੇ ਆ ਇਕਨੋਮਿਕ ਕ੍ਰਾਈਸਿਸ ਹੋਈ ਹੈ ਨਾ ਜਦੋਂ ਐਰੋਪਲੇਨ ਕ੍ਰੈਸ਼ ਹੁੰਦੇ ਇਹ ਵੀ ਇਸੇ ਕਰਕੇ ਆ ਕਿ ਬੰਦਾ ਜਿਹੜਾ ਨਾ ਉਹਦੀ ਮੱਤ ਜਿਹੜੀ ਦੂਜੇ ਪਾਸੇ ਚੱਲਦੀ ਆ ਇਆਣੀ ਮੱਤ ਇਹਨੂੰ ਬਾਣੀ 'ਚ ਵੀ ਆ ਇਆਣਾ ਇਆਣਾ ਇਹਨੂੰ ਕਿਸੇ ਮੱਤ ਕਮਲੀ ਮੱਤ ਜਪੀ ਵੀ ਸੋ ਇਹ ਸਾਡੇ 'ਚ ਮਨੁੱਖੀ ਜਨਮ ਦੀ ਜੇ ਪੜਾਈ ਸੀਗਾ ਵੀ ਸਾਨੂੰ ਬੁੱਧ ਵਿਵੇਕ ਮਿਲ ਸਕਦਾ ਦੂਜਾ ਜਿਹੜਾ ਸਾਨੂੰ ਪਨਿਸ਼ਮੈਂਟ ਆ ਵੀ ਅਸੀਂ ਦੂਜੇ ਪਾਸੇ ਵਿੱਚ ਜਾਂਦੇ ਹਾਂ ਸੋ ਇਹ ਹੈ ਪ੍ਰੋਬਲਮ ਇਹ ਇਸੇ ਕਰਕੇ ਕੋਈ ਵਿਰਲੇ ਕਿਨੇ ਬਾਰਾਂ ਕਿਤੇ ਕੋਈ ਵਿਰਲਾ ਹੀ ਹੁੰਦੇ ਆ ਜਿਹੜੇ ਲੰਘ ਜਾਂਦੇ ਆ ਬੁੱਧ ਬਵਿੱਕੀ ਬਹੁਤ ਹੀ ਮੇਰੇ ਵਰਗੇ ਫਸੀ ਜਾਂਦੇ ਆ ਤੁਹਾਡੀ ਗੱਲ ਬਿਲਕੁਲ ਠੀਕ ਆ ਸੋ ਸਾਡਾ ਕੀ ਫਰਜ਼ ਬਣਦਾ ਸਾਡਾ ਫਰਜ਼ ਬਣਦਾ ਵੀ ਜੇ ਕੋਈ ਇੱਕ ਪਾਸੇ ਜਾਂਦਾ ਉਹਨਾਂ ਨੂੰ ਕੰਡੈਮ ਨਾ ਕਰੀਏ ਅਸੀਂ ਸਮਝੀਏ ਵੀ ਸਾਜੇ 'ਚ ਵੀ ਉਹੀ ਕਮਜ਼ੋਰੀਆਂ ਜੇ ਮੈਂ ਲੋਟਰੀ ਟਿਕਟ ਲੈਂਦਾ ਤਾਂ ਉਹਨਾਂ 'ਚ ਵੀ ਉਹੀ ਸੋਚ ਆ ਵੀ ਸ਼ਾਇਦ ਬਾਬਾ ਆ ਗਿਆ ਤਾਂ ਮੇਰੀ ਲੋਟਰੀ ਨਿਕਲ ਜਾਊਗੀ ਉਹੀ ਆ ਲੋਟਰੀਆਂ ਆਪਾਂ ਲੋਟਰੀ ਟਿਕਟ ਤਾਂ ਬਾਬੇ ਨੂੰ ਪੈਸੇ ਦਿੰਦੇ ਹਾਂ ਪਰ ਉਹਦੀ ਲੋਟਰੀ ਨਹੀਂ ਨਿਕਲਣੀ ਨਾ ਹੀ ਤਾਂ ਸਾਡੀ ਕਦੇ ਕੋਈ ਹੈ ਇੱਥੇ ਲੋਟਰੀ ਜਿੱਤੀ ਆ ਹਾਂ ਜੋ ਤੁਸੀਂ ਵੋਨ ਦਾ ਲੋਟਰੀ ਬਸ ਫਿਰ ਵੀ ਅਸਾਂ ਦੇਖ ਹਾਂ ਕੋਈ ਖਰੀਦੀ ਜਾਂਦੇ ਟਿਕਟ ਸੋ ਇਹ ਤੁਹਾਡੀ ਗੱਲ ਬਿਲਕੁਲ ਠੀਕ ਆ ਸੋ ਇਹਦੇ 'ਚ ਸੰਗਤ ਦੀ ਲੋੜ ਆ ਇਹਦੇ 'ਚ ਗੁਰਮੁੱਖਾਂ ਦੀ ਲੋੜ ਆ ਵਿਚਾਰ ਦੀ ਲੋੜ ਆ ਗੋਸ਼ਟੀ ਦੀ ਲੋੜ ਆ ਹੁਣ ਅਸੀਂ ਗੋਸ਼ਟੀ ਕੀਤੀ ਸ਼ਾਇਦ ਤੁਸੀਂ ਅੱਜ ਤੋਂ ਲੋਟਰੀ ਟਿਕਟ ਨਾ ਲਉਂਗੇ ਬਸ ਇੰਨੀ ਗੱਲ ਹੈਗੀ ਆ ਪਰ ਫਿਰ ਵੀ ਆਪਾਂ ਲੈ ਲੈਣੀ ਆ ਕਿਉਂਕਿ ਸਾਡੀ ਹੁਣ ਜਿਹੜੇ ਪਖੰਡੀਆਂ ਕੋਲ ਜਾਂਦੇ ਵੀ ਉਹਨਾਂ ਨੂੰ ਵੀ ਦੱਸੋ ਉਹ ਕਹਿੰਦੇ ਹਾਂ ਪਖੰਡੀਆਂ ਕੋਲ ਨਹੀਂ ਜਾਣਾ ਚਾਹੀਦਾ ਫਿਰ ਵੀ ਚਲ ਜਾਂਦੇ ਆ ਉਹਨੂੰ ਥੋੜ੍ਹਾ ਸ਼ੰਕਾ ਆਉਂਦਾ ਵੀ ਸ਼ਾਇਦ ਕੁਛ ਮਿਲ ਜਾਊਗਾ ਇੱਥੋਂ ਪਰ ਜਿਹਨੂੰ ਸ਼ੰਕਾ ਹੋਵੇ ਉਹਨੂੰ ਫਿਰ ਗੁਰੂ ਗ੍ਰੰਥ ਸਾਹਿਬ 'ਚ ਵਿਸ਼ਵਾਸ ਨਹੀਂ ਹੈਗਾ ਜੇ ਖਜ਼ਾਨਾ ਇੱਥੇ ਹੈ ਤਾਂ ਤੁਸੀਂ ਤੁਹਾਨੂੰ ਸ਼ੰਕਾ ਨਹੀਂ ਹੋਣਾ ਚਾਹੀਦਾ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੋਰ ਥਾਂ ਜਾਣ ਦੀ ਲੋੜ ਨਹੀਂ ਫਿਰ ਪਰ ਕਮਜ਼ੋਰੀ ਹੈ ਸਾਡੀ ਇਸੇ ਕਰਕੇ ਲੀਡਰਾਂ ਨੂੰ ਵੀ ਤੁਸੀਂ ਲੀਡਰ ਬਣਾਓ ਤਾਂ ਤੁਸੀਂ ਉਹਨੂੰ ਖਿੱਚ ਕੇ ਲਿਆ ਕਰੋ ਕਈ ਸਾਧ ਵੀ ਹੈ ਨਾ ਸੰਤ ਵੀ ਔਰ ਜਿੰਨੇ ਵੀ ਸਾਧ ਆ ਉਹ ਚੰਗੇ ਹੀ ਹੁੰਦੇ ਸ਼ੁਰੂ ਤੇ ਹੁਣ ਟਕਸਾਲਾਂ ਜਿੰਨੀਆਂ ਜੇ ਜਥੇਬੰਦੀਆਂ ਜਿਹੜੇ ਡੇੜੇ ਆ ਉਹ ਕਈ ਅੱਡ ਅੱਡ ਕੇ ਉਹ ਲੜ ਪੈਂਦੇ ਜਦੋਂ ਬਾਬਾ ਮਰ ਜਾਂਦਾ ਕਿਉਂਕਿ ਉਹ ਦੂਜੀ ਗੱਲ ਆ ਜਾਂਦੀ ਬੱਚ ਪਹਿਲਾਂ ਤਾਂ 25 ਸਾਲ ਲਗੋਟਾ ਉਹ ਜਿਹੜਾ ਹੁੰਦਾ ਲੋਟਾ ਗੜਬਾਈ ਹੁੰਦਾ ਉਹ 25 ਸਾਲ ਬਾਅਦ ਰਾਮ ਰਾਮ ਵਾਹਿਗੁਰੂ ਕਰਦਾ ਤਾਂ 25 ਸਾਲ ਬਾਅਦ ਫਿਰ ਉਹ ਬਦਮਾਸ਼ ਬਣ ਜਾਂਦਾ ਕਿਉਂਕਿ ਪੈਸੇ ਜ਼ਮੀਨਾਂ ਉਹ ਚੀਜ਼ ਸੋ ਨੈਵਰ ਐਵਰ ਥਿੰਕ ਵੀ ਮੈਂ ਅਸੀਂ ਪਹੁੰਚ ਗਏ ਹਾਂ ਇੱਥੇ ਤੱਕ ਵੀ ਕਈ ਆ ਵੀ ਜਿਹੜੇ ਇੱਕ ਵਾਰੀ ਮਸਕੀਨ ਸਾਹਿਬ ਨੇ ਗੱਲ ਕੀਤੀ ਸੀਗੀ ਕਹਿੰਦਾ ਵੀ ਇੱਕ ਸਾਧ ਸੀਗਾ ਉਹਨੇ ਇੰਨੀ ਸ਼ਕਤੀ ਲੈ ਲਈ ਸੀ ਉਹ ਪਾਣੀ ਦੇ ਤਰ ਲੈਂਦਾ ਸੀਗਾ ਅਤੇ ਉਹ ਸਾਧ ਨੇ ਐਲਾਨ ਕਰਤਾ ਵੀ ਮੈਂ ਅੱਜ ਤੁਹਾਨੂੰ ਦਿਖਾਉਂਦਾ ਮੈਂ ਉਹ ਪਾਣੀ ਤਰ ਲੈਂਦਾ ਤਾਂ ਜਦੋਂ ਗਿਆ ਡੁੱਬ ਕੇ ਮਰ ਗਿਆ ਵਿਚਾਰਾ ਉਹ ਤਰਨਾ ਨਹੀਂ ਆਉਂਦਾ ਸੀ ਉਹਨੂੰ ਕਿਉਂਕਿ ਉਹ ਕਹਿੰਦਾ ਹੋਮੇ ਆ ਗਈ ਸੀ ਉਹਦੇ 'ਚ ਉਹਨੇ ਇੰਨੀ ਸ਼ਕਤੀ ਲੈ ਲਈ ਸੀ ਹੋਮੇ ਆ ਕੇ ਉਹ ਸਾਰੀ ਸ਼ਕਤੀ ਗਈ ਖੂਜ ਸੋ ਯੂ ਨੋ ਇਟਸ ਵੈਰੀ ਇੰਪੋਰਟੈਂਟ ਹੁਣ ਕੋਈ ਪੀ ਐਚ ਡੀ ਲੈ ਸਕਦਾ ਉਹ ਵੀ ਗਲਤੀ ਕਰਦੇ ਤਾਂ ਪੀ ਐਚ ਡੀ ਵੀ ਖੂਜ ਗਈ ਸੋ ਅਰਦਾਸ ਕਦੇ ਅਸੀਂ ਕਰਦੇ ਹਾਂ ਹੁਣ ਇਹ ਵੀ ਸੰਗਤ ਜੀ ਅਰਦਾਸ ਕਰਦੇ ਨਾ ਹੋਰ ਕਿਸੇ ਦੀ ਨਹੀਂ ਅਰਦਾਸ ਕਰਦੇ ਤੁਸੀਂ ਆਪਣੀ ਦੀ ਕਰਦੇ ਹਾਂ ਆਪਣਾ ਮਨ ਨੂੰ ਸਮਝਾਉਂਦੇ ਹਾਂ ਇਹੀ ਅਰਦਾਸ ਆ ਮਨ ਨੂੰ ਸਮਝਾਉਣਾ ਬਸ ਹਾਂਜੀ ਹੋਰ ਕੋਈ ਲਾਸਟ ਗੁੱਡ ਕੁਐਸਚਨ ਨਾ Now there's so many different red mariadas and there's so many different jathebandis and I don't understand like how come like there's a division within Sikhi itself like you know when Guru Nanak Dev Ji introduced Sikhi to you know to avoid any form of discrimination and like from Gurnam Singh to form Khalsa Panth I don't understand. Okay, I'll tell you, you're never going to resolve doctrinal issues. Bhai Sahib, can you repeat the question please? Yeah, well the question is we've got so many divisions, so many different ways of interpreting what Sikhi is. How can we resolve that, yeah? And I will say you will never resolve it. ਇੱਕ ਘਰ ਦੇ ਵਿੱਚ ਚਾਰ ਭਰਾਵਾਂ ਦੇ ਚਾਰ ਵੱਖਰੇ ਵੱਖਰੇ ਹੁੰਦੇ ਆ ਉਹ ਇੱਕੋ ਹੀ ਮਾਂ ਦੇ ਕੁੱਖ ਤੋਂ ਪੜ੍ਹੇ ਆ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਗੁਰੂਆਂ ਦੇ ਨਾਲ ਵੀ ਗਦਾਰੀਆਂ ਕਰਦੇ ਸੀ ਲੋਕ ਗੁਰੂ ਨਾਨਕ ਨੂੰ ਵੀ ਕਮਲਾ ਕਿਹਾ ਗਿਆ ਸੀ ਪਾਗਲ ਕਿਹਾ ਗਿਆ ਸੀਗਾ ਅਤੇ ਧੀਰ ਮਲੀਆਂ ਦੇ ਬਾਰੇ ਪਤਾ ਹੀ ਹੈ ਰਾਮ ਰਾਈਆਂ ਦੇ ਬਾਰੇ ਸੋ ਈਵਨ ਐਟ ਦ ਟਾਈਮਸ ਆਫ ਦ ਗੁਰੂਜ਼ ਵੈਨ ਦੇ ਵਰ ਦੇਅਰ ਪੀਪਲ ਸਟਿਲ ਡਿਸਐਗਰੀਡ ਵਿਦ ਦਮ ਸੋ ਇਫ ਦੇ ਕੁਡਨਟ ਰਿਜ਼ੋਲਵ ਦੈਟ ਵੀ ਨਾਟ ਗੋਇੰਗ ਟੂ ਡੂ ਦੈਟ ਜਿੱਥੇ ਤੱਕ ਖਾਲਸੇ ਦੀ ਗੱਲ ਆ ਇੱਕ ਅਸੀਂ ਪਰਿਵਾਰ ਹਾਂ ਨਾ ਖਾਲਸਾ ਜਿਹੜਾ ਸਰਬੱਤ ਖਾਲਸਾ ਸੀਗਾ ਜਿਸ ਦੇ ਨਾਲ ਸਾਰੀਆਂ ਸਿੱਖ ਜਿਹੜੀਆਂ ਮਿਸਲਾਂ ਸੀਗੀਆਂ
ਜਾਂ ਜਥੇਬੰਦੀਆਂ ਸੀ ਇਹਨਾਂ ਨੂੰ ਇਕੱਠੇ ਉਦੋਂ ਕੀਤਾ ਜਾਂਦਾ ਸੀ ਜਦੋਂ ਸਿੱਖ ਖਾਲਸੇ ਪੰਥ ਨੂੰ ਬਹੁਤ ਵੱਡਾ ਖਤਰਾ ਸੀ, ਇਹਦੀ ਜਾਨ ਦਾ ਖਤਰਾ ਸੀਗਾ, ਅਤੇ ਉਦੋਂ ਸਿੱਖ ਇਕੱਠੇ ਹੋ ਜਾਂਦੇ ਸੀਗੇ। ਜਿਹਦਾ ਰਾਜਵਾਣੇ ਦਾ ਕੇਸ ਸੀ ਨਾ, ਉਦੋਂ ਆਪਾਂ ਇਕੱਠੇ ਹੋ ਗਏ ਸੀਗੇ, 84 'ਚ ਇਕੱਠੇ ਹੋ ਗਏ ਸੀ। ਸੋ ਆਪਾਂ ਬਹੁਤਾ ਨਾ ਜ਼ੋਰ ਲਾਈਏ, ਨਾਟ ਟੂ ਵੇਸਟ ਟੂ ਮਚ ਟਾਈਮ ਇਨ ਡੋਕਟ੍ਰਾਈਨਲ ਡਿਬੇਟ। ਸੋ ਕਰਨੀ ਚਾਹੀਦੀ, ਵਿਚਾਰ ਕਰਨੀ ਚਾਹੀਦੀ ਜਿੱਦਾਂ ਆਪਾਂ, ਪਰ ਪਿਆਰ ਦੇ ਨਾਲ। ਹੁਣ ਦਸਮ ਗ੍ਰੰਥ ਦਾ ਬੜਾ ਰੌਲਾ ਪਿਆ ਨਾ, ਜੇ ਕੋਈ ਹੱਕ 'ਚ ਆ ਤਾਂ ਕਹਿੰਦੇ ਜੀ ਇਹ ਇਹ ਪਖੰਡੀ ਲੋਕ ਆ, ਜਿਹੜੇ ਖਿਲਾਫ਼ ਆ ਉਹ ਕਹਿੰਦੇ ਇਹ ਨਾਸਤਕ ਲੋਕ ਆ। ਦੇਖੋ ਮੈਂ ਕਹਿੰਦਾ ਕੋਈ ਵੀ ਲਿਖਤ ਹੋਵੇ ਉਹਨੂੰ ਵਿਚਾਰਨਾ ਚਾਹੀਦਾ। ਜੇ ਤੁਸੀਂ ਇਹ ਮੰਨ ਮੈਂਟਲ 'ਚ ਲੈ ਲਓ, ਫਿਰ ਮੈਂ ਤਾਂ ਕਿਸੇ ਵੀ ਬਾਣੀ ਦੇ ਖਿਲਾਫ਼ ਨਹੀਂ ਹੈਗਾ, ਮੈਂ ਤਾਂ ਗੀਤਾ ਦੇ ਖਿਲਾਫ਼ ਵੀ ਹੈ ਨਹੀਂ, ਮੈਂ ਕੁਰਾਨ ਸ਼ਰੀਫ਼ ਆਈ ਹੂੰ, ਆਮ ਨਾਟ ਅਗੇਂਸਟ ਕੁਰਾਨ ਸ਼ਰੀਫ਼, ਆਈ ਹੂੰ ਅਗੇਂਸਟ ਕੁਰਾਨ ਸ਼ਰੀਫ਼, ਫਿਰ ਮੈਂ ਦਸਮ ਗ੍ਰੰਥ ਦੇ ਖਿਲਾਫ਼ ਕਿੱਦਾਂ ਹੋ ਸਕਦਾ? ਠੀਕ ਹੈ, ਦਫਾ ਜੇ ਮੈਂ ਖਿਲਾਫ਼ ਹੁੰਦਾ ਇਹਦਾ ਮਤਲਬ ਮੇਰੀ ਕਠੋਰਪੁਣਾ ਮੇਰੇ ਵਿੱਚ ਉਹ ਬੁੱਧ ਵਿਵੇਕ ਵਾਲੀ ਗੱਲ ਨਹੀਂ ਹੋਈ। ਸੋ ਦਸ ਦਾ ਫਸਟ ਥਿੰਗ, ਆਈ ਥਿੰਕ ਵੀ ਹੈਵ ਟੂ ਡਿਸਿਪਲਿਨ ਆਰ ਮਾਈਂਡ। ਜੇ ਅਸੀਂ ਡਿਵੀਜ਼ਨਸ ਕੱਢਦੀ ਹੈ ਤਾਂ ਡਿਵੀਜ਼ਨ ਨਿਕਲ ਜਾਂਦੇ ਹਾਂ। ਸੋ ਜਿਹੜੇ ਮਰਿਆਦਾ ਦੀ ਗੱਲ ਆਪਾਂ ਬੈਠ ਕੇ ਵਿਚਾਰ ਕਰ ਸਕਦੇ ਹਾਂ, ਅਨਚੇ ਕੋ ਯੂ ਕੈਨ ਫੇਸ ਆਊਟ, ਕਿਉਂਕਿ ਨੰਗੇ ਆਵੇ ਨੰਗੇ ਜਾਣਾ ਉਹ ਕਿਸੇ ਕੋਲ ਰਾਜਾ ਲਾਣਾ, ਤੁਸੀਂ ਆਪ ਨੰਗੇ ਆਏ, ਯੂ ਕਮ ਟੂ ਦਿਸ ਵਰਲਡ ਔਨ ਯੂਰ ਓਨ, ਕੋਈ ਕੱਪੜਾ ਨਹੀਂ, ਕੋਈ ਕੁਛ ਨਹੀਂ, ਕੋਈ ਆਈਡੀਓਲੋਜੀ ਨਹੀਂ ਹੈਗੀ, ਯੂ ਗੋ ਔਨ ਯੂਰ ਓਨ। ਸੋ ਯੂ ਹੈਵ ਟੂ ਸੇ ਵਟ ਇਜ਼ ਇਟ ਮੀਨ ਫੋਰ ਯੂ, ਇਟ ਫੋਰ ਯੂ ਵਾਕਿੰਗ ਦਿਸ ਪਾਥ ਯੋਰਸੈਲਫ, ਯਾ, ਐਂਡ ਐਸ ਲੌਂਗ ਐਸ ਯੂ ਹੈਵ ਦੈਟ ਮੈਂਟੈਲਿਟੀ ਯੂ ਵਿਲ ਬੀ ਓਕੇ। ਵਨ ਆਫ ਦ ਲੈਸਨਸ ਆਈ ਲਰਨ ਵਰਕਿੰਗ ਇਨ ਸਿੱਖ ਚੰਦ, ਯੂ ਹੈਵ ਟੂ ਬੀ ਵੈਰੀ ਡਿਪਲੋਮੈਟਿਕ। ਜਦੋਂ ਆਪਾਂ ਪ੍ਰੋਗਰਾਮ ਕਰਦੇ ਹੁੰਦੇ ਹਾਂ ਨਾ, ਕਿਉਂਕਿ ਹਰੇਕ ਕਿਸਮ ਦਾ ਉੱਥੇ ਬੰਦਾ ਹੁੰਦਾ, ਅਤੇ ਜੇ ਤੁਸੀਂ ਡਿਪਲੋਮੇਸੀ ਨਾ ਵਰਤੋ ਤਾਂ ਤੁਹਾਨੂੰ ਉੱਥੇ ਇਹਨਾਂ ਨੇ ਉੱਥੇ ਫਤਿਹ ਕਰ ਦੇਣਾ। ਸੋ ਇਹ ਮੈਂ ਲੈਸਨ ਸਿੱਖਿਆ, ਮੈਂ ਆਪ ਵੀ ਇੱਦਾਂ ਦਾ ਹੁੰਦਾ ਸੀਗਾ, ਐਸੀ ਗੱਲ ਨਹੀਂ, ਮੈਂ ਲੈਸਨ ਦੇਖਿਆ ਕਿ ਸਾਨੂੰ ਹਮਨੇ ਚੰਗੇ ਪੁਰਾਣੇ ਕੋਈ ਪ੍ਰਣਵਤ ਨਾਨਕ ਤਾਰੇ ਸੋਏ, ਇਹ ਸਿੱਖੀ ਆ। ਤੁਸੀਂ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਆਪਣੇ ਜਿਹੜੇ ਬਿਲਕੁਲ ਅਗੇਂਸਟ ਗੁਰੂ ਨੇ ਉਹਨਾਂ ਦੇ ਨਾਮ ਬੈਠ ਕੇ ਗੋਸ਼ਟੀਆਂ ਕੀਤੀਆਂ ਸਿੱਧ ਗੋਸ਼ਟ ਦੇ ਵਿੱਚ। ਸੋ ਆਪਾਂ ਕਿਉਂ ਨਹੀਂ ਗੋਸ਼ਟੀ ਕਰ ਸਕਦੇ ਜਿਹਦੇ ਨਾਲ ਸਾਡੇ ਫਰਕ ਹੋਣ? ਪਰ ਅਸੀਂ ਕਰਦੇ ਨਹੀਂ, ਅਸੀਂ ਠੋਸਦੇ ਆਪਣਾ ਫੈਸਲਾ। ਸੋ ਇਹੀ ਮੇਰਾ ਸਟੇਅਰ ਮਾਈਂਡ, ਬੀ ਅ ਸਿੱਖ, ਵਿਚਾਰ ਐਂਡ ਯੂ ਸੋਲਵ ਦ ਪ੍ਰੋਬਲਮ, ਬਟ ਯੂ ਵਿਲ ਨੈਵਰ ਗੈਟ ਟੂ ਅ ਪੁਆਇੰਟ ਵੇਅਰ ਯੂ ਸੇ ਦਿਸ ਇਜ਼ ਸਿੱਖੀ ਐਂਡ ਨਾਟ ਸਿੱਖ, ਬਿਕੋਜ਼ ਸਿੱਖੀ ਇਟਸੈਲਫ ਇਜ਼ ਅਨਫੋਲਡਿੰਗ, ਇਜ਼ਨਟ ਇਟ? ਦ ਵਰਲਡ ਇਜ਼ ਚੇਂਜਿੰਗ ਐਂਡ ਸਿੱਖੀ ਹੈਜ਼ ਟੂ ਫਾਈਂਡ ਆਨਸਰਸ ਟੂ ਦਿਸ ਵਰਲਡ ਐਜ਼ ਇਟ ਚੇਂਜਿਸ। ਹਾਂਜੀ, ਐਨੀ ਮੋਰ ਲਾਸਟ ਕੁਐਸਚਨਸ? ਵੈਲ ਆਈ ਹੋਪ ਯੂ ਫਾਊਂਡ ਦੈਟ ਯੂਸਫੁਲ। ਆਈ ਥਿੰਕ ਇਟਸ ਬੀਨ ਵੀਡੀਓ, ਸੋ ਯੂ ਪੁੱਟ ਔਨ ਯੂਟਿਊਬ ਔਰ ਮੈਂਸ਼ਨ, and certainly get back to me if you want to email me and we can explore. But hopefully what I've done is I've given you some kind of desire to explore, and that's what Gurbani's khoj khoj pat bhagiya bani ke khoj khoj pat bhagiya, but khoj sirf man de naal nikalni, aatma de naal nikalni hai, yeah, not just with your brain but with your heart. Vaheguru ji ka khalsa, vaheguru ji.